चौपाई तुमरी महिमा अपर अपारा जाका लहो ना किन्हु पारा देव देव राजन के राजा दीन दयाल करी राजा मूख उचरै शास्त्र खट पिंग पिंग गिरन चढ़ जाए अंध लखै बदरो सुनै जो काल कृपा कराए चौपाई कहां बुद्ध प्रभ तुच्छ हमारी भर न सके महिमा जो तिहारी हम ना सकत कर सिफत तुम्हारी आप ले हो तुम कथा सुधारी दोहरा तिन बेदियन के कुल लिखे प्रगट नानक राय सब सिखन को सुख दे जहने कहे पै सहाय श्री नानक पुरुषोत्तम परंपरा वरनाथ युगल चरण मम वंदना तार पर तार कर माथ कबित बिद से वैराग प्रद हर से ज्ञान पाल शिव से विकार ना सतगुर दास के सीत कर जैसे सीत कर सो बिकसागन ते तिमर हरन से तिमर मो फांस के वाहे गुरु जी का खालसा वाहे गुरु जी की फतेह। सो पंजवें अध्याय दे विच कवि संतोख सिंह जी मंगल करते हैं कि मंगल हमेशा अपने इष्ट दा हुंदा ते अपने निम्रता नूं प्रगट करदे कहिंदे बिद से वैराग पद कहिंदे जिवें कोई बर्मा तो जिहड़ा है कहिंदे विराग मिलदा ते इत्थे कवि संतोख सिंह जी लिखदे बिद से कहिंदे गुरु कैसा कहिंदे गुरु ओह है जिहड़ा बर्मा दी तरह विराग नूं दिंदा है कहिंदे गुरु कौन है हर से ज्ञान पाल कहिण लगे जिवें विष्णु तो ज्ञान मिलदा है कहिंदे गुरु ज्ञान दा दाता है फिर कहिंदे शिव सै शिव जिहड़ा शिवा है जां रुद्र है से विकार नाश कहिण लगे जिवें शिवा नूं मन्निया वी विकारां दा नाश करदा है दे वाइसस नूं डिस्ट्रॉय करदा है वाइसस नूं वैनिश करदा है इसे तरह ही गुरु भी अपने सिखां दे पापां नूं अपने जिहड़े हन सिखां दे दोख जिहड़े उहनां दे अंदर कमजोरियां ने उहनां नूं नाश करदा है सतगुरु दास के कहिणगे सतगुरु अपने सिख नूं विराग भी दिंदा है ज्ञान भी दिंदा है उहनां दे अंदरों ये जिहड़े विकार उहनां दा नाश भी करदा है सीत कर जैसे सीत कर सो बिग सागन ते हाँ कहिंदे इसे तरह ही जिहड़े हन विषय ਜਿਹੜੇ ਵਿਸ਼ੇ ਵਿਕਾਰ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਨੇ ਸਾਰੇ ਕਹਿੰਦੇ ਇਹਨਾਂ ਤੋਂ ਜਿਹੜਾ ਹੈ ਸ਼ਿਵ ਜਿਹੜਾ ਹੈ ਸੀਤ ਕਰ ਸੀਤ ਕਰ ਹੁੰਦਾ ਹੈ ਚੰਦਰਮਾ ਹੁਣ ਚੰਦਰਮਾ ਨੂੰ ਮੜਨਿਆ ਠੰਡਾ ਮਤਲਬ ਉਹ ਠੰਡ ਵੀ ਦਿੰਦਾ ਹੈ ਪ੍ਰਕਾਸ਼ ਵੀ ਦਿੰਦਾ ਹੈ ਸੋ ਜਿਵੇਂ ਸੂਰਜ ਹੈ ਪ੍ਰਕਾਸ਼ ਦਿੰਦਾ ਪਰ ਤਪਸ਼ ਦਿੰਦਾ ਹੈ ਉਹ ਗਰਮ ਹੈ ਸੋ ਉਹਦਾ ਹੀ ਜਿਹੜਾ ਇੱਕ ਹੋਰ ਜਿਹੜਾ ਉਹਦਾ ਗੁਣ ਹੈ ਜਿਹੜਾ ਐਨਲਾਈਟਿੰਗ ਦਾ ਜਾਂ ਲਾਈਟ ਦਾ ਉਹੀ ਜਿਹੜਾ ਚੰਦਰਮਾ ਦਿੰਦਾ ਹੈ ਪਰ ਨਾਲ ਠੰਡ ਦਿੰਦਾ ਹੈ ਕਹਿੰਦੇ ਸੀਤ ਕਰ ਜੈਸੇ ਸੱਤ ਸੀਤ ਕਹਿਣ ਲੱਗੇ ਜਿਵੇਂ ਠੰਡ ਜਿਹੜੀ ਹੁੰਦੀ ਆ ਨਾ ਜਿਵੇਂ ਇਹ ਚੰਦਰਮਾ ਠੰਡ ਦਿੰਦਾ ਹੈ ਕਹਿੰਦੇ ਇਸੇ ਤਰ੍ਹਾਂ ਹੀ ਗੁਰੂ ਆਪਣੇ ਅੰਦਰੋਂ ਵਿਸ਼ਿਆਂ ਦੀ ਅੱਗ ਨੂੰ ਖਤਮ ਕਰਕੇ ਅੰਦਰੋਂ ਠੰਡ ਦਿੰਦਾ ਆਪਣੇ ਸਿੱਖ ਨੂੰ ਅੰਦਰੋਂ ਠੰਡਕ ਮਹਿਸੂਸ ਕਰਾਉਂਦਾ ਹੈ ਕਿਉਂਕਿ ਵਿਸ਼ੇ ਜਿਹੜੇ ਹੁੰਦੇ ਨਾ ਇਹ ਬੰਦੇ ਨੂੰ ਐਕਟਿਵ ਕਰਦੇ ਨੇ ਹਰ ਇੱਕ ਚੀਜ਼ ਜਿਹੜੀ ਐਕਟਿਵ ਹੁੰਦੀ ਆ ਉਹਦੇ ਵਿੱਚ ਐਨਰਜੀ ਹੁੰਦੀ ਹੈ ਐਨਰਜੀ ਹੋਣ ਕਰਕੇ ਉਹਦੇ ਵਿੱਚ ਗਰਮੈਸ਼ ਪੈਦਾ ਹੁੰਦੀ ਹੈ ਕਹਿੰਦੇ ਗੁਰੂ ਕੀ ਕਰਦਾ ਹੈ ਉਹਨੂੰ ਠੰਡ ਦਿੰਦਾ ਹੈ ਜਿਵੇਂ ਚੰਦਰਮਾ ਦੁਨੀਆਂ ਨੂੰ ਠੰਡ ਦਿੰਦਾ ਹੈ ਤਿਮਰ ਹਰਨ ਸੇ ਤਿਮਰ ਮੋਹ ਫਾਂਸ ਕੇ ਕਹਿਣ ਲੱਗੇ ਤਿਮਰ ਹਰਨ ਸੇ ਕਹਿਣ ਲੱਗੇ ਫਿਰ ਹਨੇਰਾ ਦੂਰ ਕਰਦਾ ਅਗਿਆਨਤਾ ਦਾ ਹਨੇਰਾ ਇਗਨੋਰੈਂਸ ਦਾ ਡਾਰਕਨੈਸ ਜਿਹੜਾ ਹੈ ਉਹਨੂੰ ਦੂਰ ਕਰਦਾ ਹੈ ਗੁਰੂ ਤਿਮਰ ਮੋਹ ਫਾਂਸ ਕੇ ਕਹਿਣ ਲੱਗੇ ਜਿਵੇਂ ਤਿਮਰ ਜਿਹੜਾ ਹੈ ਇਹ ਕੀ ਆ ਤਿਮਰ ਨੂੰ ਕਿਹਨੂੰ ਕਿਹਾ ਕਹਿੰਦੇ ਮੋਹ ਮੋਹ ਇੱਕ ਨੂਸ ਹੈ ਜਿਹੜੇ ਹਰ ਇੱਕ ਬੰਦੇ ਦੇ ਗਲ ਵਿੱਚ ਪਈ ਹੋਈ ਹੈ ਇੱਕ ਫਾਸੀ ਹੈ ਜਿਹੜੀ ਹਰ ਇੱਕ ਦੇ ਗਲ ਵਿੱਚ ਪਈ ਹੋਈ ਹੈ ਕਹਿਣਗੇ ਇਹ ਤਿਮਰ ਨੂੰ ਵੀ ਗੁਰੂ ਦੂਰ ਕਰਦਾ ਹੈ ਗੁਰੂ ਮਹਾਰਾਜ 'ਚ ਸਮਰੱਥਾ ਹੈ ਮਹਾਰਾਜ ਆਪਣੇ ਸਿੱਖ ਨੂੰ ਕਿਤੇ ਵੀ ਮੋਹ ਦੇ ਫਾਸ ਵਿੱਚ ਫਸਣ ਨਹੀਂ ਦਿੰਦੇ
ਉਹਨੂੰ ਮੋਹ ਵਿੱਚੋਂ ਕੱਢ ਲੈਂਦੇ ਨੇ। ਧਾਮ ਹਿਰਦੈ ਸੁਧ ਮਦ ਦੀਪਕ ਸੇ ਦੀਪ ਦਿਪੈ। ਕਹਿ ਲੱਗੀ ਜਿਵੇਂ ਘਰ ਦੇ ਵਿੱਚ ਦੀਵਾ ਬਾਲਣ ਕਰਕੇ ਜਿਹੜਾ ਹੈ ਹਨੇਰਾ ਦੂਰ ਹੋ ਜਾਂਦਾ ਤੇ ਚਾਨਣ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਮਾਇਆ ਬਿਨ ਜੀਵ ਕੋ ਦਿਖਾਵੈ ਸੋ ਪ੍ਰਕਾਸ਼ ਕੇ। ਕਹਿ ਲੱਗੇ ਹੁਣ ਹਨੇਰਾ ਘਰ ਦੇ ਵਿੱਚ ਤਾਂ ਹਨੇਰਾ ਹੈ, ਹਨੇਰੇ ਨੂੰ ਦੂਰ ਕਰਨ ਵਾਸਤੇ ਭਾਵੇਂ ਇੱਕ ਦੀਵਾ ਲਾ ਲਓ, ਭਾਵੇਂ ਉਹੀ ਦੀਵੇ ਤੋਂ 10 ਦੀਵੇ ਹੋਰ ਜਗਾ ਲਓ, ਅਨਲਿਮਿਟਡ ਦੀਵੇ ਜਗ ਸਕਦੇ ਨੇ ਇੱਕ ਦੀਵੇ ਤੋਂ। ਕਹਿੰਦੇ ਗੁਰੂ ਦਾ ਨਾਮ, ਗੁਰੂ ਦਾ ਗਿਆਨ, ਗੁਰੂ ਦੀ ਬਾਣੀ, ਉਹ ਇੱਕ ਦੀਵਾ ਹੈ ਜਿਹੜੇ ਦੀਵੇ ਕਰਕੇ ਹਜ਼ਾਰਾਂ ਹੀ ਦੀਵੇ ਅੰਦਰੋਂ ਜਗ ਜਾਂਦੇ ਨੇ, ਜਿਹਦੇ ਕਰਕੇ ਹਨੇਰਾ ਦੂਰ ਹੁੰਦਾ ਹੈ। ਅਤੇ ਭਾਈ ਸਾਹਿਬ ਜੀ ਕਹਿੰਦੇ ਹਨੇਰਾ ਕਿਹੜੀ ਗੱਲ ਦਾ? ਕਹਿੰਦੇ ਮਾਇਆ, ਇਹ ਮਾਇਆ ਇੱਕ ਹਨੇਰਾ ਹੈ ਜਿਹੜਾ ਕਿ ਮਾਇਆ ਭਿੰਨ ਜੀਵ ਕੋ। ਕਹਿਣ ਲੱਗੇ ਫਿਰ ਗੁਰੂ ਕੀ ਕਰਦਾ? ਜਿਹੜਾ ਇਨਸਾਨ ਦਾਸ ਸਿੱਖ ਜਿਹੜਾ ਮਾਇਆ ਦੇ ਵਿੱਚ ਭੁੱਲਿਆ ਹੁੰਦਾ ਹੈ ਨਾ, ਉਹਦੇ ਵਿੱਚ ਗਿਆਨ ਦਾ ਦੀਵਾ ਜਗਾ ਕੇ ਫਿਰ ਗੁਰੂ ਕੀ ਕਰਦਾ? ਕਹਿੰਦੇ ਦਿਖਾਵੈ ਸੂ ਪ੍ਰਕਾਸ਼ ਕੇ, ਉਹਨੂੰ ਆਪਣਾ ਅਸਲੀ ਰੂਪ ਦਿਖਾਉਂਦਾ, ਉਹਨੂੰ ਆਪਣਾ ਆਤਮਾ ਸਰੂਪ ਦਿਖਾਉਂਦਾ ਹੈ। ਗੁਰੂ ਕਹਿੰਦਾ ਮਾਇਆ ਇੱਕ ਹਨੇਰਾ ਹੈ, ਆਤਮਾ ਦਾ ਗਿਆਨ ਇੱਕ ਚਾਨਣ ਹੈ। ਸੋ ਦ ਇਨਲਾਈਟਮੈਂਟ ਔਫ ਸਪਿਰਿਚੁਅਲਿਟੀ ਜਿਹੜੀ ਹੈ ਉਹ ਚਾਨਣ ਹੈ। ਸੋ ਮਾਇਆ ਹਨੇਰਾ ਹੈ, ਗੁਰੂ ਗਿਆਨ ਦਾ ਦੀਵਾ ਬਾਲ ਕੇ ਉਹ ਹਨੇਰੇ ਨੂੰ ਦੂਰ ਕਰਕੇ ਚਾਨਣ ਦਿੰਦਾ ਹੈ। ਚਰਨ ਸ਼ਰਨ ਕਰ ਪਰਨ ਹਰਨ ਡਰ। ਹਾਂ, ਕਹਿੰਦੇ ਚਰਨ ਸ਼ਰਨ ਕਰ ਪਰਨ। ਕਹਿਣਗੇ ਜਦੋਂ ਆਪਾਂ ਸਤਿਗੁਰਾਂ ਦੇ ਚਰਨਾਂ ਦਾ ਆਸਰਾ ਲੈ ਲਈਏ, ਉਹਨਾਂ ਦੀ ਸੈਂਚਰੀ ਲੈ ਲਈਏ, ਉਹਨਾਂ ਦੀ ਸ਼ਰਨ ਲੈ ਲਈਏ, ਤਾਂ ਕਹਿੰਦੇ ਚਰਨ ਸ਼ਰਨ ਕਰ ਪਰਨ। ਜੇ ਸਤਿਗੁਰਾਂ ਦੀ ਸ਼ਰਨ ਇੱਕ ਲੈ ਲਈ ਨਾ, ਕਹਿੰਦੇ ਹਰਨ ਡਰ, ਸਿੱਖ ਦਾ ਡਰ ਦੂਰ ਹੋ ਜਾਂਦਾ। ਦੈਨ ਯੂ ਡੋਂਟ ਹੈਵ ਟੂ ਬੀ ਅਫਰੇਡ ਆਫ ਐਨੀਥਿੰਗ ਐਲਸ ਇਨ ਦ ਵਰਲਡ, and you are not becoming a subject of fear. You don't give fear, you don't accept fear, you don't see fear within you, you don't see fear externally. So kehde fear da jehda establishment hai bilkul khatam ho jandi hai, fear nahi phir reh janda, kyunki fear kitho paida hunda hai? Jithe paap hove, paapan de naal fear ne paida hona. ਕਹਿੰਦੇ ਜੇ ਪਾਪ ਮੁੱਕ ਗਏ ਤਾਂ ਫਿਅਰ ਵੀ ਮੁੱਕ ਜਾਂਦਾ ਹੈ, ਡਰ ਵੀ ਮੁੱਕ ਜਾਂਦਾ ਹੈ। ਤਾਰਨ ਤਰਨ ਅਰਨਵ ਭਵ ਨਾਸ਼ਕੇ। ਕਹਿਣ ਲੱਗੇ ਤਾਰਨ ਤਰਨ ਅਰਨਵ, ਅਰਨਵ ਮੀਨਸ ਸਮੁੰਦਰ। ਕਹਿਣ ਲੱਗੇ ਗੁਰੂ ਇਹ ਮਾਇਆ ਰੂਪੀ ਸੰਸਾਰ ਸਮੁੰਦਰ ਤੋਂ ਸਤਿਗੁਰੂ ਪੁਰਬ ਜਿਹੜੇ ਹਨ ਇੱਕ ਜਹਾਜ਼ ਨੇ। ਕਹਿਣ ਲੱਗੇ ਤਾਰਨ ਤਰਨ, ਉਹ ਆਪਣੇ ਸਿੱਖ ਨੂੰ ਆਪਣੇ ਜਹਾਜ਼, ਆਪਣੇ ਉਪਦੇਸ਼, ਆਪਣੀ ਗੁਰਬਾਣੀ ਰੂਪੀ ਜਹਾਜ਼ 'ਤੇ ਚੜਾ ਕੇ ਭਵ ਨਾਸ਼ਕ ਹੈ, ਜਿਹੜਾ ਸਮੁੰਦਰ ਬੜੇ ਜੀਵਾਂ ਨੂੰ ਨਾਸ਼ ਕਰ ਦਿੰਦਾ ਹੈ। ਕਹਿੰਦੇ ਇਹ ਸੰਸਾਰ ਇੱਕ ਐਸਾ ਸਮੁੰਦਰ ਹੈ ਜਿਹਦੇ ਵਿੱਚੋਂ ਬਹੁਤ ਥੋੜ੍ਹੇ ਬਚਦੇ ਨੇ, ਸਾਰੇ ਡੁੱਬ ਜਾਂਦੇ ਨੇ। ਕਹਿੰਦੇ ਇਹ ਸਮੁੰਦਰ ਐਸਾ ਹੈ ਜਿਹਦੇ ਕੋਲ ਕੋਈ ਬਚਿਆ ਨਹੀਂ ਜਾਂਦਾ ਨਾ। ਓਸ਼ਨ ਹੈਜ਼ ਇਟਸ ਕੈਰੇਕਟਰਿਸਟਿਕਸ, ਓਸ਼ਨ ਇਸ ਲਾਰਜ, ਇਸ ਡੀਪ, ਐਂਡ ਇਟ ਕੰਟੇਨਸ ਲੋਟ ਆਫ ਜਿਹੜੇ ਹਨ ਐਨੀਮਲਸ, ਔਰ ਫਿਸ਼, ਔਰ ਜਿਹੜੇ ਹੁੰਦੇ ਨੇ ਕਈ ਤਰ੍ਹਾਂ ਦੇ ਨੇ ਅੰਦਰ। ਕਹਿੰਦੇ ਬੂਟੀਆਂ ਵੀ ਜ਼ਹਿਰਲੀਆਂ ਨੇ ਸਮੁੰਦਰ ਦੇ ਵਿੱਚ, ਬਹੁਤ ਕੁਛ ਹੈ ਜੀ, ਹਾਊ ਆਰ ਯੂ ਗੋਇੰ ਟੂ ਐਸਕੇਪ? ਕਹਿੰਦੇ ਗੁਰੂ ਇੱਕ ਜਹਾਜ਼ ਹੈ ਜੋ ਸਮੁੰਦਰ ਤੋਂ ਪਾਰ ਲੈ ਕੇ ਜਾਂਦਾ ਹੈ, ਅਤੇ ਬਹੁਤ ਸਾਰੇ ਲੋਕ ਜਿਹੜੇ ਡੁੱਬਦੇ ਨੇ ਗੁਰੂ ਤੋਂ ਬਗੈਰ, ਕਹਿੰਦੇ ਉਹਨਾਂ ਦਾ ਬਸ ਇਹੀ ਇੱਕ ਉਹਨਾਂ ਦੇ ਵਿੱਚ ਕਸਰ ਰਹਿ ਗਈ ਕਿਉਂਕਿ ਉਹਨਾਂ ਆਪਣੇ ਗੁਰੂ ਨੂੰ ਧਾਰਨ ਨਹੀਂ ਕੀਤਾ, ਗੁਰੂ ਦਾ ਕਹਿਆ ਕਮਾਇਆ ਨਹੀਂ। ਕਹਿੰਦੇ ਜਿਹਨੇ ਕਮਾ ਲਿਆ ਉਹ ਪਾਰ ਹੋ ਗਏ ਜੀ। ਅਤੇ ਭਾਈ ਸੰਤੋਖ ਸਿੰਘ ਜੀ ਕਹਿੰਦੇ ਹੇ ਸਤਿਗੁਰੂ ਜੀ, ਅਰਦਾਸ ਹੈ ਇੱਕ ਮੰਗਲ ਦੇ ਵਿੱਚ, ਕਹਿੰਦੇ ਚਰਨ ਸ਼ਰਨ ਕਰ ਪਰਨ। ਕਹਿਣ ਲੱਗੇ ਮੇਰੇ ਵਰਗਾ ਅਗਿਆਨ, ਮੇਰੇ ਵਰਗਾ ਜਿਹੜਾ ਹੈ ਇਗਨਰੈਂਟ ਪਰਸਨ, ਕਹਿੰਦੇ ਵੀ ਮੇਰੇ ਵਰਗਾ ਜਿਹੜਾ ਹੈ ਮੈਂ ਵਿਦਵਾਨ ਨਹੀਂ, ਮਹਾਰਾਜ ਮੈਨੂੰ ਉਤਾਰ ਲਓ, ਮੇਰੇ 'ਤੇ ਮੈਨੂੰ ਇਹ ਸਮਰੱਥਾ ਦਿਓ ਕਿ ਮੈਂ ਤੁਹਾਡੀ ਕਥਾ ਲਿਖ ਸਕਾਂ, ਮੈਂ ਜਿਹੜਾ ਹੈ ਇਹ ਕਥਾ ਨੂੰ ਬਿਲਕੁਲ ਉਸੇ ਤਰ੍ਹਾਂ ਹੀ ਲਿਖਾਂ ਜਿਸ ਤਰ੍ਹਾਂ ਇਹ ਤੁਸੀਂ ਸੰਸਾਰ 'ਤੇ ਆ ਕੇ ਕੌਤਕ ਕੀਤੇ ਹੈ। ਦ ਵੇ ਯੂ ਹੈਵ ਕੇਮ ਟੂ ਦ ਵਰਲਡ, ਅਤੇ ਇਹ ਦੁਨੀਆਂ 'ਤੇ ਆ ਕੇ ਕਿਹੜਾ ਉਪਦੇਸ਼ ਦਿੱਤਾ ਮਹਾਰਾਜ, ਉਹ ਮੈਨੂੰ ਦੱਸਣ ਦੀ ਤੁਸੀਂ ਸਮਰੱਥਾ ਦੇ ਦਿਓ। ਸ਼੍ਰੀ ਬਾਲਾ ਸੁੰਦਰ ਵਾਚ। ਸੋ ਸ਼੍ਰੀ ਬਾਲਾ, ਹੁਣ ਭਾਈ ਬਾਲਾ ਜੀ ਸੁੰਦਰ ਵਾਚ, ਸੋ ਆਪਣੇ ਵਾਚ ਆਪਣੇ ਬਚਨ ਕਰਦੇ ਨੇ। ਇਹ ਜਿਹੜਾ ਜਿਹੜਾ ਹੈ ਇਹ ਜੀਵਨ ਕਥਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਬਾ ਬਾਲਾ ਜੀ ਦੱਸ ਰਹੇ ਹਨ। ਦੋਹਰਾ ਪੱਲਾ ਪਰ ਪਟੋਵਹੀ ਕਹਿ ਲੰਨਾ ਕੇ ਅੰਕ। ਕਹਿੰਦੇ ਦੇਖੋ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੇਬੀ ਹਨ, ਕਹਿਣ ਲੱਗੇ ਪਾਲਣਾ ਪਰ ਪੌਟਵੇ, ਕਹਿੰਦੇ ਕਿ ਪੰਘੂੜੇ ਦੇ ਵਿੱਚ ਪੈਂਦੇ ਨੇ ਗੁਰੂ ਗੁਰੂ ਨਾਨਕ ਸਾਹਿਬ ਜੀ। ਕਹਿੰਦੇ ਪੰਘੂੜੇ ਵਿੱਚ ਪਾ ਕੇ ਮਹਾਰਾਜ ਨੂੰ ਕਹਿ ਲਾਲਣਾ ਲੈ ਅੰਕ। ਕਹਿੰਦੇ ਲਾਡ ਦੇ ਵਾਕ ਮਾਤਾ ਜੀ ਕਰਦੇ ਨੇ, ਬੜੇ ਪਿਆਰੇ ਪਿਆਰੇ ਵਾਕ ਗੁਰੂ ਨਾਨਕ ਸਾਹਿਬ ਨਾਲ ਕਿਉਂਕਿ ਬੇਬੀ ਨਾਲ ਬੋਲਦੇ ਹੁੰਦੇ ਹਨ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਬੇਬੀ ਨੇ, ਉਹ ਆਪਣੇ ਪੰਘੂੜੇ ਵਿੱਚ ਪਏ ਨੇ, ਅਤੇ ਮਾਤਾ ਜੀ ਬੜੇ ਲਾਡ ਦੇ ਬਚਨ, ਅਤੇ ਫਿਰ ਕਿਤੇ ਕਿਤੇ ਮਾਤਾ ਜੀ ਚੁੱਕ ਕੇ ਆਪਣੀ ਗੋਦੀ ਵਿੱਚ ਲੈ ਲੈਂਦੇ ਨੇ ਗੁਰੂ ਨਾਨਕ ਸਾਹਿਬ ਜੀ ਨੂੰ।
ਬੜੇ ਪਿਆਰ ਨਾਲ ਆਪਣੀ ਗੋਦੀ ਵਿੱਚ ਸੰਭਾਲਦੇ ਹਨ। ਲਾਲਤ ਮਾਤ ਪਿਸਾ ਲਹਿਤ ਸੁੰਗਤ ਬਦਨ ਮਯੰਕ ਕਹਿਣ ਲੱਗੇ ਲਾਲਤ ਮਾਤ ਪਿਸਾ ਲਹਿਤ ਕਹਿਣ ਲੱਗੇ ਮਾਤਾ ਜੀ ਬਹੁਤੇ ਪਿਆਰ ਵਿੱਚ ਬਹੁਤੇ ਪਿਆਰ ਹੈ ਮਾਤਾ ਜੀ ਨੂੰ ਮਾਤਾ ਜੀ ਲਡਾਉਂਦੀ ਹੈ ਬਹੁਤ ਲਾਡ ਕਰਦੀ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਸੁੰਗਤ ਕਹਿਣ ਲੱਗੇ ਫਿਰ ਉਹਨਾਂ ਦਾ ਮੱਥਾ ਚੁੰਮਦੀ ਹੈ ਗੁਰੂ ਮਾਤਾ ਤ੍ਰਿਪਤਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਹੁਤ ਪਿਆਰ ਵਿੱਚ ਆ ਕੇ ਨਾ ਉਹਨਾਂ ਦਾ ਮੱਥਾ ਚੁੰਮਦੀ ਹੈ ਤੇ ਕਹਿੰਦੇ ਬਦਨ ਮਯੰਕ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਦਾ ਬਦਨ ਜਿਹੜਾ ਹੈ ਚੰਦਰਮਾ ਵਰਗਾ ਸੁੰਦਰ ਬਦਨ ਹੈ ਜਿਵੇਂ ਚੰਦਰਮਾ ਠੰਡ ਦਿੰਦਾ ਤੇ ਚਾਨਣ ਦਿੰਦਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਵੈਸੇ ਹੀ ਨੇ ਮਹਾਰਾਜ ਨੂੰ ਦਰਸ਼ਨ ਕਰਕੇ ਮਨ ਵਿੱਚ ਠੰਡ ਪੈ ਜਾਂਦੀ ਹੈ ਜਦੋਂ ਉਹਨਾਂ ਨੂੰ ਚੁੱਕ ਕੇ ਗਲੇ ਨਾਲ ਲਾਈਦਾ ਨਾ ਕਹਿੰਦੇ ਬਸ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਦੁਨੀਆਂ ਮੁੱਕ ਗਈ ਹੁੰਦੀ ਹੈ ਹੁਣ ਦੁਨੀਆਂ ਨਹੀਂ ਰਹਿ ਜਾਂਦੀ ਤੇ ਅੰਦਰ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ ਚੌਪਈ ਆਨੰਦ ਆਰ ਜਾਨ ਨਿਹਾਰੀ ਕਹਿਣ ਲੱਗੇ ਦੇਖੋ ਆਨੰਦ ਕਹਿਣ ਲੱਗੇ ਮਹਾਰਾਜ ਦਾ ਜਿਹੜਾ ਮੁੱਖ ਹੈ ਦ ਫੇਸ ਕਹਿਣ ਲੱਗੇ ਉਹ ਮੁੱਖ ਕੈਸਾ ਹੈ ਕਹਿਣਗੇ ਅਰਣ ਜਾਤ ਜਿਵੇਂ ਕਹਿੰਦੇ ਲਾਲ ਰੰਗ ਦਾ ਕਵਲ ਹੈ ਕਵਲ ਦਾ ਫੁੱਲ ਜਿਵੇਂ ਲਾਲ ਰੰਗ ਦਾ ਸੂਰਜ ਵੱਲ ਦੇਖ ਕੇ ਖਿੜਿਆ ਹੁੰਦਾ ਹੈ ਨਾ ਗੁਰੂ ਨਾਨਕ ਸਾਹਿਬ ਦਾ ਚਿਹਰਾ ਇਸ ਤਰ੍ਹਾਂ ਲਾਲ ਦਗ ਦਗ ਕਰ ਰਿਹਾ ਹੈ ਤੇ ਬਿਲਕੁਲ ਜਿਹੜਾ ਹੈ ਚਿੱਟਾ ਗੋਰਾ ਤੇ ਲਾਲ ਰੰਗ ਲਾਲੀ ਜਿਹੜੇ ਚਿਹਰੇ ਉੱਤੇ ਜਿਹੜਾ ਸੁਭਾਵਕ ਹੀ ਗੁਰੂ ਨਾਨਕ ਮਹਾਰਾਜ ਦੇ ਹੁੰਦੀ ਹੈ ਲੀਲ ਲਲਤੰ ਆਰ ਤਹਾਰੇ ਲੀਲ ਕਹਿਣਗੇ ਲੀਲਾ ਲੀਲਾ ਹੁੰਦੀਆਂ ਨਾ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜਿਵੇਂ ਹੱਸਦੇ ਨੇ ਜਿਵੇਂ ਮਹਾਰਾਜ ਜੀ ਆਪਣੀਆਂ ਜ਼ਬਾਨ ਵਿੱਚੋਂ ਬੋਲਦੇ ਨੇ ਮੁਖਾਰਬਿੰਦ ਤੋਂ ਜਿਵੇਂ ਬੋਲਦੇ ਨੇ ਉਹ ਲੀਲਾ ਹੈ ਮਹਾਰਾਜ ਦੀਆਂ ਖੇਡਾਂ ਜਿਹੜੀਆਂ ਨੇ ਕਹਿੰਗੇ ਲਲਿਤੰਗ ਕਹਿਣਗੇ ਬਹੁਤ ਸੁੰਦਰ ਹੈ ਇੰਨੀਆਂ ਸੁੰਦਰ ਨੇ ਬਹੁਤ ਪਿਆਰੀਆਂ ਨੇ ਦੇਖੋ ਬੇਬੀ ਦਾ ਅੰਬ ਕਰਕੇ ਜਿਹੜਾ ਹੈ ਸਾਰਿਆਂ ਨੂੰ ਹੀ ਚੰਗਾ ਲੱਗਦਾ ਹੈ ਹਾਂਜੀ ਜਿਵੇਂ ਬੇਬੀ ਬੋਲਦੇ ਨੇ ਸਾਰਿਆਂ ਨੂੰ ਚੰਗਾ ਪਰ ਕਹਿੰਦੇ ਗੁਰੂ ਨਾਨਕ ਸਾਹਿਬ ਦਾ ਕੁਝ ਸਪੈਸ਼ਲ ਹੈ ਕਹਿੰਦੇ ਕਿਉਂ ਕਿਉਂਕਿ ਆਰਤ ਹਾਰੀ ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਹੱਸ ਪੈਂਦੇ ਨੇ ਨਾ ਕਹਿੰਦੇ ਜਿਹਦੇ ਵੱਲ ਹੱਸਦੇ ਨੇ ਨਾ ਉਹਦਾ ਦੁੱਖ ਕੱਟ ਦਿੰਦੇ ਨੇ ਕਹਿੰਦੇ ਉਹਨਾਂ ਦਾ ਉਹਦਾ ਦੁੱਖ ਹੀ ਮੁੱਕ ਜਾਂਦਾ ਹੈ ਫਿਰ ਬੰਦਾ ਸੋਚਦਾ ਰਹਿ ਜਾਂਦਾ ਹੈ ਵੀ ਮੈਂ ਦੁਖੀ ਕਿਉਂ ਸੀਗਾ ਮੈਨੂੰ ਕਾਹਦਾ ਦੁੱਖ ਸੀਗਾ ਹੈ ਨਾ ਮਹਾਰਾਜ ਸਭ ਕੁਛ ਖਤਮ ਕਰਦੇ ਨੇ ਬਸ ਇੱਕ ਹਾਸੇ ਦੇ ਨਾਲ ਮਹਾਰਾਜ ਬਸ ਇੱਕ ਉਹਨਾਂ ਨੇ ਸਮਾਈਲ ਦੇਣੀ ਹੈ ਬਸ ਸਾਰਾ ਦੁੱਖ ਕੱਟਿਆ ਜਾਂਦਾ ਹੈ ਲੋਚਨ ਅਮਲ ਕਮਲ ਦਲ ਜੈਸੇ ਕਹਿਣ ਕਿ ਮਹਾਰਾਜ ਦੇ ਲੋਚਨ ਮਹਾਰਾਜ ਦੀਆਂ ਅੱਖਾਂ ਜਿਹੜੀਆਂ ਨੇ ਅਮਲ ਬੜੀਆਂ ਸਾਫ਼ ਨੇ ਮਤਲਬ ਸਾਫ਼ ਮੀਨਸ ਉਹਨਾਂ ਵਿੱਚ ਲਾਲੀ ਨਹੀਂ ਦਿਸਦੀ ਜਿਵੇਂ ਕਈ ਅੱਖਾਂ 'ਚ ਲਾਲੀ ਆ ਜਾਂਦੀ ਹੈ ਨਾ ਕਹਿੰਦੇ ਮਹਾਰਾਜ ਦੀਆਂ ਅੱਖਾਂ ਬਿਲਕੁਲ ਕਲੀਅਰ ਨੇ ਜੇ ਚਿੱਟਾ ਰੰਗ ਹੈ ਨਾ ਅੱਖ ਦਾ ਬਿਲਕੁਲ ਚਿੱਟਾ ਹੀ ਹੈ ਹਾਂਜੀ ਇਸ ਤੋਂ ਮਹਾਰਾਜ ਦੀਆਂ ਅੱਖਾਂ ਜਿਹੜੀਆਂ ਹਨ ਬੜੀਆਂ ਅਮਲ ਨੇ ਕਮਲ ਦਲ ਜੈਸੇ ਕਹਿੰਦੇ ਜਿਵੇਂ ਕਮਲ ਫੁੱਲ ਦੇ ਪੱਤੇ ਹੁੰਦੇ ਨਾ ਇਸ ਤਰ੍ਹਾਂ ਮਹਾਰਾਜ ਦੀਆਂ ਅੱਖਾਂ ਨੇ ਪਿੱਛੋਂ ਤਿੱਖੀਆਂ ਨੇ ਵਿਚਾਲੇ ਤੋਂ ਚੌੜੀਆਂ ਨੇ ਸੋ ਮਹਾਰਾਜ ਦੀਆਂ ਅੱਖਾਂ ਜਿਹੜੀਆਂ ਬੜੀਆਂ ਸੋਹਣੀਆਂ ਨੇ ਜਦੋਂ ਮਹਾਰਾਜ ਜੀ ਖੋਲਦੇ ਨੇ ਨਾ ਕਹਿੰਦੇ ਲੱਗਦਾ ਜਿਵੇਂ ਚੰਦਰਮਾ ਤੇ ਸੂਰਜ ਇਕੱਠੇ ਚੜ ਗਏ ਹੁੰਦੇ ਨੇ ਫਿਰ ਨਾਸਾ ਤਿਲ ਪਰ ਸੂਨ ਨਹਿ ਵੈਸੇ ਹਾਂ ਕਹਿੰਦੇ ਦੇਖੋ ਮਹਾਰਾਜ ਦਾ ਨੋਸ ਨਾਸਾਂ ਕਹਿੰਦੇ ਕੈਸੀਆਂ ਨੇ ਤਿਲ ਪਰ ਸੂਨ ਨਹਿ ਵੈਸੇ ਹੁਣ ਦੇਖੋ ਇੱਕ ਸੈਸਮੀ ਸੀਟ ਹੁੰਦਾ ਹੈ ਨਾ ਜਿਹੜਾ ਉਹ ਸੀਟ ਹੁੰਦਾ ਹੈ ਨਾ ਉਹਦੇ ਜਿਹੜੇ ਪੱਤੇ ਹੁੰਦੇ ਨੇ ਨਾ ਕਹਿੰਦੇ ਬਹੁਤ ਸੋਹਣੇ ਆ ਕਹਿੰਦੇ ਸਾਰੇ ਪੱਤਿਆਂ ਵਿੱਚੋਂ ਸੈਸਮੀ ਸੀਟ ਦੇ ਜਿਹੜੇ ਪੱਤੇ ਹੁੰਦੇ ਨਾ ਉਹ ਮੰਨੇ ਆ ਕਹਿੰਦੇ ਬਹੁਤ ਸੁੰਦਰਤਾ ਉਹਨਾਂ ਦੀ ਹੁੰਦੀ ਹੈ ਕਿਉਂਕਿ ਕੀ ਹੁੰਦਾ ਹੈ ਨਾ ਉਹ ਬਹੁਤੇ ਚੌੜੇ ਵੀ ਨਹੀਂ ਹੁੰਦੇ ਉਹ ਚੌੜੇ ਅਨੇਕ ਹੁੰਦੇ ਨੇ ਅਤੇ ਉਹ ਬਹੁਤ ਗ੍ਰੈਜੂਅਲੀ ਉੱਤੇ ਜਾਂਦੇ ਨੇ ਤਿੱਖੇ ਹੁੰਦੇ ਨੇ ਉੱਤੋਂ ਬਹੁਤ ਗ੍ਰੈਜੂਅਲੀ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨੱਕ ਜਿਹੜਾ ਹੈ ਨਾ ਉਹ ਪੱਤਿਆਂ ਨਾਲੋਂ ਵੀ ਸੁੰਦਰ ਹੈ ਕਹਿਣ ਲੱਗੇ ਜੇ ਤੂੰ ਸੈਸਮੀ ਸੀਟ ਤੇ ਕਹਿੰਦੇ ਪੱਤੇ ਸੁੰਦਰ ਨੇ ਨਾ ਗੁਰੂ ਮਹਾਰਾਜ ਦਾ ਨੱਕ ਜਿਹੜਾ ਨਾ ਉਹਦੇ ਨਾਲੋਂ ਵੀ ਸੁੰਦਰ ਹੈ ਫਿਰ ਸੁੰਦਰ ਅਲੰਕਾਰ ਕਰਵਾਏ ਕਹਿਣ ਲੱਗੇ ਹੁਣ ਮਾਤਾ ਜੀ ਨੇ ਜਿਉਂ ਜਿਉਂ ਗੁਰੂ ਨਾਨਕ ਸਾਹਿਬ ਜੀ ਵੱਡੇ ਹੁੰਦੇ ਨਾ ਉਹਨਾਂ ਵਾਸਤੇ ਗਹਿਣੇ ਬਣਵਾਏ ਗਹਿਣੇ ਹੁੰਦੇ ਨਾ ਜਿਵਲਰੀ ਕਹਿੰਦੇ ਕਿ ਉਹਨਾਂ ਵਾਸਤੇ ਹੁਣ ਗਹਿਣੇ ਕਢਵਾਉਣਾ ਕਿਤੇ ਬਿਨ ਦੁਖਨ ਕਹਿ ਭੁਖਨ ਪਾਏ ਕਹਿਣ ਲੱਗੇ ਬਿਨ ਦੁਖਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਿਨ ਦੁਖਨ ਹੈ ਉਹਨਾਂ ਵਿੱਚ ਦੋਖ ਕੋਈ ਨਹੀਂ ਗਾ ਉਹਨਾਂ ਵਿੱਚ ਪਾਪ ਕੋਈ ਨਹੀਂ ਗਾ ਉਹਨਾਂ ਵਿੱਚ ਕੋਈ ਕਮਜ਼ੋਰੀ ਨਹੀਂ ਕਹਿਣ ਲੱਗੇ ਉਹ ਬਿਨ ਦੁਖਨ ਕੇ ਭੁਖਨ ਪਾਏ ਉਹਨਾਂ ਦੇ ਉੱਤੇ ਗਹਿਣੇ ਮਹਾਰਾਜ ਨੇ ਮਾਤਾ ਜੀ ਨੇ ਪਾਏ ਜਿਹੜੇ ਬਿਨ ਦੁਖਣ ਹੈ ਉਹਨਾਂ ਦੇ ਉੱਤੇ ਭੁਖਣ ਪਾਤੇ ਦੇਖੋ ਕਿਵੇਂ ਕਵਿਤਾ ਕਵੀ ਸੰਤੋਖ ਸਿੰਘ ਜੀ ਬਣਾਉਂਦਾ ਦੋ ਚੀਜ਼ਾਂ ਨੂੰ ਰਲਾ ਕੇ ਉਹਨੂੰ ਮੀਨਿੰਗ ਨੂੰ ਦੇਖੋ ਕਿੰਨਾ ਸ਼ਿੰਗਾਰ ਦਿੱਤਾ ਬਿਨ ਦੁਖਣ ਕਹਿ ਭੁਖਣ ਪਾਏ ਉਹਨਾਂ ਦੇ ਉੱਤੇ ਜਿਹੜੇ ਹੈ ਗਹਿਣੇ ਪਾ ਕੇ ਸਜਾਇਆ ਹੁਣ ਗੁਰੂ ਨਾਨਕ ਸਾਹਿਬ ਜੀ ਨੂੰ ਬਨੀ ਬਾਜਨੀ ਕਿੰਕਣ ਚਾਰੇ ਕਹਿੰਦੇ ਬਿਨੇ ਬਨੀ ਬਾਜਨੀ ਕਹਿੰਦੇ ਜਿਹੜਾ ਹਨ ਵੱਜਣ ਵਾਲੀ ਟੱਲੀ ਵਾਲੀ ਜੇ ਟੱਲੀ ਹੁੰਦੀ ਹੈ ਨਾ ਟੱਲੀ ਵੱਜਦੀ ਹੁੰਦੀ ਹੈ ਕਹਿੰਦੇ ਕਿੰਕਣ ਚਾਰੀ ਸੁੰਦਰ ਤੜਾਗੀ ਤੜਾਗੀ ਹੁੰਦੀ ਹੈ ਜਿਹੜਾ ਵੇਸ਼ ਦਾ ਔਨਮਨ ਹੁੰਦਾ ਹੈ ਨਾ ਜਿਹੜਾ ਹੈ ਜਿਹੜਾ ਲੱਕ ਨਾਲ ਬੰਨਿਆ ਹੁੰਦਾ ਹੈ ਨਾ ਸੋ ਲੱਕ ਨਾਲ ਬੰਨਣ ਵਾਲਾ ਜਿਹੜਾ ਹੈ ਕਹਿੰਦੇ ਉਹਦੇ ਉੱਤੇ ਟੱਲੀ ਲਾਈ ਹੋਈ ਹੈ ਹੁਣ ਇਹ ਵੀ ਗੱਲ ਹੈ ਨਾ ਕਿ ਲੋਕ ਸੋਚਦੇ ਵੀ ਟੱਲੀ ਕਿਉਂ ਲਾਈਦੀ ਹੈ ਓਕੇ ਹੁਣ ਦੇਖੋ ਨਾ ਬੱਚਾ ਜਿਹੜਾ ਹੈ ਜਦੋਂ ਰਿੜਨ ਲੱਗਦਾ ਹੈ ਨਾ ਆਮ ਕਰਕੇ ਉਹਦੇ ਟੱਲੀ ਦਾ ਕੋਈ ਗਹਿਣਾ ਪਾਇਆ ਜਾਂਦਾ ਕਿਉਂਕਿ ਜਦੋਂ ਉਹ ਹਿੱਲੇਗਾ ਨਾ ਇੱਧਰ ਉੱਧਰ ਹਿੱਲੇਗਾ ਕਿਤੇ ਜਾਏਗਾ ਉਹ ਟੱਲੀ ਦੀ ਆਵਾਜ਼ ਮਾਂ ਨੂੰ ਭਾਵੇਂ ਕੰਮ ਕਰ ਰਹੀ ਹੈ ਨਾ ਉਹਨੂੰ ਪਤਾ ਮੇਰਾ ਬੱਚਾ ਕਿੱਥੇ ਹੈ ਉਹ ਟੱਲੀ ਦੇ ਨਾਲ ਉਹਨੂੰ ਟਰੇਸ ਕਰਦੀ ਹੈ ਵੀ ਉਹ ਕਿੱਥੇ ਜਾ ਰਿਹਾ ਕਿੱਥੇ ਨਹੀਂ ਜੋ ਟੱਲੀ ਨਹੀਂ ਸੁਣਦੀ ਫਿਰ ਮਾਤਾ ਨੂੰ ਫਿਕਰ ਲੱਗ ਜਾਂਦਾ ਵੀ ਕੀ ਗਿਆ ਕਿੱਥੇ
ਸੋ ਇਸ ਕਰਕੇ ਉਹ ਟੱਲੀ ਲਾਈ ਜਾਂਦੀ ਹੈ। ਸੋ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤੜਾਗੀ ਤਿਆਰ ਕੀਤੀ, ਤੜਾਗੀ ਦੇ ਉੱਤੇ ਇੱਕ ਟੱਲੀ ਲਾਈ, ਤੋ ਇਉਂ ਕਰਕੇ ਕੱਟ ਮੈਂ ਪਾਏ ਅਤ ਛੱਪ ਵਾਰੇ, ਕਹਿੰਦੇ ਫਿਰ ਲੱਕ ਨਾਲ ਬੰਨ ਦਿੱਤੀ ਜੀ ਉਹ ਤੜਾਗੀ ਸੋਨੇ ਦੀ, ਹੈ ਨਾ, ਹੈ ਨਾ। ਆਮ ਕਰਕੇ ਤਾਂ ਅੱਜ ਕੱਲ੍ਹ ਜਿਹੜਾ ਹੈ ਬੱਚਿਆਂ ਦੇ ਕੌਣ ਜਿਹੜਾ ਸੋਨੇ ਦੇ ਤੜਾਗੀਆਂ ਬੰਨਦਾ, ਹਾਂਜੀ। ਆਪਾਂ ਵੀ ਬੈਲਟ ਲਾਉਂਦੇ ਹਾਂ ਜੀ, ਕੋਈ ਪੀ ਵੀ ਸੀ ਦੇ ਵਾਲਾ ਤਾਂ ਕੋਈ ਜਿਹੜਾ ਹੈ, ਜਾਂ ਕੋਈ ਜਿਹੜਾ ਲੈਦਰ ਦੀ ਸੋਚ ਕੇ ਪਰ ਉਹਨੂੰ ਪੀ ਵੀ ਸੀ ਮਿਲ ਜਾਂਦੀ ਹੈ ਜੀ। ਸੋ ਇਸ ਜਗ੍ਹਾ ਕੰਮ ਹੁੰਦਾ ਅੱਜ ਕੱਲ੍ਹ ਬਹੁਤ ਸਾਰਾ, ਹਾਂਜੀ। ਸੋ ਬੈਲਟਾਂ ਬੁਲਟਾਂ ਲਾਉਂਦੇ ਨੇ, ਪਿਛਲੇ ਸਮੇਂ 'ਤੇ ਰੱਸੀਆਂ ਬੰਨ ਲੈਂਦੇ ਸਨ, ਹਾਂਜੀ। ਕੋਈ ਜਿਹੜਾ ਬੈਲਟ ਪਾਉਂਦਾ ਸੀ ਜੀ ਉੱਥੇ, ਹਾਂਜੀ, ਜਦੋਂ ਦੇਖਣਾ ਵੀ ਬੈਲਟ ਹੈ ਨਹੀਂ, ਉਹਨਾਂ ਨੇ ਰੱਸੀ ਬੰਨ ਕੇ ਰਾਫੀਆ ਸਿੰਘ ਵੀ ਬੰਨ ਲੈਂਦੇ ਸਨ, ਹਾਂਜੀ। ਸੋ ਇਸ ਤਰ੍ਹਾਂ ਕਰਕੇ ਕੰਮ ਸਾਰ ਲੈਂਦੇ ਸੀ। ਉਹਦਾ ਫੰਕਸ਼ਨ ਕੀ ਆ ਵੀ ਜਿਹੜੀ ਪਤਲੂਨ ਆ ਉਹ ਡਿੱਗੇ ਨਾ, ਰਾਈਟ, ਉਹਦਾ ਫੰਕਸ਼ਨ ਇਹੀ ਹੈ। ਪਰ ਉਹਦੇ ਨਾਲ ਫਿਰ ਸ਼ਿੰਗਾਰ ਬਣ ਜਾਂਦਾ ਹੈ ਨਾ, ਕਹਿੰਦੇ। ਪਰ ਪੁਰਾਣੇ ਸਮੇਂ 'ਚ ਤੜਾਗੀ ਹੁੰਦੀ ਸੀ ਨਾ, ਇੱਕ ਤਾਂ ਤੜਾਗੀ ਮੇਰੇ ਖਿਆਲ ਇਸ ਕਰਕੇ ਬੰਨੀ ਜਾਂਦੀ ਸੀ ਵੀ ਕਿਸੇ ਦਾ ਢਿੱਡ ਅੱਗੇ ਨਾ ਵਧੇ, ਜੇ ਵਧਿਆ ਉਹਨੂੰ ਪਤਾ ਲੱਗ ਜਾਵੇ ਉਹ ਵੱਧ ਰਿਹਾ, ਹੈ ਨਾ, ਉਹ ਮੈਸ਼ਮਨ ਜਿਹਾ ਬਣ ਜਾਂਦਾ ਨਾ ਪੱਕਾ ਹੀ, ਹਾਂਜੀ। ਸੋ ਇਸ ਤਰ੍ਹਾਂ ਕਰਕੇ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਹ ਤੜਾਗੀ ਪਾਈ, ਕਹਿੰਦੇ ਬਹੁਤ ਸੁੰਦਰ ਹੈ, ਕਹਿ ਮੈਂ ਪਾਈ ਅੱਧ ਛੱਪ ਵਾਰੀ, ਹਾਂ, ਕਹਿੰਦੀ ਇਉਂ ਕਰਕੇ ਜਿਹੜਾ ਹੈ ਅੱਧ ਛੱਪ ਵਾਰ, ਕਹਿੰਦੀ ਬਹੁਤ ਸੁੰਦਰ ਲੱਗਦੀ ਹੈ ਮਹਾਰਾਜ ਦੇ, ਸਜਦੀ ਹੈ ਜੀ ਮਹਾਰਾਜ ਦੇ ਤੜਾਗੀ ਪਾਈ ਹੋਈ, ਕਰ ਮੈਂ ਕੱਟ ਪਦ ਨੂਪੁਰ ਸੁਹਾ ਹੈ। ਹੁਣ ਦੇਖੋ ਮਹਾਰਾਜ ਦੇ ਹੱਥਾਂ ਵਿੱਚ ਕੜੇ ਬਣਵਾਏ, ਮਹਾਰਾਜ ਦੇ ਦੋਵੇਂ ਹੱਥਾਂ 'ਚ ਕੜੇ ਪਾਈ ਜੀ ਸੋਨੇ ਦੇ, ਫਿਰ ਮਹਾਰਾਜ ਦੇ ਦੋਵੇਂ ਚਰਨਾਂ ਦੇ ਉੱਤੇ ਝਾਂਜਰਾਂ ਪਾਈਆਂ ਜੀ, ਉਹ ਵੀ ਜਿਹੜੀਆਂ ਹਨ ਟੱਲੀ ਵਾਲੀਆਂ, ਹਾਂਜੀ, ਵੀ ਟੱਲੀ ਖੜਕਦੀ ਰਹੂਗੀ ਜਿੱਥੇ ਮਹਾਰਾਜ ਜੀ ਜਾਣਗੇ। ਸੋ ਕਹਿੰਦੇ ਦੋਵੇਂ ਪੈਰਾਂ 'ਚ ਝਾਂਜਰਾਂ ਪਾਈਆਂ ਤੇ ਉਹਦੇ ਹੱਥਾਂ ਵਿੱਚ ਕੜੇ ਪਾਏ ਜੀ, ਜੋ ਦੇਖੇ ਤਿਸ ਕੋ ਮਨ ਮੋਹੈ, ਕਹਿਣਗੇ ਜੋ ਵੀ ਗੁਰੂ ਨਾਨਕ ਸਾਹਿਬ ਨੂੰ ਦੇਖਦਾ ਹੈ ਨਾ ਉਹ ਬਸ ਮੋਹਿਆ ਜਾਂਦਾ, ਉਹ ਦੇਖਦਾ ਹੀ ਰਹਿ ਜਾਂਦਾ ਹੈ ਜੀ। ਦੋਏ ਦੋਏ ਦਸਨ ਅਦਰ ਦੁੱਤ ਹੋਤੀ, ਹੁਣ ਕਹਿੰਦੇ ਹੌਲੀ ਹੌਲੀ ਕੀ ਹੋਇਆ, ਮਹਾਰਾਜ ਦੇ ਦੋ ਦੰਦ ਨਿਕਲੇ, ਹੁਣ ਦੋ ਦੰਦ ਥੱਲੇ ਵਾਲੇ ਦੋ ਦੰਦ ਨਿਕਲੇ ਜੀ ਬਾਹਰ, ਹੁਣ ਬਾਹਰ ਆ ਰਹੇ ਆ ਜੀ ਦੰਦ। ਤੇ ਦੇਖੋ ਕਵੀ ਸੰਤੋਖ ਸਿੰਘ ਜੀ ਕਿੰਨਾ ਸੋਹਣਾ ਲਿਖਦੇ ਨੇ, ਸੰਪੁੱਟ ਬਿਦਰਮ ਜਿਉਂ ਜੁਗ ਮੋਤੀ। ਸੋ ਹੁਣ ਇੱਕ ਕੋਰਲ ਹੁੰਦਾ ਹੈ, ਪੋਲੀ ਪੋਲੀ ਕੋਰਲ ਆ ਇੱਕ, ਉਹ ਲਾਲ ਰੰਗ ਦਾ ਹੁੰਦਾ ਹੈ, ਤੇ ਉਹ ਕੋਰਲ ਐਸਾ ਹੈ, ਕਹਿੰਦੇ ਉਹ ਕੋਰਲ ਦਾ ਨਾ ਡੱਬਾ ਬਣਾਇਆ ਜਾਂਦਾ, ਉਹ ਲਾਲ ਰੰਗ ਦਾ ਹੁੰਦਾ ਹੈ, ਆਲ ਰੇਡ ਇਨਸਾਈਡ ਐਂਡ ਆਊਟ ਰੇਡ। ਕਹਿੰਦੇ ਕਿ ਜਿਵੇਂ ਉਹ ਮੂੰਗੇ ਦਾ ਡੱਬਾ ਹੈ ਨਾ, ਜਿਵੇਂ ਕੋਰਲ ਪਲਪ ਦਾ ਡੱਬਾ ਹੁੰਦਾ ਹੈ ਬਣਾਇਆ ਹੋਇਆ, ਉਹਦੇ 'ਚ ਜਿਵੇਂ ਦੋ ਮੋਤੀ ਪਏ ਹੁੰਦੇ ਨੇ। ਕਹਿੰਦੇ ਗੁਰੂ ਨਾਨਕ ਸਾਹਿਬ ਦਾ ਮੂੰਹ ਜਿਹੜਾ ਹੈ ਨਾ ਵਿੱਚੋਂ ਅੰਦਰੋਂ ਜਿਹੜਾ ਹੈ ਬਿਲਕੁਲ ਲਾਲ ਹੈ, ਕਿਉਂਕਿ ਦੋ ਦੰਦ ਜਿਹੜੇ ਨਾ ਮੋਤੀਆਂ ਵਰਗੇ ਦਿਸਦੇ ਨੇ ਮਹਾਰਾਜ ਦੇ ਮੁਖਾਰ ਬਿੰਦ ਤੋਂ। ਐਂਡ ਦਿਸ ਇਜ਼ ਦਾ ਐਗਜ਼ਾਮਪਲ, ਸੋ ਪਰਫੈਕਟ ਐਗਜ਼ਾਮਪਲ ਹੈ। ਹੁਣ ਤੁਸੀਂ ਡੱਬਾ ਐਂ ਖੋਲੂਗੇ ਨਾ, ਉਹ ਮੋਤੀ ਥੱਲੇ ਪਏ ਆ, ਉੱਥੇ ਥੋੜ੍ਹੇ ਲੱਗੇ ਹੁੰਦੇ ਆ। ਦੈਟ ਮੀਨਸ ਭਾਈ ਸੰਤੋਖ ਸਿੰਘ ਜੀ ਵਿਦਿਨ ਦਾ ਐਗਜ਼ਾਮਪਲ ਇਜ਼ ਐਕਸਪਲੇਨਿੰਗ ਵੀ ਕਿਹੜਾ ਦੰਦ ਲਿਖ ਲਿਆ ਸੀ ਪਹਿਲਾਂ, ਉਹ ਮੁਰਲੇ ਦੋ ਨਿਕਲੇ ਸੀ ਜੀ ਗੁਰੂ ਨਾਨਕ ਸਾਹਿਬ ਦੇ। ਸੀ ਹਾਓ ਪਰਫੈਕਟਲੀ ਉਹਨਾਂ ਨੇ ਇੱਕ ਐਗਜ਼ਾਮਪਲ ਬਣਾ ਕੇ ਇੱਕ ਪਰਫੈਕਟ ਰੂਪਕ ਬਣਾ ਦਿੱਤਾ ਵੀ ਗੁਰੂ ਨਾਨਕ ਸਾਹਿਬ ਦੇ ਦੋ ਦੰਦ ਕਿਵੇਂ ਨਿਕਲੇ, ਕਹਿੰਦੇ ਬਹੁਤ ਸੁੰਦਰ ਨੇ, ਕਹਿੰਦੇ ਜਿਵੇਂ ਮੋਤੀ ਪਏ ਹੁੰਦੇ ਨੇ, ਮੋਤੀਆਂ ਵਰਗੇ ਦੰਦ ਹੁਣ ਬਾਹਰ ਆਏ ਜੀ। ਅੰਗਨ ਮੈਂ ਰਿੰਗਣ ਗਤਕਾਰੀ, ਕਹਿਣਗੇ ਅੰਗਣ ਮੈਂ, ਕਹਿਣਗੇ ਵਿਹੜੇ ਵਿੱਚ ਗੁਰੂ ਨਾਨਕ ਸਾਹਿਬ ਜੀ ਰਿੜਦੇ ਨੇ, ਹੁਣ ਰਿੜਨ ਲੱਗ ਗਏ ਜੀ, ਹੁਣ ਕਰੋਲਿੰਗ ਕਰਨ ਲੱਗ ਗਏ ਜੀ ਗੁਰੂ ਨਾਨਕ ਸਾਹਿਬ, ਕਰੋਲ ਕਰਦੇ ਨੇ ਵਿਹੜੇ ਵਿੱਚ ਤੁਰੇ ਫਿਰਦੇ ਨੇ। ਕਹਿੰਦੇ ਕਹਿੰਦੇ ਰਿੰਗਣ ਗਤਕਾਰੀ, ਕਹਿੰਦੇ ਵਿਹੜੇ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਰਿੜਦੇ ਨੇ, ਜੋ ਗਤੀ ਦੇਣ ਵਾਲੇ ਨੇ, ਜੋ ਦੁਨੀਆਂ ਨੂੰ ਮੁਕਤ ਕਰਨ ਵਾਸਤੇ ਆਏ ਨੇ, ਅੱਜ ਆਪ ਵਿਚਾਰੇ ਰਿੜ ਰਹੇ ਨੇ ਵਿਹੜੇ ਦੇ ਵਿੱਚ। ਚਰਨਾ ਪੁੱਜ ਖੈਂਚਤ ਬਲ ਹਾਰੇ, ਹਾਂ, ਹੁਣ ਦੇਖੋ ਕਹਿੰਦੇ ਐਸਾ ਹੈ, ਕਹਿੰਦੇ ਚਰਨਾ ਪੁੱਜ, ਹੁਣ ਦੇਖੋ ਵਰਡਸ ਜਿਹੜੇ ਭਾਈ ਸੰਤੋਖ ਸਿੰਘ ਨੇ ਵਰਤੇ ਆ ਨਾ, ਅਮੇਜ਼ਿੰਗ ਹੈ। ਦੇਖੋ ਚਰਨਾ ਪੁੱਜ, ਚਰਨ, ਹੁਣ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਚਰਨ ਦੱਸਣੇ ਨੇ, ਚਰਨ ਕਿਹਦੇ ਵਰਗੇ ਜੀ, ਕਮਲ ਵਰਗੇ, ਪਰ ਉਹਨਾਂ ਨੇ ਕਿਵੇਂ ਦੱਸਿਆ, ਚਰਨਾ ਪੁੱਜ, ਚਰਨ ਤੇ ਪੁੱਜ, ਤੇ ਇੱਥੇ ਕੰਨਾਂ ਲੱਗਿਆ ਨਾ, ਕੰਨੇ ਨੂੰ ਟਿੱਪੀ ਲੱਗੀ ਹੋਈ ਹੈ, ਚਰਨਾ ਪੁੱਜ। ਸੋ ਜੇ ਇਹਨੂੰ ਅੱਡ ਅੱਡ ਕਰੀਏ, ਚਰਨ ਅੰਪੁੱਜ, ਅੰਪੁੱਜ ਬਣ ਗਿਆ। ਅੰਪੁੱਜ ਮੀਨਸ ਇਹਦਾ ਅਰਥ ਬਣਦਾ ਕਵਲ ਜੋ ਅੰਬ, ਅੰਬ ਵਿੱਚ ਪਾਣੀ, ਜੋ ਅੰਬ ਜੋ ਕਵਲ ਫੁੱਲ ਪਾਣੀ ਕਰਕੇ ਪੈਦਾ ਹੁੰਦਾ ਹੈ, ਉਹਦੇ ਵਰਗੇ ਚਰਨ ਗੁਰੂ ਨਾਨਕ ਸਾਹਿਬ ਦੇ ਨੇ। ਸੀ ਹਾਓ ਪਰਫੈਕਟਲੀ ਡਨ। ਸੋ ਇਹ ਕਵਿਤਾ ਦਾ ਕਮਾਲ ਹੈ, ਕਵਲ ਸੰਤੋਖ ਸਿੰਘ ਜੀ ਦਾ, ਉਹਨਾਂ ਨੇ ਇੱਕ ਵਰਡ ਦੇ ਵਿੱਚ ਦੇਖੋ ਕਿੰਨੀਆਂ ਵਰਡਸ ਨੂੰ ਸੰਕੋਚ ਕਰਕੇ ਦੱਸ ਦਿੱਤਾ। ਉਹ ਕਵਲ ਫੁੱਲ ਦਾ ਓਰੀਜੀਨੇਸ਼ਨ ਵੀ ਉਹ ਵਰਡ 'ਤੇ ਦੱਸਦਾ ਵੀ ਇਹ ਕਮਲ ਫੁੱਲ ਕਿੱਥੋਂ ਬਣਦਾ, ਕਿਵੇਂ ਬਣਿਆ, ਹੈ ਨਾ, ਐਂਡ ਹਾਓ ਦੈਨ ਉਹਦੀ ਰੇਟਨੈਸ ਕਿਵੇਂ ਦੱਸੀ ਆ ਵੀ ਗੁਰੂ ਨਾਨਕ ਦੇ ਚਰਨ ਉਹ ਕਵਲ ਵਰਗੇ ਲਾਲ ਨੇ। ਸੋ ਫਿਰ ਕਹਿੰਦੇ ਖੈਂਚਤ ਬਲਹਾਰੀ, ਮਹਾਰਾਜ ਜਦੋਂ ਰਿੜਦੇ ਨਾ, ਕਹਿੰਦੇ ਆਪਣੇ ਲਾਲ ਲਾਲ ਚਰਨ, ਸੋਹਣੇ ਸੋਹਣੇ ਚਰਨ ਨਾਲ ਖਿੱਚ ਖਿੱਚ ਕੇ ਜਾਂਦੇ ਨੇ, ਜੋ ਰਿੜਦੇ ਨੇ ਨਾ ਉਹ ਹੱਥਾਂ ਦੇ ਜੋੜ ਨਾਲ ਜਾਂਦੇ ਅਤੇ ਆਪਣੇ ਪੈਰ ਜਿਹੜੇ ਚਰਨ ਨੇ ਉਹ ਖਿੱਚ ਖਿੱਚ ਕੇ ਅੱਗੇ ਕਰਦੇ ਨੇ। ਸੀ ਨਾ ਉਹ ਐਗਜੈਕਟਲੀ ਹੀ ਢੋਲ, ਮਹਾਰਾਜ ਕਿਵੇਂ ਰਿੜੇ ਨੇ, ਉਹਨਾਂ ਨੇ ਆਪਣੇ ਗੋਡਿਆਂ ਦੇ ਭਾਰ ਨਹੀਂ ਨਾ ਪਾਇਆ, ਆਪਣੇ ਹੱਥਾਂ ਦੇ ਭਾਰ ਦੇ ਨਾਲ ਆਪਣੇ ਚਰਨ ਖਿੱਚਦੇ ਨੇ ਅੱਗੇ ਨੂੰ, ਇਸ ਤਰ੍ਹਾਂ ਕਰਕੇ ਰਿੜਦੇ ਨੇ। ਹੇਰਤ ਹਸਤ ਹਸਾਵਤ ਔਰੀ, ਕਹਿਣਗੇ ਹੇਰਤ ਹਸਤ, ਜੋ ਵੀ ਗੁਰੂ ਨਾਨਕ ਸਾਹਿਬ ਨੂੰ ਦੇਖ ਲੈਂਦਾ ਨਾ, ਮਹਾਰਾਜ ਨੂੰ ਦੇਖ ਕੇ ਹੱਸਣ ਲੱਗ ਜਾਂਦੇ ਨੇ।
ਕਹਿੰਦੇ ਕਿ ਐਸਾ ਜਿਹੜਾ ਬੇਬੀ ਹੈ ਹੈਪੀ ਬੇਬੀ ਨਾ ਹੈਨੇ ਕਈ ਤਾਂ ਬੇਬੀ ਦੇਖ ਕੇ ਮੇਰੇ ਵਰਗੇ ਨੂੰ ਰੋਣੇ ਲੱਗ ਜਾਂਦੇ ਹੈ ਨਾ ਹੈਂ ਸੋ ਕਹਿੰਦੇ ਕਿੱਥੋਂ ਆ ਗਿਆ ਇਹ ਹਾਂਜੀ ਕਈਆਂ ਨੂੰ ਤਾਂ ਬਰਾਉਣਾ ਪੈਂਦਾ ਫਿਰ ਮੁੜ ਕੇ ਦੁੱਧ ਦੇਣਾ ਪੈਂਦਾ ਵਿਚਾਰਿਆਂ ਨੂੰ ਚੁੱਪਣੀ ਕਰਦੇ ਹਾਂਜੀ ਪਰ ਗੁਰੂ ਨਾਨਕ ਸਾਹਿਬ ਐਸੇ ਬੇਬੀ ਨੇ ਨਾ ਕਹਿੰਦਾ ਦੇਖ ਕੇ ਜਿਸ ਕੋਈ ਵੀ ਦੇਖ ਲੈਂਦਾ ਉਹਨੂੰ ਦੇਖ ਕੇ ਹੱਸਣ ਲੱਗ ਜਾਂਦੇ ਨੇ ਉਹਨੂੰ ਸਮਾਈਲ ਦਿੰਦੇ ਨੇ ਹੱਸਦੇ ਨੇ ਕਹਿੰਦੇ ਹਸਤ ਹਸਤ ਹਸਾਵਤ ਔਰ ਹੀ ਦੂਜਿਆਂ ਨੂੰ ਹਸਾ ਦਿੰਦੇ ਨੇ ਸੋ ਮਤਲਬ ਇਹ ਹੈ ਗੁਰੂ ਨਾਨਕ ਮਹਾਰਾਜ ਦੁਨੀਆਂ ਨੂੰ ਹਸਾਉਣ ਵਾਸਤੇ ਆਏ ਨੇ ਦੁਨੀਆਂ ਨੂੰ ਖੁਸ਼ ਕਰਨ ਵਾਸਤੇ ਆਏ ਨੇ ਕਿੰਨਾ ਵੀ ਬੰਦਾ ਥੱਕਿਆ ਟੁੱਟਿਆ ਹੋਵੇ ਨਾ ਜਦੋਂ ਬੱਚਾ ਇੱਕ ਵਾਰੀ ਸਮਾਈਲ ਦੇ ਦੇਵੇ ਨਾ ਬੰਦੇ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ ਹਾਂਜੀ ਜੇ ਬੱਚਾ ਰੋ ਪਵੇ ਸਾਰਾ ਜਿਹੜਾ ਆਰਾਮ ਉਹ ਵੀ ਹਰਾਮ ਹੋ ਜਾਂਦਾ ਹੈ ਹਾਂਜੀ ਐਸਾ ਹੁੰਦਾ ਹੈ ਹਾਂਜੀ ਸੋ ਮਹਾਰਾਜ ਤਾਂ ਜੀ ਖੁਸ਼ੀਆਂ ਦਿੰਦੇ ਨੇ ਕਿਲਕਤ ਮੁਕਤੇ ਮਾਧੁਰ ਠੌਰੀ ਹਾਂ ਕਹਿੰਦੇ ਫਿਰ ਮਹਾਰਾਜ ਕਿਲਕਾਰੀਆਂ ਮਾਰਦੇ ਨੇ ਉਹ ਬੱਚੇ ਜਿਵੇਂ ਬੋਲਦੇ ਨੇ ਆ ਆ ਕਰਕੇ ਹਾਂਜੀ ਮੇਰਾ ਤਾਂ ਬੋਲ ਹੈ ਨਹੀਂ ਉਹ ਪਰ ਕੋਈ ਨਹੀਂ ਹਾਂਜੀ ਕਿਲਕਾਰੀਆਂ ਮਾਰਦੇ ਨੇ ਹਾਂਜੀ ਸੋ ਕਿਲਕਾਰੀਆਂ ਕਹਿੰਦੇ ਮੁਕਤ ਬੋਲਦੇ ਮਧੁਰ ਠੌਰੀ ਬਹੁਤ ਮਿੱਠੀ ਆਵਾਜ਼ ਵਿੱਚ ਮਹਾਰਾਜ ਜੀ ਆਪਣਾ ਬੋਲ ਕਰਦੇ ਨੇ ਕਹਿੰਦੇ ਉਹ ਕਿਲਕਾਰੀਆਂ ਦੇ ਵਿੱਚ ਵੀ ਗਤੀ ਸੀਗੀ ਜੋ ਵੀ ਸੁਣ ਲੈਂਦਾ ਸੀ ਨਾ ਉਹਦਾ ਵੀ ਤਨ ਭਾਗ ਹੋ ਜਾਂਦੇ ਸਨ ਫਿਰ ਬੇਦੀ ਕੁਲ ਕੀ ਆਨ ਬਟੂਟੀ ਹੁਣ ਕੀ ਹੋਇਆ ਜੀ ਬੇਦੀ ਕੁਲ ਦੀਆਂ ਇਸਤਰੀਆਂ ਆਉਂਦੀਆਂ ਨੇ ਮਹਾਰਾਜ ਨੂੰ ਮਿਲਣ ਵਾਸਤੇ ਉਹਨਾਂ ਦੇ ਰਿਸ਼ਤੇਦਾਰ ਬੇਦੀ ਕੁਲ ਦੀਆਂ ਜਿੰਨੀਆਂ ਵੀ ਇਸਤਰੀਆਂ ਨੇ ਉਹ ਆਉਂਦੀਆਂ ਨੇ ਜੀ ਸਾਰੀਆਂ ਮਿਲਣ ਵਾਸਤੇ ਮੂਰਤ ਪਿੱਖ ਜਨ ਆਦਤ ਬੂਟੀ ਕਹਿਣ ਲੱਗੇ ਮੂਰਤ ਪਿੱਖ ਗੁਰੂ ਨਾਨਕ ਸਾਹਿਬ ਨੂੰ ਦੇਖ ਕੇ ਨਾ ਕਹਿੰਦੇ ਪਤਾ ਕੀ ਹੁੰਦਾ ਹੈ ਕਹਿੰਦੇ ਆਨੰਦ ਬੂਟੀ ਆਨੰਦ ਬੂਟੀ ਵੀ ਕਹਿੰਦੇ ਉਹਨੂੰ ਬੜਾ ਆਨੰਦ ਉਸੇ ਵੇਲੇ ਆ ਜਾਂਦਾ ਹੈ ਕਹਿੰਦਾ ਕਿਸ ਤਰ੍ਹਾਂ ਦਾ ਆਨੰਦ ਆ ਇੱਕ ਹਵਿਟ ਹੁੰਦੀ ਹੈ ਹਵਿਟ ਇਉਂ ਕਹਿ ਲਈਏ ਜਿਵੇਂ ਗਾਂਜਾ ਹੁੰਦਾ ਹੈ ਹਾਂਜੀ ਹਵਿਟ ਹੁੰਦੀ ਆ ਇਨਟੋਕਸੀਕੇਸ਼ਨ ਦਿੰਦੀ ਆ ਕਹਿੰਦੇ ਜਿਵੇਂ ਕੋਈ ਗਾਂਜਾ ਖਾ ਲੈਂਦਾ ਹੈ ਨਾ ਕਹਿੰਦਾ ਉਦੋਂ ਉਸੇ ਵੇਲੇ ਚੜ ਜਾਂਦਾ ਹੈ ਨਾ ਕਹਿੰਦੇ ਗੁਰੂ ਨਾਨਕ ਸਾਹਿਬ ਨੂੰ ਦੇਖ ਕੇ ਨਾ ਉਸੇ ਵੇਲੇ ਆਨੰਦ ਹੋ ਜਾਏਗਾ ਕਹਿੰਦੇ ਉਹ ਐਸੀ ਬੂਟੀ ਆ ਉਹਨਾਂ ਦਾ ਦਰਸ਼ਨ ਦੇਖ ਕੇ ਹੀ ਬੰਦੇ ਨੂੰ ਆਨੰਦ ਦਾ ਆਨੰਦ ਹੋ ਜਾਂਦਾ ਕਹਿੰਦੇ ਬੜੀਆਂ ਜਿਹੜਾ ਉਹਨਾਂ ਦਾ ਮਨ ਖਿੜ ਜਾਂਦਾ ਹੈ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਗਹਿ ਕਰ ਭੁਜ ਤੇ ਅੰਕ ਬਸਾ ਕਹਿੰਦੇ ਫਿਰ ਫੜ ਕੇ ਨਾ ਮਹਾਰਾਜ ਨੂੰ ਰਿੜਦੇ ਹੋਏ ਨੂੰ ਫੜ ਕੇ ਬਾਹਾਂ ਤੋਂ ਆਪਣੀ ਗੋਦ ਵਿੱਚ ਬਿਠਾਉਂਦੀਆਂ ਨੇ ਉਹ ਇਸਤਰੀਆਂ ਹਾਂਜੀ ਫੜ ਕੇ ਆਪਣੇ ਜਿਹੜਾ ਕੁੱਛੜ ਵਿੱਚ ਲੈਂਦੀਆਂ ਨੇ ਪਰਮ ਪ੍ਰੇਮ ਕਰ ਹਰਕ ਲਡਾਵੈ ਕਹਿਣ ਲੱਗੇ ਪਰਮ ਪ੍ਰੇਮ ਬੜਾ ਪ੍ਰੇਮ ਕਰਕੇ ਕਹਿਣ ਲੱਗੇ ਆਪਣਾ ਹਰਕ ਲਡਾਵੈ ਆਪਣੀ ਖੁਸ਼ੀ ਨੂੰ ਲੁਟਾਉਂਦੀਆਂ ਨੇ ਉਹਨੂੰ ਖਡਾਉਂਦੀਆਂ ਨੇ ਗੁਰੂ ਨਾਨਕ ਸਾਹਿਬ ਨੂੰ ਗੋਦ ਵਿੱਚ ਚੱਕ ਕੇ ਹਿਲਾਉਂਦੀਆਂ ਨੇ ਉਹਨਾਂ ਨਾਲ ਗੱਲਾਂ ਕਰਦੀਆਂ ਨੇ ਫਿਰ ਉਹਨਾਂ ਦੀਆਂ ਗੱਲਾਂ ਸੁਣਦੀਆਂ ਨੇ ਕਹਿੰਦੇ ਬੜੇ ਪਿਆਰ ਨਾਲ ਉਹਨੂੰ ਚੁੱਕ ਕੇ ਆਪਣੀ ਗੋਦ ਵਿੱਚ ਬਿਠਾਉਂਦੀਆਂ ਨੇ ਕਹਿੰਦੇ ਐਸਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਹੈ ਪ੍ਰਭਾਵ ਹੈ ਜੋ ਵੀ ਚੱਕ ਲੈਂਦਾ ਕਿਤੇ ਰੋਂਦੇ ਨੇ ਹਰ ਇੱਕ ਨਾਲ ਕਿਹੜਾ ਖੇਡਦੇ ਨੇ ਖੁਸ਼ ਹੁੰਦੇ ਨੇ ਬੋਲੇ ਬਚਨ ਤੋਤਰੇ ਮਿੱਠੇ ਕਹਿ ਲਗੇ ਹੁਣ ਗੁਰੂ ਨਾਨਕ ਸਾਹਿਬ ਜੀ ਬੋਲਦੇ ਨੇ ਪਰ ਤੋਤਰੇ ਬਚਨ ਨੇ ਹਾਂਜੀ ਇੰਨਾ ਕਲੈਰਿਟੀ ਹੈ ਨੀ ਪਰ ਬੋਲਦੇ ਨੇ ਬੋਲਦੇ ਹਨ ਬੜੇ ਤੋਤਲੀ ਆਵਾਜ਼ ਵਿੱਚ ਬੋਲਦੇ ਦੇਖੋ ਨਾ ਪਰਮਾਤਮਾ ਧਰਤੀ ਤੇ ਆਇਆ ਨਾ ਮਹਾਰਾਜ ਜਿਹੜਾ ਪਰਮਾਤਮਾ ਦੀ ਜਿਹੜੀ ਐਸੀ ਖੇਡ ਹੈ ਮਹਾਰਾਜ ਨੇ ਹਰ ਇੱਕ ਚੀਜ਼ ਜਿਹੜਾ ਆਮ ਇਨਸਾਨ ਕਰਦਾ ਨਾ ਕਰਕੇ ਦਿਖਾਈ ਹੈ ਦੇਖੋ ਕਿੱਡਾ ਵੱਡਾ ਇਹ ਚੀਜ਼ ਹੈ ਹੁਣ ਤੁਸੀਂ ਇਮੇਜਿਨ ਕਰੋ ਕਿ ਗੁਰੂ ਨਾਨਕ ਸਾਹਿਬ ਨੂੰ ਮਾਤਾਵਾਂ ਲੇਡੀਜ਼ ਚੱਕ ਕੇ ਆਪਣੀ ਗੋਦ ਵਿੱਚ ਬਿਠਾਉਂਦੇ ਆ ਉਹਨਾਂ ਨੂੰ ਕੀ ਪਤਾ ਹੈ ਪਰਮਾਤਮਾ ਨੂੰ ਬਿਠਾ ਰਹੀ ਹਾਂ ਮੈਂ ਹਾਂਜੀ ਜਿਹੜਾ ਸਾਰਾ ਦੁਨੀਆਂ ਦਾ ਕਾਰਜ ਕਰਨ ਵਾਲਾ ਹੈ ਉਹਨਾਂ ਨੇ ਬੈਠੇ ਬੈਠੇ ਨੇ ਉਹਨੂੰ ਪੜ੍ਹ ਲੈਣਾ ਵੀ ਇਹ ਕੌਣ ਹੈ ਕੀ ਹੈ ਸਭ ਕੁਛ ਉਹਨਾਂ ਨੂੰ ਪਤਾ ਉਹਨਾਂ ਤੋਂ ਕੁਛ ਛੁਪਿਆ ਨਹੀਂ ਪਰ ਲੇਡੀਜ਼ ਨੂੰ ਕੀ ਹੈ ਇਹ ਬੱਚਾ ਮੈਂ ਬੱਚੇ ਨੂੰ ਬਿਠਾਇਆ ਉਹਨਾਂ ਦੀ ਭਾਵਨਾ ਵੀ ਪੂਰੀ ਕਰਤੀ ਅਤੇ ਉਹਨਾਂ ਨੂੰ ਉਹਨਾਂ ਨਾਲ ਗੱਲਾਂ ਕਰਕੇ ਉਸੇ ਤਰ੍ਹਾਂ ਦੀਆਂ ਗੱਲਾਂ ਕਰਕੇ ਉਸੇ ਤਰ੍ਹਾਂ ਉਹਨਾਂ ਨੂੰ ਵੀ ਖੁਸ਼ ਕਰ ਦਿੱਤਾ ਸੀ ਪਰਮਾਤਮਾ ਦੀ ਜਿਹੜੀ ਹਸਤੀ ਹੈ ਨਾ ਜੇ ਕਿਤੇ ਉਹ ਪਰਮਾਤਮਾ ਨੂੰ ਜਿਹੜਾ ਹੈ ਆਪਾਂ ਨੂੰ ਸਮਝਣਾ ਹੋਵੇ ਨਾ ਲੁੱਕ ਫਰੋਮ ਹੇਅਰ ਹਰ ਇੱਕ ਚੀਜ਼ ਦੇ ਵਿੱਚ ਜੇ ਆਪਾਂ ਪਰਮਾਤਮਾ ਜਾਣੀਏ ਨਾ ਪਰਮਾਤਮਾ ਜਿਹੜਾ ਹੈ ਹਰ ਇੱਕ ਚੀਜ਼ ਦੇ ਵਿੱਚ ਆਪਣਾ ਰੰਗ ਲੈ ਕੇ ਆਉਂਦਾ ਹਰ ਇੱਕ ਚੀਜ਼ ਵਿੱਚ ਉਹ ਪ੍ਰਗਟ ਹੈ ਪਰ ਉਹਨੂੰ ਦੇਖ ਕੇ ਆਪਾਂ ਨੂੰ ਜਿਹੜਾ ਇੰਪ੍ਰੈਸ਼ਨ ਆਪਣਾ ਬਣਦਾ ਹੈ ਦੈਟ ਵੀ ਓਨ ਇਨ ਆਵਰ ਲਾਈਫ ਦੈਟ ਇਜ਼ ਸਮਥਿੰਗ ਦੈਟ ਯੂ ਕੈਨ ਓਨ ਇਨ ਯੋਰ ਲਾਈਫ ਦੈਟ ਇੰਪ੍ਰੈਸ਼ਨਸ ਦੈਟ ਯੂ ਗੈਟ ਸੋ ਲਾਈਫ ਇਜ਼ ਆਲ ਅਬਾਊਟ ਇੰਪ੍ਰੈਸ਼ਨਸ ਦੈਟ ਯੂ ਗੈਟ ਫਰੋਮ ਵਟ ਪਰਮਾਤਮਾ ਸ਼ੋਜ਼ ਟੂ ਯੂ ਸੀ ਦੈਟ ਬਿਕਮਸ ਯੋਰ ਮੈਮਰੀ ਦੈਟ ਬਿਕਮਸ ਯੋਰ ਪਲੈਜਰਸ ਇਨ ਲਾਈਫ ਸੋ ਦੇਖੋ ਹੁਣ ਜੀ ਇਹ ਤਰੀਕੇ ਨਾਲ ਆਪਾਂ ਸਮਝੀਏ ਗੱਲ ਨੂੰ ਦੇਖੋ ਕਿੰਨੀ ਡੂੰਘੀ ਗੱਲ ਹੈ ਪਰਮਾਤਮਾ ਕਿਵੇਂ ਆਪਣੇ ਨਾਲ ਇਹ ਸਭ ਕੁਛ ਇਹ ਖੇਲ ਖਡਾਉਂਦਾ ਹੈ ਫਿਰ ਸੁਣਿਆ ਨਾਰ ਨਾਰ ਲੱਗ ਹੈ ਈਠੇ ਕਹਿਣ ਲੱਗੇ ਸੁਣਿਆ ਨਾਰ ਜਦੋਂ ਮਹਾਰਾਜ ਬੋਲਦੇ ਆ ਨਾ ਕਹਿੰਦੇ ਨਾਰੀਆਂ ਨੂੰ ਬਹੁਤ ਮਿੱਠੇ ਲੱਗਦੇ ਆ ਉਹ ਘੁੱਟ ਕੇ ਜੱਫੀ ਪਾ ਲੈਂਦੀਆਂ ਨੇ ਘੁੱਟ ਕੇ ਫਿਰ ਮੱਥਾ ਚੁੰਮਦੀਆਂ ਨੇ ਵੀ ਬੜੇ ਪਿਆਰੇ ਬਚਨ ਕਰਦਾ ਹੈ ਫਿਰ ਹੇਰੇ ਮਾਤਾ ਅਨੁਰਾਗ ਹੈ ਕਹਿਣ ਲੱਗੇ ਫਿਰ ਮਾਤਾ ਪਿਤਾ ਦੇਖ ਕੇ ਉਹਨਾਂ ਨੂੰ ਪਿਆਰ ਆ ਜਾਂਦਾ ਉਹ ਚੁੱਕ ਕੇ ਆਪਣੀ ਗੋਦ ਵਿੱਚ ਬਿਠਾ ਲੈਂਦੇ ਨੇ ਕਿਤੇ ਮਾਤਾ ਤ੍ਰਿਪਤਾ ਜੀ ਬਿਠਾ ਲੈਂਦੇ ਨੇ ਕਿਤੇ ਮਹਿਤਾ ਬਾਬਾ ਮਹਿਤਾ ਕਾਲੂ ਜੀ ਬਿਠਾ ਲੈਂਦੇ ਨੇ ਖਿੱਚ ਖਿੱਚ ਕੇ ਆਪਣੇ ਕੋਲ ਬਿਠਾਉਂਦੇ ਨੇ ਗੋਦ ਵਿੱਚ ਮ੍ਰਿਤ ਭੂਮਿਕਾ ਮ੍ਰਿਤਕਾ ਲੱਗ ਹੈ ਹਾਂ ਕਹਿਣ ਲੱਗੇ ਜਦੋਂ ਮਹਾਰਾਜ ਜੀ ਰਿੜਦੇ ਆ ਨਾ ਕਹਿੰਦੇ ਉਹਨਾਂ ਦੇ ਮਿੱਟੀ ਲੱਗ ਜਾਂਦੀ ਹੈ ਕਿਤੇ ਗੋਡਿਆਂ ਨੂੰ ਮਿੱਟੀ ਲੱਗ ਜਾਂਦੀ ਹੈ ਹੱਥਾਂ ਨੂੰ ਮਿੱਟੀ ਲੱਗ ਜਾਂਦੀ ਆ ਕਿਤੇ ਉਹ ਲੰਮੇ ਪੈ ਜਾਂਦੇ ਨੇ ਕਹਿੰਦੇ ਸਰੀਰ ਨੂੰ ਮਿੱਟੀ ਲੱਗ ਜਾਂਦੀ ਹੈ ਲਗੇ ਧੂਰ ਤਨ ਧੂਸਰ ਹੋਏ ਕਹਿਣ ਲੱਗੇ ਇਉਂ ਕਰਕੇ ਜਿਹੜਾ ਹੈ ਕਹਿਣ ਲੱਗੇ ਜਦੋਂ ਇਹ ਮਿੱਟੀ ਨੂੰ ਦੇਖਦੇ ਨੇ ਇਹ ਮੈਲ ਨੂੰ ਦੇਖਦੀ ਨੇ ਮਾਤਾ ਜੀ ਫਿਰ
ਅੰਬਲੇ ਅੰਬਾ ਅੰਗ ਧੋਏ। ਦੇਖੋ ਕਿੰਨਾ ਸੋਹਣਾ ਲਿਖਿਆ, ਅੰਬ ਲੈ, ਅੰਬ ਮੀਨਸ ਵਾਟਰ, ਅੰਬ ਲੈ ਅੰਬਾ, ਅੰਬਾ ਕੌਣ, ਮਾਂ। ਕਹਿਣ ਲੱਗੇ ਅੰਬ ਲੈ, ਕਹਿਣ ਲੱਗੇ ਮਾਤਾ ਜੀ ਨੇ ਪਾਣੀ ਲੈ ਕੇ ਅੰਗ ਧੋਏ ਉਹਨਾਂ ਦੇ ਅੰਗ ਧੋਤੇ। ਦੇਖੋ ਕਿਵੇਂ ਇਹ ਵਰਡ ਲੈਂਦੇ ਨੇ, ਹਾਂਜੀ। ਸੋ ਉਹੀ ਵਰਡ ਆ। ਸੋ ਪਰ ਆਪਾਂ ਕਹੋਗੇ ਅੰਬ ਜੀ, ਇਮੀਡੀਏਟਲੀ ਯੂ ਆਰ ਥਿੰਕ ਆਫ ਮੈਂਗੋ, ਪਰ ਅੰਬ ਜਿਹੜਾ ਸੰਸਕ੍ਰਿਤ ਦੇ ਵਿੱਚ ਉਹ ਪਾਣੀ ਹੈ। ਇਹ ਨਾ ਸੋ ਦੱਸੋ, ਯੂ ਮਸਟ ਨੋ ਫਰੋਮ ਵੇਅਰ ਦ ਓਰੀਜਨਲ ਵਰਡ ਇਜ਼ ਕਮਿੰਗ ਇਨ। ਸੋ ਉੱਥੇ ਦਾ ਅੰਬ ਲੈ ਅੰਬਾ ਅੰਗ ਲਾਏ, ਸੋ ਮਾਤਾ ਜੀ ਪਾਣੀ ਲੈ ਕੇ ਗੁਰੂ ਨਾਨਕ ਸਾਹਿਬ ਦੇ ਸਰੀਰ ਨੂੰ ਧੋਂਦੇ ਨੇ। ਮਲ ਕਰ ਮੁਖ ਮੱਜਣ ਕਰਵਾਏ, ਕਹਿਣ ਲੱਗੇ ਮਾਤਾ ਜੀ ਕੀ ਕਰਦੇ ਨੇ, ਆਪਣੇ ਹੱਥਾਂ ਨਾਲ ਪਾਣੀ ਲੈ ਕੇ ਮਲ ਮਲ ਕੇ ਧੋਂਦੇ ਨੇ ਗੁਰੂ ਨਾਨਕ ਸਾਹਿਬ ਨੂੰ, ਚੰਗੀ ਤਰ੍ਹਾਂ ਮਿੱਟੀ ਲਾਉਂਦੇ ਨੇ, ਫਿਰ ਚੱਕ ਕੇ ਪਾਣੀ ਉਹਨਾਂ ਦਾ ਮੂੰਹ ਧੋਂਦੇ ਨੇ, ਚਿਹਰਾ ਧੋਂਦੇ ਨੇ। ਸੋ ਮਾਤਾ ਜੀ ਬੜਾ ਪਿਆਰ ਕਰਦੇ ਨੇ, ਹਾਂਜੀ। ਸੋ ਦੇਖੋ ਅੱਜ ਗੁਰੂ ਪਰਮਾਤਮਾ ਜਿਹੜਾ ਨਿਰਗੁਣ ਸਰੂਪ ਹੈ ਨਾ, ਕਹਿੰਦੇ ਅੱਜ ਉਹਨਾਂ ਨੂੰ ਆਇਆ ਜਾ ਰਿਹਾ। ਦੇਖੋ ਕਿੱਡਾ ਵੱਡਾ ਦ੍ਰਿਸ਼ਟ ਹੈ ਇਹ, ਹਾਂਜੀ। ਅੱਜ ਮਾਤਾ ਜੀ ਉਹਨਾਂ ਨੂੰ ਨੁਹਾ ਰਹੇ ਨੇ ਜਿਹਨੇ ਸਾਰੀ ਦੁਨੀਆਂ ਬਣਾਈ ਹੈ ਜੀ, ਹਾਂਜੀ। ਜਿਹੜਾ ਉਹ ਪਰਮਾਤਮਾ ਦਾ ਰੂਪ ਆ ਨਾ, ਕਹਿੰਦੇ ਕਿ ਅੱਜ ਦੇਖੋ ਇੱਕ ਮਾਤਾ ਦੇ ਜਿਹੜਾ ਹੈ ਮਾਤਾ ਤੋਂ ਆਪਣੇ ਆਪ ਨੂੰ ਧੁਆ ਰਿਹਾ ਹੈ। ਫਿਰ ਪਹੁੰਚ ਸੀ ਅੰਕ ਬੈਸਾਏ, ਕਹਿੰਦੇ ਫਿਰ ਪਹੁੰਚ ਕੇ ਸਰੀਰ ਨੂੰ ਮਾਤਾ ਜੀ ਆਪਣੀ ਗੋਦ ਵਿੱਚ ਬਿਠਾਉਂਦੇ ਨੇ। ਦੋਹਰਾ ਚਗਲੀ ਜੀਨ ਨਵੀਨ ਪੁੰਨ ਪੈਰਾਈ ਤਨਤਾ, ਫਿਰ ਆਪਣੇ ਪੁੱਤਰ ਦੇ ਝੱਗੇ ਕੈਸੇ ਨੇ, ਪੁਸ਼ਾਕਾਂ ਕੈਸੀਆਂ ਨੇ, ਹਾਉ ਆਰ ਦ ਸ਼ਰਟਸ, ਕਹਿੰਦੇ ਵੈਰੀ ਸੋਫਟ, ਹਾਂਜੀ। ਇੱਕ ਤਾਂ ਸੋਫਟ ਆ, ਇੱਕ ਚਗਲੀ ਝੀਲ ਨਵੀਨ, ਕਹਿੰਦੇ ਬਹੁਤ ਬਰੀਕ ਕੱਪੜੇ ਦੀ, ਮਤਲਬ ਕੂਲਿੰਗ ਕੂਲਿੰਗ ਕੱਪੜੇ ਜਿਹੜੇ ਹਨ ਉਹ ਮਾਤਾ ਜੀ ਗੁਰੂ ਨਾਨਕ ਸਾਹਿਬ ਨੂੰ ਪਹਿਰਾਉਂਦੇ ਨੇ, ਕਿਉਂਕਿ ਉਹ ਭੱਜੇ ਫਿਰਦੇ ਨੇ, ਉਹਨਾਂ ਨੂੰ ਗਰਮੀ ਲੱਗਦੀ ਹੈ। ਸੋ ਕਹਿੰਦੇ ਉਹਨਾਂ ਨੂੰ ਬਹੁਤ ਸੋਫਟ ਜਿਹੜਾ ਹੈ ਬਰੀਕ ਕੱਪੜੇ ਉਹਨਾਂ ਨੂੰ ਪਹਿਨਾਉਂਦੇ ਨੇ। ਮੈਕੋ ਪਾਨ ਕਰਾਏ ਕੈ ਪੌਡਾਏ ਕਰ ਮਾਤ, ਫਿਰ ਕਹਿੰਦੇ ਦੁੱਧ ਪਿਲਾਉਂਦੀ ਹੈ ਮਾਤਾ ਜੀ ਉਹਨਾਂ ਨੂੰ ਫੜ ਕੇ ਗੋਦ ਵਿੱਚ ਬਿਠਾ ਕੇ ਦੁੱਧ ਪਿਲਾਉਂਦੀ ਹੈ, ਦੁੱਧ ਪਿਲਾ ਕੇ ਫਿਰ ਕਹਿੰਦੇ ਉਹਨਾਂ ਨੂੰ ਸਵਾਦ ਦਿੰਦੀ ਹੈ, ਹਾਂਜੀ, ਪੰਘੂੜੇ ਵਿੱਚ ਪਾ ਦਿੰਦੀ ਹੈ ਮਾਤਾ ਜੀ, ਤੇ ਫਿਰ ਉਹਨਾਂ ਨੂੰ ਸਵਾਦ ਦੀ ਥੱਪੜ ਕੇ ਚੌਪਈ ਜੁਗਲ ਘੱਟੀ ਪਲਨਾ ਭਰ ਸੋਏ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਕਿੰਨਾ ਚਿਰ ਸੌਂਦੇ ਸਨ, ਕਹਿੰਦੇ ਦੋ ਘੜੀਆਂ, ਹਾਂਜੀ, 24 ਮਿੰਟਸ ਟਾਈਮਸ 2 48 ਮਿੰਟਸ। ਸੋ 48 ਮਿੰਟਸ ਵਾਸਤੇ ਗੁਰੂ ਨਾਨਕ ਸਾਹਿਬ ਜੀ ਸੌਂ ਜਾਂਦੇ ਨੇ, ਹਾਂਜੀ, ਥੋੜਾ ਆਰਾਮ ਕਰਦੇ ਨੇ। ਫਿਰ ਕੀ ਕਰਦੇ ਨੇ, ਜਾਗੇ ਬਹੁਤ ਸੋਚੇਤਨ ਹੋਏ, ਬਸ 48 ਮਿੰਟਸ ਵਾਸਤੇ ਸੌਣਾ, ਉਹ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਜੀ ਉੱਠ ਕੱਢਦੇ ਨੇ। ਲੱਗੇ ਬਾਲ ਲੀਲਾ ਪੁੰਨ ਕਰ, ਹੁਣ ਬਾਲ ਲੀਲਾ ਕਰਨ ਲੱਗੇ, ਹੁਣ ਟੋਟਲ ਬਣ ਗਏ ਜੀ, ਥੋੜੇ ਜਿਹੇ ਵੱਡੇ ਹੋ ਗਏ, ਤੁਰਨ ਲੱਗ ਗਏ ਜੀ, ਹੁਣ ਤੁਰਨਾ ਸ਼ੁਰੂ ਕੀਤਾ ਜੀ ਗੁਰੂ ਨਾਨਕ ਸਾਹਿਬ ਜੀ ਨੇ। ਪਕੜੇ ਪਰ ਨਾ ਹੋਏ ਪਗ ਭਰਨੇ, ਕਹਿ ਲੱਗੇ ਹੌਲੀ ਹੌਲੀ ਫੜ ਫੜ ਕੇ ਗੁਰੂ ਨਾਨਕ ਸਾਹਿਬ ਜੀ ਖੜੇ ਹੁੰਦੇ ਨੇ, ਖੜੇ ਹੋ ਕੇ ਆਪਣੇ ਪੈਰਾਂ ਤੇ ਭਾਰ ਪਾਉਂਦੇ ਨੇ, ਹੁਣ ਖੜਨਾ ਸਿੱਖਦੇ ਨੇ, ਹੀ ਲਹੀ ਇਸ ਲਰਨਿੰਗ ਹਾਊ ਟੂ ਸਟੈਂਡ ਨਾਓ, ਹਾਂਜੀ। ਸੋ ਤੁਰਨਾ ਸਿੱਖਦੇ ਨੇ, ਭਾਇਓ ਚਰਨ ਬਲ ਹੋ ਮੈਂ ਠਾਡੇ, ਕਹਿਣ ਲੱਗੇ ਕੀ ਹੋਇਆ, ਹੌਲੀ ਹੌਲੀ ਉਹਨਾਂ ਦੇ ਜਿਹੜਾ ਹਨ ਪੈਰਾਂ ਤੇ ਭਾਰ ਪੈਣ ਲੱਗ ਗਿਆ ਤੇ ਗੁਰੂ ਨਾਨਕ ਸਾਹਿਬ ਜੀ ਖੜੇ ਹੋਣ ਲੱਗ ਗਏ, ਜਿਹੜਾ ਖੜੇ ਹੋ ਕੇ ਤੁਰਨਾ ਸ਼ੁਰੂ ਕੀਤਾ ਜੀ ਗੁਰੂ ਨਾਨਕ ਸਾਹਿਬ ਜੀ ਨੇ। ਖੇਲੇ ਬਾਲਨ ਮੈਂ ਹਿਤ ਬਾਡੇ, ਹੁਣ ਕੀ ਹੋਇਆ, ਗੁਰੂ ਨਾਨਕ ਸਾਹਿਬ ਜੀ ਹੁਣ ਫਰੈਂਡਾਂ ਨਾਲ ਖੇਡਦੇ ਨੇ, ਬੱਚਿਆਂ ਨਾਲ ਹੁਣ ਖੇਡਣ ਵਾਸਤੇ ਜਾਂਦੇ ਨੇ। ਭੁਖਨ ਸ਼ਬਦ ਪਲਾਵਤ ਹੋਵਤ, ਕਹਿਣ ਲੱਗੇ ਹੁਣ ਗੁਰੂ ਨਾਨਕ ਸਾਹਿਬ ਜੀ ਭੱਜਣਾ ਸ਼ੁਰੂ ਕੀਤਾ ਜੀ, ਹੁਣ ਤੁਰਨਾ ਤਾਂ ਹੋ ਗਿਆ, ਹੁਣ ਭੱਜਣਾ ਸ਼ੁਰੂ ਕੀਤਾ ਜੀ ਗੁਰੂ ਨਾਨਕ ਸਾਹਿਬ ਜੀ, ਹੁਣ ਭੱਜਣ ਲੱਗ ਗਏ। ਜਦੋਂ ਭੱਜਦੇ ਨੇ ਉਹ ਚਾਂਜਰਾਂ ਖੜਕਦੀਆਂ ਨੇ ਜੀ, ਕਹਿੰਦੇ ਬੜੀ ਸੋਹਣੀ ਆਵਾਜ਼ ਵਿੱਚ, ਕਹਿਣਗੇ ਮਹਾਰਾਜ ਤਾਂ ਜਦੋਂ ਭੱਜਦੇ ਆ ਨਾ, ਮਤਲਬ ਇੱਕ ਰਾਗ ਨੂੰ ਪੈਦਾ ਕਰ ਰਹੇ ਆ ਜੀ, ਉਹਨਾਂ ਦੇ ਭੱਜਣ ਵਿੱਚ ਵੀ ਰਾਗ ਨੇ, ਹਾਂਜੀ। ਸੋ ਕਹਿੰਦੇ ਬਹੁਤ ਸੁੰਦਰ ਆਵਾਜ਼ਾਂ ਆਉਂਦੀਆਂ ਨੇ। ਨੈਣ ਛਬੀਲੇ ਛਬ ਸੋ ਹੋ ਜੋਵਤ, ਕਹਿਣਗੇ ਉਹਨਾਂ ਦੇ ਨੈਣ ਛਬੀਲੇ ਨੇ, ਛਬੀਲੇ ਮੀਨਸ ਵੈਰੀ ਜਿਹੜਾ ਹੈ ਬਿਊਟੀਫੁਲ, ਹਾਂਜੀ, ਜਾਂ ਬਹੁਤ ਸੁੰਦਰ ਨੇ, ਜਾਂ ਇਉਂ ਕਹਿ ਲਈਏ ਛਬੀਲੀ ਉਹ ਚੀਜ਼ ਹੈ ਜਿਹੜੀ ਮਨ ਨੂੰ ਮੋਹ ਲੈਂਦੀ ਹੈ, ਮੈਸਮਰਾਈਜ਼ ਕਰ ਦਿੰਦੀ ਹੈ ਦੇਖਣ ਸਾਰ। ਸੋ ਕਹਿੰਦੇ ਉਹਨਾਂ ਦੇ ਨੈਣ ਛਬੀਲੇ ਛਬ ਸੋ ਜੋਵਤ, ਕਹਿਣਗੇ ਬੜੀ ਉਹ ਜਿਹੜੇ ਹੈ ਪ੍ਰੇਸ਼ ਨੂੰ ਪਾਉਂਦੇ ਨੇ, ਬੜੀ ਪ੍ਰੇਸ਼ ਉਹਨਾਂ ਨੂੰ ਲੋਕ ਕਰਦੇ ਨੇ ਦੇਖ ਕੇ, ਕਹਿਣ ਲੱਗੇ ਇੰਨੀ ਸ਼ਬ ਇੰਨੀ ਸੋਭਾ ਉਹ ਪਾਉਂਦੇ ਨੇ। ਬਿਨ ਬੋਲੇ ਨੇ ਆਲਸ ਆਲਸ ਆਮ ਹੈ, ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਇੰਨਾ ਖੇਡਦੇ ਨੇ ਨਾ ਕਿ ਕੀ ਹੁੰਦਾ ਹੈ, ਬਿਨਾਂ ਬੁਲਾਏ ਘਰ ਨੂੰ ਨਹੀਂ ਆਉਂਦੇ, ਕਹਿੰਦੇ ਜੇ ਮਾਤਾ ਜੀ ਸੱਦੇ ਤਾਂ ਵਾਪਸ ਆਉਂਦੇ ਨੇ, ਨਹੀਂ ਤਾਂ ਵਾਪਸ ਨਹੀਂ ਆਉਂਦੇ, ਖੇਡੀ ਜਾਂਦੇ ਨੇ ਸਾਰੀ ਦਿਹਾੜੀ, ਹਾਂਜੀ, ਜਾਂ ਬੱਚਿਆਂ ਨਾਲ ਖੇਡਣ ਲੱਗੇ ਹੋਏ ਨੇ, ਜੇ ਮਾਤਾ ਜੀ ਆਵਾਜ਼ ਨਾ ਮਾਰੇ ਤਾਂ ਗੁਰੂ ਨਾਨਕ ਸਾਹਿਬ ਜੀ ਨੋਟ ਕਮਿੰਗ। ਫਿਰ ਸ਼ਿਸ਼ ਪਸ਼ਚਾਤ ਪਰਪ ਮਹਿਤਾਵ ਹੈ, ਕਹਿਣ ਲੱਗੇ ਇਉਂ ਕਰਕੇ ਜਿਹੜਾ ਹੈ ਸ਼ਿਸ਼ ਪਸ਼ਚਾਤ, ਕਹਿੰਦੇ ਬਾਲਕਾਂ ਜਿਹੜੇ ਬੱਚੇ ਆ ਨਾ ਉਹ ਭੱਜਦੇ ਨੇ ਗਲੀਆਂ ਦੇ ਵਿੱਚ, ਗਲੀਆਂ ਹੁੰਦੀਆਂ ਨਾ ਦੋ ਘਰਾਂ ਦੇ ਵਿਚਾਲੇ, ਰਸਤਾ ਜਿਹੜਾ ਹੁੰਦਾ ਹੈ ਛੋਟਾ ਰਸਤਾ, ਡੰਡੀ ਕਹਿ ਦਈਏ ਜਾਂ ਅੰਗਰੇਜ਼ੀ 'ਚ ਕੀ ਕਹੋਗੇ ਤੁਸੀਂ ਪਾਥਵੇ, ਹੈ ਨਾ। ਸੋ ਛੋਟੀ ਛੋਟੀਆਂ ਗਲੀਆਂ ਵਿੱਚ ਬੱਚਿਆਂ ਦੇ ਪਿੱਛੇ ਭੱਜਦੇ ਨੇ ਜੀ, ਸੋ ਸਾਰੇ ਨਗਰ ਵਿੱਚ ਭੱਜੇ ਫਿਰਦੇ ਨੇ ਜੀ। ਜਨਨੀ ਅਸਨ ਆਕਾਰ ਖੁਹਾਬ ਖੁਹਾਬ ਹੈ, ਕਹਿਣ ਲੱਗੀ ਜਨਨੀ
ਚਲ ਕੇ ਮਾਤਾ ਤ੍ਰਿਪਤਾ ਜੀ ਜੋ ਟਾਈਮ ਹੁੰਦਾ ਖਾਣੇ ਦਾ ਹਕਾਰ ਖਵਾਵੇ ਸੱਦ ਸੱਦ ਕੇ ਫਿਰ ਖਾਣਾ ਖਵਾਉਂਦੇ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਵਾਜਾਂ ਮਾਰ ਮਾਰ ਕੇ ਕਹਿੰਦੇ ਲਾਲ ਜੀ ਆ ਜਾਓ ਖਾਣਾ ਖਾ ਲਓ ਫਿਰ ਵਾਪਸ ਆਉਂਦੇ ਨੇ ਤੇ ਉਹਨਾਂ ਨੂੰ ਬਿਠਾ ਕੇ ਪਿਆਰ ਨਾਲ ਛਕਾਉਂਦੀ ਹੈ ਜੀ ਲੰਗਰ ਨੈ ਅਕਾਤ ਦੇਖਤ ਬਲ ਜਾਵਹਿ ਕਹਿਣ ਲੱਗੇ ਮਾਤਾ ਜੀ ਰੱਜਦੀ ਨੀ ਪੁੱਤਰ ਨੂੰ ਦੇਖ ਦੇਖ ਕੇ ਬਸ ਦੇਖੀ ਜਾਣਾ ਕਹਿੰਦੇ ਮਾਤਾ ਜੀ ਨੂੰ ਰੱਜ ਹੀ ਨਹੀਂ ਆਉਂਦਾ ਦੇਖ ਕੇ ਕਹਿਣਗੇ ਇੰਨਾ ਰੋਜ਼ ਦੇਖਦੀ ਹੈ ਪਰ ਫਿਰ ਵੀ ਭੁੱਖ ਹੁੰਦੀ ਹੈ ਵੀ ਫਿਰ ਦੇਖਾਂ ਕਹਿੰਦੇ ਭੁੱਖ ਮਿੱਟਦੀ ਨਹੀਂ ਮਾਤਾ ਜੀ ਦੀ ਹਾਂਜੀ ਸੋ ਇਹ ਤਾਂ ਹੋਇਆ ਨਾ ਕਿ ਜਿਹੜਾ ਹੈ ਮਾਤਾ ਜੀ ਨੇ ਇੰਨਾ ਪਿਆਰ ਗੁਰੂ ਨਾਨਕ ਸਾਹਿਬ ਨਾਲ ਕੀਤਾ ਜੀ ਦੋਹਰਾ ਦਦ ਔਰ ਔਦਨ ਮਾਤ ਤੇ ਅਰਧਿਕ ਖਾਏ ਪਲਾਏ ਹੁਣ ਦੇਖੋ ਮਾਤਾ ਜੀ ਕੀ ਖਵਾਉਂਦੇ ਸਨ ਜੀ ਗੁਰੂ ਨਾਨਕ ਸਾਹਿਬ ਦੀ ਡਾਇਟ ਕੀ ਸੀਗੀ ਜੀ ਗੁਰੂ ਨਾਨਕ ਸਾਹਿਬ ਜੀ ਦਹੀਂ ਤੇ ਚੌਲ ਦੋ ਚੀਜ਼ਾਂ ਨੂੰ ਮਿਕਸ ਕਰਕੇ ਮਾਤਾ ਜੀ ਗੁਰੂ ਨਾਨਕ ਸਾਹਿਬ ਨੂੰ ਛਕਾਇਆ ਕਰਦੇ ਸੀ ਦੁੱਧ ਕਿ ਜਿਹੜਾ ਦਹੀਂ ਤੇ ਯੋਗਟ ਤੇ ਰਾਈਸ ਇਹ ਦੋ ਚੀਜ਼ਾਂ ਨੂੰ ਮਿਲਾ ਕੇ ਸੋ ਕਹਿੰਦੇ ਦੱਧ ਔਰ ਔਦਨ ਮਾਤ ਤੇ ਅਦਕ ਖਾਏ ਪਲਾਏ ਕਹਿਣ ਲੱਗੇ ਖਾ ਕੇ ਗੁਰੂ ਨਾਨਕ ਸਾਹਿਬ ਨੇ ਜਦੋਂ ਜਿਹੜਾ ਦਹੀਂ ਵੀ ਮੁੱਕ ਗਿਆ ਚੌਲ ਮੁੱਕੇ ਉਹਨਾਂ ਨੇ ਭੱਜ ਜਾਣਾ ਫਿਰ ਭੱਜ ਜਾਂਦੇ ਸਨ ਕੰਟੀਨਿਊਪਲੀ ਫਿਰ ਬਾਲਕ ਲੀਲਾ ਕਰਤ ਸਭ ਅਲੱਖ ਜੋ ਲਖਿਆ ਨਾ ਜਾਏ ਕਹਿਣ ਲੱਗੇ ਜੋ ਪਰਮਾਤਮਾ ਲਖਣ ਤੋਂ ਸਮਝਣ ਤੋਂ ਪਰੇ ਆ ਨਾ ਪਰਮਾਤਮਾ ਕਹਿੰਦੇ ਹੁਣ ਉਹ ਬਾਲਕ ਲੀਲਾ ਕਰ ਰਿਹਾ ਹੈ ਉਹ ਬਾਲਕਾਂ ਦੀਆਂ ਖੇਡਾਂ ਕਰ ਰਿਹਾ ਹੈ ਉਹ ਇੱਕ ਬੱਚਿਆਂ ਦੀ ਖੇਡ ਵਿੱਚ ਪਿਆ ਹੋਇਆ ਹੈ ਹੁਣ ਬੱਚਿਆਂ ਦੀ ਤਰ੍ਹਾਂ ਉਹ ਖੇਡ ਰਿਹਾ ਜੀ ਸੰਸਾਰ ਵਿੱਚ ਭਈ ਲੈ ਕਰ ਕਾਲੂ ਅੰਕ ਦੁਲਾ ਰਹਾ ਕਹਿਣਗੇ ਬਾਬਾ ਮਹਿਤਾ ਕਾਲੂ ਜੀ ਉਹਨਾਂ ਨੂੰ ਆਪਣੇ ਅੰਕ ਆਪਣੇ ਜਿਹੜਾ ਹਨ ਆਪਣੀ ਗੋਦ ਵਿੱਚ ਬਿਠਾਉਂਦੇ ਹਨ ਖਿੱਚ ਕੇ ਬਾਬਤ ਸੁੱਕੋ ਬਦਨ ਨਿਹਾਰ ਹੈ ਤੇ ਫਿਰ ਉਹਨਾਂ ਦਾ ਬਦਨ ਦੇਖਦੇ ਨੇ ਉਹਨਾਂ ਦਾ ਚਿਹਰਾ ਦੇਖ ਕੇ ਬਹੁਤ ਖੁਸ਼ ਹੁੰਦੇ ਨੇ ਬਾਬਾ ਮਹਿਤਾ ਕਾਲੂ ਜੀ ਤਜ ਕਰ ਜਨਕ ਅੰਕ ਕੋ ਜਾਵਹਿ ਫਿਰ ਕੀ ਹੁੰਦਾ ਥੋੜੇ ਚਿਰ ਗੁਰੂ ਨਾਨਕ ਸਾਹਿਬ ਜੀ ਬਹਿ ਜਾਂਦੇ ਨੇ ਫਿਰ ਕੀ ਹੁੰਦਾ ਜਦੋਂ ਥੋੜਾ ਜਿਹਾ ਟਾਈਮ ਹੋ ਜਾਂਦਾ ਫਿਰ ਉਦੋਂ ਹੀ ਉੱਠ ਕੇ ਫਿਰ ਭੱਜ ਜਾਂਦੇ ਨੇ ਖੇਡਣ ਵਾਸਤੇ ਆਪਣੇ ਪਿਤਾ ਦੀ ਗੋਦ ਛੱਡ ਕੇ ਫਿਰ ਭੱਜ ਜਾਂਦੇ ਨੇ ਹਾਂਜੀ ਬੱਚਿਆਂ ਨਾਲ ਖੇਡਣ ਵਾਸਤੇ ਗੱਲ ਬਾਲਨ ਸੋ ਖੇਲ ਮਚਾਵਹਿ ਬਹੁਤ ਖੇਲ ਮਚਾਉਂਦੇ ਨੇ ਜੀ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦੇ ਨੇ ਜੀ ਬੱਚਿਆਂ ਨਾਲ ਦੇਖੋ ਇਹ ਖੇਡਣਾ ਵੀ ਇੱਕ ਗੁਣ ਹੈ ਜੀ ਬਹੁਤ ਵੱਡਾ ਜਿਵੇਂ ਹੁਣ ਦੇਖੋ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਨਾ ਦੋ ਗੁਰੂ ਸਾਹਿਬ ਦੀਆਂ ਦੇ ਖੇਡਾਂ ਨੂੰ ਬਹੁਤ ਡਿਟੇਲ ਨਾਲ ਦੱਸਿਆ ਇੱਕ ਤਾਂ ਗੁਰੂ ਨਾਨਕ ਸਾਹਿਬ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਹਾਂਜੀ ਦੇਖੋ ਨਾ ਜੋ ਮਹਾਰਾਜ ਖੇਡਿਆ ਕਰਦੇ ਸਨ ਨਾ ਹੀ ਪਲੇਸ ਵਿਲ ਹੋਲ ਹਾਰਟਡਲੀ ਇਹ ਚੀਜ਼ ਹੁੰਦੀ ਆ ਜੀ ਜਿਹੜੇ ਅੱਜ ਕੱਲ੍ਹ ਬੱਚਿਆਂ ਕੋਲ ਹੈ ਨਹੀਂ ਜੀ ਹਾਂਜੀ ਬੱਚੇ ਹੋਲ ਹਾਰਟਡਲੀ ਨਹੀਂ ਖੇਡਦੇ ਜੀ ਹਾਂਜੀ ਉਹ ਕੰਪੀਟੀਸ਼ਨ 'ਚ ਪੈ ਜਾਂਦੇ ਨੇ ਉਹ ਇਹ ਦੋ ਹੋਰ ਗੱਲਾਂ 'ਚ ਪੈ ਜਾਂਦੇ ਨੇ ਬੱਚਿਆਂ ਵਿੱਚ ਉਹ ਚੀਜ਼ ਰਹੀ ਨਹੀਂ ਵੀ ਜਿਹੜਾ ਹੋਲ ਹਾਰਟਡਲੀ ਖੇਡਣਾ ਹੋਲ ਹਾਰਟਡਲੀ ਖੇਡਣਾ ਹੁੰਦਾ ਵੀ ਉਹਦੇ 'ਚ ਕੰਪੀਟੀਸ਼ਨ ਕੋਈ ਨਹੀਂ ਗਾ ਫਿਕਰ ਕੋਈ ਨਹੀਂ ਗਾ ਜੋ ਮਾਂ ਨੇ ਆਵਾਜ਼ ਮਾਰ ਲਈ ਉਦੋਂ ਘਰ ਨੂੰ ਮੁੜ ਜਾਓ ਨਹੀਂ ਤਾਂ ਟਾਈਮ ਦੇਖਣ ਦੀ ਕੋਈ ਲੋੜ ਨਹੀਂ ਸੋ ਇਹ ਹੁੰਦਾ ਹੋਲ ਹਾਰਟਡਲੀ ਖੇਡਣਾ ਹਾਂਜੀ ਬਿਲਕੁਲ ਜਿਹੜਾ ਹੈ ਪੂਰੇ ਹੀ ਖੇਡੋ ਜੇ ਖੇਡਣਾ ਹੈ ਅੱਜ ਇਹ ਚੀਜ਼ ਨਾ ਸਾਰਿਆਂ ਵਿੱਚੋਂ ਚਲੀ ਗਈਆਂ ਬੱਚੇ ਹੈਂਡਫੋਨ ਨੂੰ ਤਾਂ ਹੋਲ ਹਾਰਟਡਲੀ ਖੇਡਦੇ ਨੇ ਦੇਖਦੇ ਨੇ ਹਾਂਜੀ ਟੈਲੀਫੋਨ ਲੈਣ ਵਾਸਤੇ ਰੋਣਾ ਪਿੱਟਣਾ ਕਰਦੇ ਨੇ ਹਾਂਜੀ ਪਰ ਬਾਹਰ ਜਾ ਕੇ ਖੇਡਣਾ ਦੇ ਡੋਂਟ ਵਾਂਟ ਟੂ ਡੂ ਇਟ ਹੈ ਨਾ ਸੋ ਇਟਸ ਟੇਕਿੰਗ ਲੋਟ ਆਫ ਐਫਰਟ ਹੋ ਜਾਂਦੀ ਹੈ ਸੋ ਉਹਦੇ ਵਿੱਚ ਕੀ ਆ ਮਹਾਰਾਜ ਦੀਆਂ ਖੇਡਾਂ ਤੋਂ ਨਾ ਇਹ ਮਹਿਸੂਸ ਹੁੰਦਾ ਹੈ ਦੈਟ ਹੀ ਪਲੇਸ ਵੈਨ ਹੀ ਪਲੇਸ ਹੀ ਰੀਲੀ ਪਲੇਸ ਹਾਂਜੀ ਫਿਰ ਸੁੰਦਰਤਾ ਮੰਦਰ ਮੁਖ ਹੇਰ ਹੈ ਕਹਿਣ ਲੱਗੇ ਸੁੰਦਰਤਾ ਮੰਦਰ ਮੁਖ ਹੇਰ ਹੈ ਕਹਿਣ ਲੱਗੇ ਜਦੋਂ ਖੇਡਦੇ ਆ ਨਾ ਲੋਕ ਲੰਘਦੇ ਦੇਖਦੇ ਨੇ ਕੀ ਦੇਖਦੇ ਨੇ ਕਹਿੰਦੇ ਸੁੰਦਰਤਾ ਕਹਿੰਦੇ ਸੁੰਦਰਤਾ ਦਾ ਮੰਦਰ ਆ ਹੀ ਦਾ ਪੈਲਸ ਆਫ ਜਿਹੜਾ ਹੈ ਕੀ ਕਹੋਗੇ ਸੁੰਦਰਤਾ ਨੂੰ ਹਾਂ ਬਿਊਟੀ ਦਾ ਪੈਲਸ ਆਫ ਬਿਊਟੀ ਹੈ ਗੁਰੂ ਨਾਨਕ ਸਾਹਿਬ ਐਸੇ ਨੇ ਜੋ ਦੇਖਦੇ ਨਾ ਦੇਖਦੇ ਹੀ ਰਹਿ ਜਾਂਦੇ ਉੱਥੇ ਖੜ ਖੜ ਕੇ ਫਿਰ ਦੇਖਦੇ ਨੇ ਨਰ ਨਾਰੀ ਜਾਵਤ ਮਗ ਜੋ ਵੀ ਰਾਹ ਵਿੱਚ ਤੁਰਿਆ ਜਾਂਦਾ ਨਾ ਜੇ ਕਿਤੇ ਗੁਰੂ ਨਾਨਕ ਸਾਹਿਬ ਨੂੰ ਦੇਖ ਲੈਣ ਬੋਲੇ ਬੋਲ ਬੁਲਾਵਹਿ ਬਚਨ ਫਿਰ ਉਹਨਾਂ ਦੇ ਬਚਨ ਜਦੋਂ ਬੋਲਦੇ ਨੇ ਬੱਚਿਆਂ ਦੇ ਨਾਲ ਜੋ ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਨੇ ਉਹਨਾਂ ਦੇ ਬੋਲ ਸੁਣ ਕੇ ਨਾ ਬੰਦਾ ਖਿੱਚਿਆ ਜਾਂਦਾ ਉਸੇ ਵੇਲੇ ਖੜ ਜਾਂਦਾ ਜੀ ਉੱਥੇ ਫਿਰ ਗਿਰਾ ਮਾਦਰੀ ਕੀ ਚੰਨ ਰਚਨਾ ਕਹਿਣ ਲੱਗੇ ਇਉਂ ਕਰਕੇ ਕਹਿ ਲਈਏ ਵੀ ਉਹਨਾਂ ਦੇ ਬਚਨ ਜਿਹੜੀ ਨਾ ਕੰਪਲੀਟਲੀ ਸ਼ੂਗਰ ਆ ਜੀ ਐਨ ਸ਼ੂਗਰ ਆ ਜੀ ਬੰਦਾ ਜਿਹੜਾ ਮਹਾਰਾਜ ਦੇ ਬਚਨ ਸੁਣਿਆ ਉਹਨੂੰ ਖੰਡ ਖਾਣ ਦੀ ਕੋਈ ਲੋੜ ਨਹੀਂ ਸੋ ਯੂ ਓਨਟ ਗੈਟ ਡਾਇਬਟੀਜ਼ ਹਾਂਜੀ ਤਾਂ ਹੀ ਗੁਰਬਾਣੀ ਬਹੁਤੀ ਸੁਣਿਆ ਕਰੋ ਤਾਂ ਕਰਕੇ ਮਿੱਠਾ ਪੂਰਾ ਹੋ ਜਾਇਆ ਕਰੇ ਅਤੇ ਖਾਣੇ ਵਿੱਚੋਂ ਮਿਠਾਸ ਘਟਾ ਦਿਉ ਹੈ ਨਾ ਤੁਹਾਨੂੰ ਹਰ ਇੱਕ ਚੀਜ਼ ਮਿੱਠੀ ਲੱਗੇਗੀ ਹੈ ਨਾ ਸੋ ਦੈਟਸ ਹਾਊ ਯੂ ਕੰਟਰੋਲ ਯੋਰ ਡਾਇਬਟੀਜ਼ ਮਹਾਰਾਜ ਨੇ ਇਹ ਤਾਂ ਪਹਿਲਾਂ ਹੀ ਦੇ ਦਿੱਤਾ ਹਾਂਜੀ ਦੇਖੋ ਹੁਣ ਮਹਾਰਾਜ ਦੀ ਜਿਹੜੀ ਬਾਣੀ ਕੋਈ ਸੁਣ ਲੈਂਦਾ ਸੀ ਨਾ ਉਹਨੂੰ ਤਾਂ ਉਹਦੇ ਅੰਦਰੇ ਮਿਠਾਸ ਪੈਦਾ ਹੋ ਜਾਂਦੀ ਸੀ ਸੋ ਦੇ ਡੋਂਟ ਨੀਡ ਅ ਫਿਜ਼ੀਕਲ ਸਵੀਟ ਟੂ ਸਵੀਟਨ ਦਿਆ ਲਾਈਫ ਦਿਆ ਲਾਈਫ ਵਿਲ ਬੀ ਸਵੀਟਨ ਬਾਈ ਮਹਾਰਾਜ ਦੇ ਬਚਨ ਉਹਨਾਂ ਦੇ ਬਚਨਾਂ ਦੇ ਨਾਲ ਹੀ ਮਿਠਾਸ ਪੈਦਾ ਹੋ ਜਾਂਦੀ ਹੈ ਫਿਰ ਕਹੇ ਪਰਸਪਰ ਲੋਕ ਲੁਗਾਏ ਕਹਿੰਦੇ ਲੋਕ ਆਪਸ ਵਿੱਚ ਇਸਤਰੀ ਪੁਰਖ ਸਮੇਂ ਗੱਲਾਂ ਕਰਦੇ ਨੇ ਗੁਰੂ ਨਾਨਕ ਸਾਹਿਬ ਦੇ ਬਚਨ ਸੁਣ ਕੇ ਜਿਵੇਂ ਉਹ ਬੱਚਿਆਂ ਨਾਲ ਗੱਲਾਂ ਕਰਦੇ ਨੇ ਤੇ ਉਹਨਾਂ ਦਾ ਚਿਹਰਾ ਦੇਖ ਕੇ ਕਾਲੂ ਭਾਗ ਕਹਿਣਗੇ ਬਾਬਾ ਮਹਿਤਾ ਕਾਲੂ ਜੀ ਦੇ ਭਾਗ ਬਹੁਤ ਵੱਡੇ ਨੇ ਹੀ ਸੋ ਵੈਰੀ ਲੱਕੀ ਪਰਸਨ ਨੋ ਹੀ ਸੋ ਵੈਰੀ ਫੋਰਚੂਨੇਟ ਪਰਸਨ ਕਿਉਂ ਜਿਸ ਆਵਾਸ ਸੁਧ ਅਸ ਉਪਜਿਓ ਜਿਹਦੇ ਘਰ 'ਚ ਐਸਾ ਪੁੱਤਰ ਜੰਮਿਆ ਕਿੰਨਾ ਪਿਆਰਾ ਪੁੱਤਰ ਹੈ
ਸਾਰਿਆਂ ਨੂੰ ਚੰਗਾ ਲੱਗਦਾ। ਕਹਿੰਦੇ ਇੰਨਾ ਪਿਆਰਾ ਪੁੱਤਰ ਇਹਨਾਂ ਦੇ ਘਰ ਚ ਜੰਮਿਆ। ਕਹਿੰਦੇ ਬਹੁਤ ਵੱਡੇ ਭਾਗ ਨੇ ਉਹਨਾਂ ਦੇ। ਸਭ ਵਿਧ ਸੋਨੇ ਹਾਲ ਭਵ ਪਏ। ਕਹਿਣਗੇ ਜਗਤ ਵਿੱਚ, ਕਹਿਣ ਲੱਗੇ ਸਭ ਵਿਧ, ਕਹਿੰਦੇ ਸਾਡੇ ਵਾਸਤੇ ਤਾਂ ਮੈਂ ਬਾਬਾ ਮਹਿਤਾ ਕਾਲੂ ਨੂੰ ਸਭ ਕੁਝ ਮਿਲ ਗਿਆ ਜਿਹਨੂੰ ਐਸਾ ਬੱਚਾ ਮਿਲ ਗਿਆ, ਕਿਉਂਕਿ ਬੱਚਾ ਉਹ ਚੀਜ਼ ਹੈ ਜਿਹੜਾ ਸਿਰਫ ਪਰਮਾਤਮਾ ਦਿੰਦਾ। ਦੇਖੋ ਨਾ, ਹਰ ਇੱਕ ਚੀਜ਼ ਤੁਸੀਂ ਖਰੀਦ ਸਕਦੇ ਹੋ, ਪਰ ਐਸਾ ਜਿਹੜਾ ਜਿਹੜੇ ਐਸਾ ਜਿਹੜੀ ਕਿਰਪਾ ਹੋਣੀ ਹੈ ਨਾ, ਜਿਹੜਾ ਪਰਮਾਤਮਾ ਨੇ ਉਹਨਾਂ ਦੇ ਘਰ 'ਚ ਜਨਮ ਲਿਆ ਨਾ, ਇਹ ਤੁਸੀਂ ਖਰੀਦ ਨਹੀਂ ਸਕਦੇ। ਯੂ ਕੈਨ ਨੋਟ ਬਾਏ ਦਿਸ, ਹੈ ਨਾ, ਇਹ ਨਹੀਂ ਚੀਜ਼ ਹੋ ਸਕਦੇ। ਹਾਂਜੀ, ਕਹਿੰਦੇ ਬੱਚਾ ਜਿਹੜਾ ਇਹਨਾਂ ਦੇ ਘਰ ਵਿੱਚ ਦਿੱਤਾ ਨਾ ਪਰਮਾਤਮਾ ਨੇ, ਇਹ ਤੋਂ ਵੱਡੀ ਜਿਹੜਾ ਹੈ ਹੋਰ ਕੀ ਦਾਤ ਕਿਸੇ ਨੂੰ ਮਿਲ ਸਕਦੀ ਹੈ? ਵਟ ਐਲਸ ਅ ਪਰਸਨ ਕੈਨ ਆਸਕ ਫੋਰ? ਫਿਰ ਦੋਹਰਾ ਸਭੈ ਸੁਭਾਵਕ ਪ੍ਰੇਮ ਮਨ ਕਰ ਹੈ ਬਦਨ ਨਿਹਾਰ। ਕਹਿੰਦੇ ਸੁਭਾਵਕ ਔਰ ਨੈਚੁਰਲੀ ਹਰ ਇੱਕ ਬੰਦਾ ਗੁਰੂ ਨਾਨਕ ਸਾਹਿਬ ਨਾਲ ਪਿਆਰ ਕਰਦਾ, ਉਹਨਾਂ ਨੂੰ ਦੇਖ ਕੇ, ਉਹਨਾਂ ਦੇ ਬਚਨ ਸੁਣ ਕੇ ਉਹਨਾਂ ਨਾਲ ਆਟੋਮੈਟਿਕਲੀ ਪਿਆਰ ਹੋ ਜਾਂਦਾ ਹੈ ਅਤੇ ਉਹਨਾਂ ਨਾਲ ਇੱਕ ਲਿੰਕ ਬਣ ਜਾਂਦੀ ਹੈ। ਐਵਰੀਵਨ ਫੀਲ ਦੈਟ ਦੇ ਆਰ ਰਿਲੇਟਡ ਟੂ ਗੁਰੂ ਨਾਨਕ ਸਾਹਿਬ ਜੀ। ਦੇਖੋ, ਦੈਟ ਇਜ਼ ਵਟ ਪਰਮਾਤਮਾ ਇਜ਼। ਸੀ, ਵੀ ਕੈਨ ਹੈਵ ਅ ਚੋਇਸ ਟੂ ਹੂ ਵੀ ਵਾਂਟ ਟੂ ਰਿਲੇਟ ਅਵਰ ਸੈਲਫ ਵਿਦ, ਪਰ ਪਰਮਾਤਮਾ ਇਜ਼ ਰਿਲੇਟਡ ਟੂ ਐਵਰੀ ਵਨ ਆਫ ਅਸ। ਸੋ ਪਰਮਾਤਮਾ ਤਾਂ ਸਾਰੇ ਦੇ ਨਾਲ ਨੇੜੇ ਹੈ। ਕਹਿਣ ਲੱਗੇ ਇਸ ਕਰਕੇ ਗੁਰੂ ਨਾਨਕ ਸਭ ਨੂੰ ਖਿੱਚ ਲੈਂਦਾ ਹੈ। ਹਰ ਕੋਈ ਇਹ ਮਹਿਸੂਸ ਕਰਦਾ ਹੈ ਕਿ ਗੁਰੂ ਨਾਨਕ ਆਪਣਾ, ਹਿਸ ਆਵਸ, ਹਿਸ ਮਾਈਂਡ। ਸੋ ਹਰ ਗੁਰ ਇਹ ਜਿਹੜਾ ਹੈ ਉਹਨਾਂ ਦੇ ਮਨ ਵਿੱਚ ਇੱਛਾ ਪੈਦਾ ਹੁੰਦੀ ਹੈ। ਫਿਰ ਜੈਸੇ ਜਾਤ ਸਮੁੰਦਰ ਮਹਿ ਸਭ ਸਰਤਾ ਕੋ ਬਾਹਰ। ਦੇਖੋ ਐਗਜ਼ਾਮਪਲ ਭਾਈ ਸੰਤੋਖ ਸਿੰਘ ਜੀ ਕੀ ਦਿੰਦੇ ਨੇ, ਕਹਿੰਦੇ ਮੈਂ ਸਾਰੀਆਂ ਨਦੀਆਂ ਸਮੁੰਦਰ ਵਿੱਚ ਜਾਂਦੀਆਂ ਨੇ। ਹਰ ਇੱਕ ਦੇ ਮਨ 'ਚ ਜਿਹੜਾ ਪ੍ਰੇਮ ਉੱਠਣਾ ਹੈ ਨਾ, ਪ੍ਰੇਮ ਦੀ ਨਦੀ ਜਿਹੜੀ ਹਰ ਇੱਕ ਦੇ ਵਿੱਚ ਉੱਠੇਗੀ ਨਾ, ਉਹ ਸਮੁੰਦਰ 'ਚ ਹੀ ਜਾਏਗੀ। ਸਮੁੰਦਰ ਕੀ ਆ? ਪਰਮਾਤਮਾ। ਹਰ ਇੱਕ ਨੇ ਉੱਥੇ ਹੀ ਜਾਣਾ। ਸੀ, ਲਵ ਹੈਜ਼ ਓਨਲੀ ਵਨ ਪਲੇਸ ਟੂ ਫਲੋ, ਦੈਟ ਇਜ਼ ਪਰਮਾਤਮਾ। ਤਾਂ ਹੀ ਮਹਾਰਾਜ ਕਹਿੰਦਾ ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਾਪਾਇਓ। ਦੇਖੋ, ਕਵੀ ਸੰਤੋਖ ਸਿੰਘ ਜੀ ਜਦੋਂ ਆਪਾਂ ਪੜ੍ਹਦੇ ਹਾਂ ਨਾ ਇਹ ਕਥਾ ਨੂੰ, ਇਹਦੇ ਵਿੱਚ ਗੁਰਬਾਣੀ ਦੇ ਅਰਥਾਂ ਦਾ ਵੀ ਪਤਾ ਲੱਗਦਾ ਵੀ ਪ੍ਰੇਮ ਕੀ ਹੈ। ਕਹਿੰਦੇ ਕਿ ਪ੍ਰੇਮ ਭਾਵੇਂ ਕਿੰਨਾ ਮਰਜ਼ੀ ਤੁਹਾਡੇ ਵਿੱਚ ਹੋਵੇ, ਉਹਨੇ ਜਾਣਾ ਸਿਰਫ ਇੱਕ ਥਾਂ 'ਤੇ ਉਹਨੇ ਟਿਕਣਾ, ਪਰਮਾਤਮਾ ਵਿੱਚ। ਦੈਟ ਇਜ਼ ਵੈ ਦ ਪ੍ਰੇਮ ਵਿਲ ਗੋ ਐਂਡ ਬਿਕਮ ਵਨ ਵਿਦ ਓਨਲੀ ਗੋਡ। ਦੇਖੋ, ਹੁਣ ਭਾਵੇਂ ਬੰਦੇ ਨੂੰ ਆਪਸ ਵਿੱਚ ਪ੍ਰੇਮ ਹੋਵੇ ਦੋ ਬੰਦਿਆਂ ਦਾ, ਜਾਂ ਜਿਹੜਾ ਹੈ ਆਪਸ ਵਿੱਚ ਰਿਸ਼ਤੇਦਾਰਾਂ ਦਾ, ਜਾਂ ਕਿਵੇਂ ਵੀ ਮਰਜ਼ੀ ਪ੍ਰੇਮ ਹੋਵੇ, ਦ ਪ੍ਰੇਮ ਵਿਲ ਓਨਲੀ ਗੋ ਐਂਡ ਮਰਜ ਵਿਦ ਪਰਮਾਤਮਾ। That is all. ਜੇ ਉਹ ਪ੍ਰੇਮ ਅੱਧੇ ਰਾਹ 'ਚ ਰਹਿ ਗਿਆ, ਸਮੁੰਦਰ ਤੱਕ ਨਾ ਪਹੁੰਚਿਆ, ਫਿਰ ਗੱਲ ਵੱਖਰੀ ਰਹੇਗੀ। ਪ੍ਰੇਮ ਨੇ ਸਿਰਫ ਇੱਕ ਥਾਂ 'ਤੇ ਟਿਕਣਾ, ਬਿਕੋਜ਼ ਪ੍ਰੇਮ ਇਜ਼ ਅ ਵੈਰੀ ਪਾਵਰਫੁਲ ਐਨਰਜੀ ਹੈ, ਬਹੁਤ ਪਾਵਰਫੁਲ ਲਿੰਕ ਆ ਇੱਕ ਬੰਦੇ ਦਾ ਅਤੇ ਕਿਸੇ ਨਾਲ ਵੀ। ਸੋ ਇਹ ਪ੍ਰੇਮ ਜਿਹੜਾ ਹੈ ਇਹ ਸਿਰਫ ਪਰਮਾਤਮਾ ਵਿੱਚ ਹੀ ਜਾ ਕੇ ਟਿਕੇਗਾ। ਸੋ ਜਿਹਦੇ ਨਾਲ ਤੁਹਾਨੂੰ ਪ੍ਰੇਮ ਹੈ, ਜੇ ਉਹ ਚੀਜ਼ ਪਰਮਾਤਮਾ ਬਣ ਜਾਵੇ ਨਾ ਤੁਹਾਡੇ ਵੱਲ, ਫਿਰ ਪ੍ਰੇਮ ਟਿਕ ਜਾਂਦਾ, ਅਦਰਵਾਇਸ ਪ੍ਰੇਮ ਟਿਕਦਾ ਨਹੀਂ। ਇਹ ਪ੍ਰੇਮ ਜਿਹੜਾ ਹੈ ਨਾ, ਅੱਜ ਏ ਨਾਲ ਹੋ ਗਿਆ ਬਲਕਿ ਬੀ ਨਾਲ ਹੋ ਜਾਣਾ, ਬੀ ਤੋਂ ਸੀ ਨਾਲ ਹੋ ਜਾਣਾ, ਸੀ ਤੋਂ ਡੀ ਨਾਲ ਹੋ ਜਾਣਾ। ਸੀ, ਦ ਪ੍ਰੇਮ ਚੇਂਜ ਇਟਸ ਸਪੋਟਸ ਐਵਰੀ ਟਾਈਮ ਇਨ ਲਾਈਫ, ਪਰ ਜਿਹੜਾ ਪ੍ਰੇਮ ਜਿਹੜਾ ਹੈ ਇਹ ਬਦਲਦਾ ਰਹੇਗਾ ਜਦੋਂ ਤੱਕ ਇਹ ਸਮੁੰਦਰ ਤੱਕ ਨਹੀਂ ਪਹੁੰਚਦਾ, ਪਰਮਾਤਮਾ ਤੱਕ ਨਹੀਂ ਪਹੁੰਚਦਾ। ਫਿਰ ਚੌਪਈ ਚੱਕ ਚਕੋਰ ਲੋਕਨ ਕੇ ਬ੍ਰਿੰਦਾ। ਹਾਂ, ਕਹਿਣ ਲੱਗੇ ਦੇਖੋ ਗੁਰੂ ਨਾਨਕ ਸਾਹਿਬ ਜੀ ਕੈਸੇ ਨੇ। ਦੇਖੋ, ਇੱਕ ਹੋਰ ਬੜਾ ਸੋਹਣਾ ਐਗਜ਼ਾਮਪਲ ਬਣਾਇਆ ਕਵੀ ਸੰਤੋਖ ਸਿੰਘ ਜੀ। ਕਹਿੰਦੇ ਚੱਕ, ਕਹਿੰਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਜੇ ਨੇਤਰ ਆ ਨਾ, ਚਕੋਰ ਵਰਗੇ ਨੇ। ਹੁਣ ਚਕੋਰ ਕੀ ਹੈ? ਇਹਨੂੰ ਕਹਿੰਦੇ ਹਨ ਪਹਾੜੀ ਤਿੱਤਰ, ਜੇ ਪਹਾੜੀ ਤਿੱਤਰ ਕਿਹਾ ਜਾਂਦਾ, ਇੱਕ ਬਰਡ ਹੈ ਜਿਹਨੂੰ ਗ੍ਰੀਕ ਪੈਟਰੀਚ ਵੀ ਕਹਿੰਦੇ ਹਨ। ਇਹ ਜਿਹੜੀ ਚਿੜੀ ਹੈ ਨਾ, ਕਹਿੰਦੇ ਇਹਨੂੰ ਜਿਹੜਾ ਹੈ ਇਹਦੇ ਵੀ ਇੱਕ ਸਪੈਸ਼ਲਿਟੀ ਹੈ। ਦੇਖੋ ਕਵੀ ਸੰਤੋਖ ਸਿੰਘ ਦਾ ਪਹਿਲਾਂ ਇਹ ਸ਼ਬਦ ਸੁਣ ਲਓ, ਚੱਕ ਚਕੋਰ ਬਿਲੋਕਨ ਕੇ ਬ੍ਰਿੰਦਾ। ਕਹਿਣਗੇ ਲੋਕਾਂ ਦੇ ਸਾਰੇ ਜਿਹੜੇ ਹਨ ਦੁੱਖ ਗੁਰੂ ਨਾਨਕ ਸਾਹਿਬ ਨੂੰ ਦੇਖ ਕੇ ਦੂਰ ਹੋ ਜਾਂਦੇ ਨੇ। ਕਿਵੇਂ? ਓਕੇ, ਹੁਣ ਚਕੋਰ ਜਿਹੜਾ ਹੈ ਨਾ, ਕਹਿੰਦੇ ਪੁਰਾਣੇ ਸਮੇਂ 'ਚ ਰਾਜੇ ਆਪਣੇ ਘਰ ਵਿੱਚ ਪਾਲਿਆ ਕਰਦੇ ਸੀਗੇ, ਇਹ ਤਿੱਤਰ ਨੂੰ ਉਹ ਪਾਲਣਾ ਕਰਦੇ ਸੀ, ਆਪਣੇ ਘਰ ਵਿੱਚ ਰੱਖਦੇ ਸੀ। ਇੱਕ ਫੰਕਸ਼ਨ ਹੁੰਦਾ ਸੀ ਇਹ ਚਕੋਰ ਦਾ, ਜਦੋਂ ਵੀ ਰਾਜੇ ਨੇ ਖਾਣਾ ਹੈ ਨਾ, ਜਦੋਂ ਖਾਣਾ ਖਾਏਗਾ ਨਾ, ਉਹਨੇ ਕੀ ਕਰਨਾ, ਉਹ ਖਾਣਾ ਇਹ ਚਕੋਰ ਦੇ ਸਾਹਮਣੇ ਰੱਖ ਦੇਣਾ। ਚਕੋਰ ਨੇ ਇਹਦੇ ਖਾਣੇ ਵੱਲ ਦੇਖਣਾ, ਜੇ ਇਹ ਖਾਣੇ ਵਿੱਚ ਜ਼ਹਿਰ ਹੋਵੇ ਨਾ, ਕਿਸੇ ਨੇ ਜ਼ਹਿਰ ਜਾਂ ਪੋਇਜ਼ਨ ਪਾਈ ਹੋਵੇ, ਉਹ ਚਕੋਰ ਨੇ ਦੇਖਣ ਸਾਰ ਹੈ, ਉਹਨੇ ਜਦੋਂ ਦੇਖਣਾ ਉਹਦੀਆਂ ਅੱਖਾਂ ਲਾਲ ਹੋ ਜਾਣੀਆਂ, ਅਤੇ ਉਹ ਚਕੋਰ ਮਰ ਜਾਂਦਾ ਸੀ ਵਿਦਆਊਟ ਈਟਿੰਗ ਹੈ ਨਾ। ਉਹ ਚਕੋਰ ਨੇ ਜੇ ਜ਼ਹਿਰ ਪਾਈ ਹੋਵੇ, ਉਹਨੇ ਦੇਖ ਕੇ ਉਹਦੀਆਂ ਅੱਖਾਂ ਲਾਲ ਹੋ ਜਾਣ ਅਤੇ ਉਹਨੇ ਮਰ ਜਾਣਾ। ਦੈਟ ਮੀਨਸ ਦ ਕਿੰਗ ਵੱਲੋਂ ਇਹ ਖਾਣੇ 'ਚ ਜ਼ਹਿਰ। ਸੋ ਉਹ ਤਿੱਤਰ ਦੇ ਮੂਹਰੇ ਕਿਉਂ ਰੱਖਦੇ ਸੀਗੇ? ਕਿਉਂਕਿ ਉਹ ਦੇਖਦੇ ਸੀਗੇ ਵੀ ਜੇ ਉਹ ਨਾ ਮਰਿਆ, ਉਹਦੀਆਂ ਅੱਖਾਂ ਲਾਲ ਨਾ ਹੋਈਆਂ, ਦੈਟ ਮੀਨਸ ਸੇਫ ਟੂ ਈਟ। ਉਹ ਇਉਂ ਖਾਣਾ ਚੈੱਕ ਕਰਦੇ ਹੁੰਦੇ ਸੀ। ਹੁਣ ਦੇਖੋ ਕਵੀ ਸੰਤੋਖ ਸਿੰਘ ਜੀ ਉਹ ਐਗਜ਼ਾਮਪਲ ਲੈ ਕੇ ਕਹਿੰਦੇ ਚੱਕ ਚਕੋਰ ਲੋਚਨ ਕੇ ਬ੍ਰਿੰਦਾ। ਕਹਿੰਦੇ ਕਿ ਸਾਰੇ ਲੋਕਾਂ ਦੇ ਜਿਵੇਂ ਚਕੋਰ ਅੱਖਾਂ ਲਾਲ ਕਰਕੇ ਉਹਨੂੰ ਦਿਖਾ ਦਿੰਦਾ ਹੈ ਵੀ ਤੇਰੇ ਵਿੱਚ ਕੀ ਹੈ, ਖਾਣੇ ਵਿੱਚ ਕੀ ਹੈ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਿਹੜੀਆਂ ਅੱਖਾਂ ਨੇ ਐਸੀਆਂ ਨੇ ਜਿਹੜੇ ਕਿ
ਪਾਪਾਂ ਨੂੰ ਨਾਸ਼ ਕਰ ਦਿੰਦੀਆਂ ਨੇ। ਜਿਵੇਂ ਚਕੋਰ ਖਾਣੇ ਦੇ ਜ਼ਹਿਰ ਦਿਖਾ ਦਿੰਦਾ ਹੈ, ਗੁਰੂ ਨਾਨਕ ਸਾਹਿਬ ਤਾਂ ਉਹਨਾਂ ਦੀ ਜ਼ਹਿਰ ਨੂੰ ਖਤਮ ਕਰ ਦਿੰਦੇ ਨੇ। ਦੇਖ ਕਰਕੇ ਚੰਦਰ ਬਦਨ ਦ੍ਰਿਸ਼ ਆਨੰਦ ਕੰਦਾ, ਕਹਿਣਗੇ ਮੁੱਖ ਮਹਾਰਾਜ ਦਾ ਚੰਦਰਮਾ ਵੱਤ ਹੈ, ਕਹਿਣਗੇ ਐਸਾ ਜਿਹੜਾ ਆਨੰਦ ਕੰਦਾ ਆਨੰਦ ਨੂੰ ਦੇਣ ਵਾਲਾ ਹੈ। ਯੂ ਸੀ ਹਾਊ ਦ ਪੋਇਟਰੀ ਗੋਸ, ਕਿੰਨੀ ਸੁੰਦਰ ਇਹ ਪੋਇਟਰੀ ਲਿਖੀ ਆ ਕਵੀ ਸੰਤੋਖ ਸਿੰਘ ਜੀ ਨੇ, ਕਮਾਲ ਕਰਤੇ। ਜਿਹੜੇ ਜਿਹੜੇ ਐਗਜ਼ਾਮਪਲਸ ਲੈ ਕੇ ਉਹ ਐਗਜ਼ਾਮਪਲਸ ਨੂੰ ਕਿਵੇਂ ਰਿਐਲਿਟੀ ਨਾਲ ਜੋੜਦੇ ਨੇ, ਫਿਰ ਕਹਿੰਦੇ ਦੇਖੋ ਚੰਦਰ ਬਦਨ ਦ੍ਰਿਸ਼ਾ ਆਨੰਦ ਕੰਦਾ, ਕਹਿਣਗੇ ਆਨੰਦ ਨੂੰ ਦੇਣ ਵਾਲੇ। ਆਨੰਦ ਕਿਵੇਂ ਹੋਏਗਾ? ਜੇ ਅੰਦਰੋਂ ਪਾਪ ਖਤਮ ਹੋਣਗੇ ਨਾ, ਘਰ ਸਾਫ਼ ਤਾਂ ਹੋਊਗਾ ਜੇ ਜਿਹੜਾ ਕਚਰਾ ਬਾਹਰ ਜਾਏਗਾ ਨਾ। ਯੂ ਕੈਨ ਬੀ ਓਨਲੀ ਕਲੀਨ ਵੈਨ ਯੋਰ ਡਰਟ ਇਜ਼ ਵਾਸ਼ਡ ਆਫ, ਸਿੰਪਲ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅੰਦਰੋਂ ਜਿਹੜੇ ਹਨ ਸਾਰੇ ਪਾਪ ਦੂਰ ਕਰਕੇ ਫਿਰ ਆਨੰਦ ਆਪਣੇ ਆਪ ਪੈਦਾ ਹੋ ਜਾਂਦਾ ਹੈ। ਸੁੰਦਰ ਰੂਪ ਹੇਰ ਰੱਬ ਨਿਆਏ, ਕਹਿਣ ਲੱਗੇ ਦੇਖੋ ਸੁੰਦਰ ਰੂਪ ਮਹਾਰਾਜ ਦਾ ਇੰਨਾ ਸੁੰਦਰ ਰੂਪ ਹੈ, ਵੇਖ ਕੇ ਕਹਿੰਦੇ ਸੂਰਜ ਦੀ ਤਰ੍ਹਾਂ ਕੀ ਹੁੰਦਾ ਹੈ, ਜਨ ਅਰਬਿੰਦ ਬਦਨ ਬਿਗਸਾ, ਜਿਵੇਂ ਕਬਲ ਫੁੱਲ ਖਿੜਦਾ ਹੈ। ਕਹਿੰਦੇ ਦੁਨੀਆਂ ਅੱਗੇ ਹਨ, ਲੋਕਾਂ ਦੇ ਮਨ ਖਿੜ ਜਾਂਦੇ ਨੇ, ਮਨ ਵਿੱਚ ਖੁਸ਼ੀਆਂ ਪੈਦਾ ਹੋ ਜਾਂਦੀਆਂ ਨੇ। ਘੰਟਕ ਜੋ ਸੁਣ ਕੇ ਬਰਬਾਨੀ, ਹਾਂ ਕਹਿਣ ਲੱਗੇ ਜਿਵੇਂ ਕੰਡੇ ਹੇੜੀ ਦੀ ਸ਼ਬਦ ਸੁਣ ਕੇ ਡਿਓ ਭੱਜਿਆ ਜਾਂਦਾ, ਵੀ ਉਹ ਖਿੱਚਿਆ ਜਾਂਦਾ, ਉਹ ਆ ਜਾਂਦਾ ਜੀ ਨੇੜੇ ਸੁਣਨ ਵਾਸਤੇ ਉਹ ਕੰਡੇ ਹੇੜੇ ਦੇ ਸ਼ਬਦ ਨੂੰ। ਲੋਕੀ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਬੋਲਦੇ ਨੇ ਨਾ, ਬਚਨ ਕਰਦੇ ਨੇ ਨਾ, ਲੋਕ ਖੜ ਜਾਂਦੇ ਨੇ। ਜਿਵੇਂ ਡੀਅਰ ਕੰਡੇ ਹੇੜੇ ਦਾ ਸ਼ਬਦ ਸੁਣ ਕੇ ਖੜ ਜਾਂਦਾ, ਉਹਨੂੰ ਪਰਵਾਹ ਨਹੀਂ ਹੁੰਦੀ ਲੋਕਾਂ ਨੂੰ ਮਾਰਨ ਕੁਛ ਕਰਨ, ਬਸ ਉਹਨੂੰ ਆਨੰਦ ਹੈ, ਕੰਡੇ ਹੇੜੇ ਦਾ ਸ਼ਬਦ ਸੁਣ ਕੇ ਉਹਨੇ ਖੜ ਜਾਣਾ। ਕਹਿੰਦੇ ਇਸੇ ਤਰ੍ਹਾਂ ਹੀ ਲੋਕ ਗੁਰੂ ਨਾਨਕ ਸਾਹਿਬ ਦੇ ਬਚਨ ਸੁਣ ਕੇ ਨਾ, ਉਹਨਾਂ ਦੇ ਕਦਮ ਰੁਕ ਜਾਂਦੇ ਨੇ, ਖੜ ਕੇ ਫਿਰ ਬਚਨ ਸੁਣਦੇ ਨੇ। ਇਹ ਬਿਧ ਬਾਲਕ ਲੀਲਾ ਕਰ, ਕਹਿਣ ਲੱਗੇ ਇਸ ਤਰ੍ਹਾਂ ਦੀ ਬਾਲਕ ਲੀਲਾ ਗੁਰੂ ਨਾਨਕ ਸਾਹਿਬ ਜੀ ਕਰ ਰਹੇ ਨੇ। ਧਿਆਨ ਜੇ ਧਰੈ ਭਵੋ ਦਿੱਤ ਤਰਹੀ, ਕਹਿਣ ਲੱਗੇ ਜਿਨ੍ਹਾਂ ਨੇ ਵੀ ਧਿਆਨ ਧਰ ਲਿਆ ਨਾ ਗੁਰੂ ਨਾਨਕ ਸਾਹਿਬ ਦੇ ਐਸੇ ਰੂਪ ਨੂੰ, ਜਿਵੇਂ ਮਹਾਰਾਜ ਜੀ ਬਾਲ ਲੀਲਾ ਕਰ ਰਹੇ ਹੈ ਨਾ, ਜੇ ਤੁਹਾਡੇ ਮਨ ਦੇ ਵਿੱਚ ਇਹ ਭਾਵਨਾ ਜਾਗ ਗਈ ਨਾ, ਤੁਸੀਂ ਗੁਰੂ ਨਾਨਕ ਸਾਹਿਬ ਦੀ ਇਹ ਬਾਲ ਲੀਲਾ ਨੂੰ ਅੰਦਰ ਦੇਖ ਲਿਆ ਨਾ, ਕਵੀ ਸੰਤੋਖ ਸਿੰਘ ਜੀ ਕਹਿੰਦੇ ਇਹਦਾ ਫਲ ਕੀ ਆ, ਧਿਆਨ ਜੇ ਧਰੈ ਭਵੋ ਦਿੱਤ ਤਰਹੀ, ਕਹਿੰਦੇ ਉਹ ਸੰਸਾਰ ਤੋਂ ਤਰ ਗਿਆ ਸਮਝ ਲਓ। ਜਿਹਨੇ ਵੀ ਗੁਰੂ ਨਾਨਕ ਸਾਹਿਬ ਨੂੰ ਐਸੇ ਰੂਪ ਵਿੱਚ ਦੇਖ ਲਿਆ ਜਾਂ ਮਹਿਸੂਸ ਕਰ ਲਿਆ ਆਪਣੇ ਅੰਦਰ ਗੁਰੂ ਨਾਨਕ ਦਾ ਪਿਆਰ, ਕਹਿਣਗੇ ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਪੰਜ ਵਰਗ ਕੀ ਹੋਈ, ਹੁਣ ਗੁਰੂ ਨਾਨਕ ਸਾਹਿਬ ਜੀ 5 ਸਾਲਾਂ ਦੇ ਹੋ ਗਏ, 5 ਇਅਰਸ ਓਲਡ ਦੇ ਹੋ ਗਏ ਜੀ। ਕਰਨ ਲੱਗੇ ਕਾਰਜ ਪੁੰਨ ਐਸਾ, ਫਿਰ ਗੁਰੂ ਮਹਾਰਾਜ ਕੀ ਕਰਨ ਲੱਗੇ ਜੀ ਜੋ 5 ਸਾਲ ਦੇ ਹੋਏ। ਲੈ ਵਸਤ ਕਰ ਬਾਹਰ ਧਿਆਵੈ, ਕਹਿਣ ਲੱਗੇ ਘਰ ਦੇ ਭਾਂਡੇ, ਘਰ ਦੀ ਕੋਈ ਚੰਗੀ ਚੀਜ਼ ਦੇਖ ਕੇ ਗੁਰੂ ਨਾਨਕ ਸਾਹਿਬ ਜੀ ਚੁੱਕ ਕੇ ਬਾਹਰ ਲੈ ਜਾਂਦੇ ਸਨ। 5 ਸਾਲ ਦੇ ਕੀ ਕਰਦੇ ਸਨ, ਘਰ ਦੇ ਭਾਂਡੇ ਹੋਏ, ਕੋਈ ਚੀਜ਼ ਗੁਰੂ ਨਾਨਕ ਸਾਹਿਬ ਨੂੰ ਚੰਗੀ ਲੱਗੀ, ਸ਼ੋਲ ਚੰਗਾ ਲੱਗਿਆ, ਸਰਾਣਾ ਚੰਗਾ ਲੱਗਿਆ, ਚਾਦਰ ਚੰਗੀ ਲੱਗੀ, ਮਹਾਰਾਜ ਨੇ ਚੱਕ ਕੇ ਬਾਹਰ ਨੂੰ ਭੱਜਣਾ। ਫਿਰ ਜੋ ਲੈਵਹਿ ਸੋ ਜਾਏ ਗਵਾਵਹਿ, ਕਹਿਣ ਲੱਗੇ ਫਿਰ ਬਾਹਰ ਜਾ ਕੇ ਜਿਹੜੇ ਵੀ ਬੰਦੇ ਨੂੰ ਉਹ ਚੀਜ਼ ਦੀ ਲੋੜ ਹੁੰਦੀ ਸੀ ਨਾ, ਉਹਨੂੰ ਦੇ ਕੇ ਆ ਜਾਣਾ, ਭਾਈ ਤੂੰ ਰੱਖ ਲਾ। ਕਿਸੇ ਨੂੰ ਠੰਡ ਲੱਗਦੀ ਆ, ਉਹਨੂੰ ਜਾ ਕੇ ਸ਼ੋਲ ਦੇ ਆਉਣਾ। ਹਾਂਜੀ, ਕਿਸੇ ਨੂੰ ਜਿਹੜਾ ਹੈ ਸੌਣ ਵਾਸਤੇ ਚਾਦਰ, ਉਹਨੂੰ ਚਾਦਰ ਦੇ ਕੇ ਆ ਜਾਣਾ। ਜਾਂ ਦੇਖਿਆ ਕੋਈ ਗਰੀਬ ਜਿਹਦੇ ਕੋਲ ਭਾਂਡਾ ਕੋਈ ਨਹੀਂ, ਉਹਨੂੰ ਭਾਂਡੇ ਦਿਆਉਣੇ, ਭਾਂਡੇ ਦੇ ਕੇ ਖਾਲੀ ਹੱਥ ਕਰਨ ਨੂੰ ਮੁੜ ਆਉਣਾ। ਫਿਰ ਦੋਹਰਾ ਭਾਜਨ ਭੂਖਨ ਬਸਨ ਜੇ ਨਿਚ ਨਿਕੇਤ ਤੇਲੇ, ਕਹਿਣ ਲੱਗੇ ਇਉਂ ਕਰਕੇ ਭਾਂਡੇ ਗਹਿਣੇ ਕੱਪੜੇ, ਗਹਿਣੇ ਵੀ ਨਹੀਂ ਛੱਡੇ ਜੀ ਗੁਰੂ ਨਾਨਕ ਸਾਹਿਬ ਨੇ, ਕੋਈ ਗਰੀਬ ਦੇਖਿਆ ਗਹਿਣੇ ਚੱਕ ਕੇ ਫੜਾਇਆ ਉਹ। ਹਾਂਜੀ, ਸੋ ਕਹਿੰਦੇ ਗਹਿਣੇ ਵੀ ਨਹੀਂ ਛੱਡੇ, ਕੱਪੜੇ ਨਹੀਂ ਛੱਡੇ, ਕਹਿੰਦੇ ਕਿ ਨਿਚ ਨਿਕੇਤ ਤੇਲੇ, ਭਾਂਡੇ ਨਹੀਂ ਛੱਡੇ ਮਾਤਾ ਤ੍ਰਿਪਤਾ ਜੀ ਦੇ। ਹਾਂਜੀ, ਹੁਣ ਭਾਂਡੇ ਜਿਹੜੇ ਆ ਬਹੁਤ ਸੈਂਸਿਟਿਵ ਹੁੰਦੇ ਆ, ਰਾਈਟ। ਹਾਂਜੀ, ਸੋ ਜਿਹੜੇ ਕੋਈ ਮਾਈ ਨੇ ਕੋਈ ਖੀਰ ਧਰਨੀ ਹੋਵੇ, ਉਹ ਦੇਖੇ ਮੇਰਾ ਜਿਹੜਾ ਡਗਰਾ ਚਲਿਆ ਗਿਆ ਜਾਂ ਮੇਰਾ ਕੋਈ ਭਾਂਡਾ ਚਲਿਆ ਗਿਆ ਖੀਰ ਬਣਾਉਣਾ, ਸੇ ਹਾਊ ਹੀ ਸ਼ੀ ਫੀਲਸ। ਤੁਸੀਂ ਕਿਤੇ ਚੱਕ ਕੇ ਪਾਸੇ ਕਰਕੇ ਦੇਖਿਓ, ਯੂ ਵਿਲ ਸੀ ਇਟ ਫੋਰ ਯੋਰਸੈਲਫ। ਓਕੇ, ਖੀਰ ਨਹੀਂ, ਤੁਸੀਂ ਦਾਲ ਬਣਾਉਣ ਵਾਲਾ ਭਾਂਡੇ ਅੱਡ ਕਰ ਦਿਓ। ਹਾਂਜੀ, ਜਾਂ ਚੌਲ ਬਣਾਉਣ ਵਾਲਾ ਅੱਡ ਕਰ ਦਿਓ, ਫਿਰ ਤੁਸੀਂ ਦੇਖੋ ਘਰ 'ਚ ਕੀ ਹੁੰਦਾ। ਯੂ ਨੋ, ਯੂ ਵਿਲ ਬੀ ਅ ਵਾਰ ਜ਼ੋਨ। ਓਕੇ, ਜਾਏ ਨਿਰਸ ਤਰੈ ਨਿਰਸ ਤਹਿ ਜਾਏ ਤਹਿ ਜਹਿ ਅਗਾਤ ਜਿਨੇ। ਹਾਂ, ਕਹਿੰਦੇ ਕੀ ਹੁੰਦਾ ਹੈ ਨਾ, ਕਹਿੰਦੇ ਅਗਾਤ ਜਿੱਥੇ ਕੋਈ ਥਾਂ ਦਾ ਕਿਸੇ ਨੂੰ ਪਤਾ ਹੀ ਨਾ ਹੋਵੇ, ਚੱਕ ਕੇ ਲੈ ਜਾਂਦੇ ਨੇ, ਬਸ ਉਹ ਚੀਜ਼ ਮਿਸਿੰਗ ਹੋ ਜਾਂਦੀ ਹੈ, ਫਿਰ ਮੁੜ ਕੇ ਨਹੀਂ ਦਿਸਦੀ ਜੀ, ਨੈਵਰ ਨੈਵਰ ਸੀਨ ਅਗੇਨ। ਕਹਿੰਦੇ ਉੱਥੇ ਚੱਕ ਕੇ ਮਹਾਰਾਜ ਪਤਾ ਨਹੀਂ ਕੀ ਕਰ ਦਿੰਦੇ ਨੇ, ਕਿਹਨੂੰ ਦਿਆਉਂਦੇ ਨੇ, ਕਿੱਥੇ ਜਾਂਦੀ ਹੈ, ਨੋ ਬੋਡੀ ਨੋਜ਼। ਸੋ ਸਾਰੀਆਂ ਚੀਜ਼ਾਂ ਗੁਆਚਣ ਲੱਗ ਗਈਆਂ ਜੀ ਹੁਣ। ਫਿਰ ਚੌਪੇ ਕਰਤ ਨਿਤਾ ਪ੍ਰਤ ਇਹ ਬਿਦਕਾ, ਗੁਰੂ ਨਾਨਕ ਸਾਹਿਬ ਜੀ ਰੋਜ਼ ਹੀ ਕੰਮ ਕਰਦੇ ਨੇ ਜੀ। ਹਾਂਜੀ, ਕਿਤੇ ਕੁਛ ਲੈ ਗਏ, ਕਿਤੇ ਕੁਛ ਚੈ ਕੇ ਚੱਕ ਕੇ ਘਰੋਂ। ਹਾਂਜੀ ਹਾਂਜੀ, ਸੋ ਇਉਂ ਕਰਕੇ ਜਿਹੜੇ ਹਨ ਆਪਣੇ ਬੱਚੇ ਤਾਂ ਬਾਹਰੋਂ ਦੀ ਚੀਜ਼ ਚੱਕ ਕੇ ਆਪਣੇ ਘਰੇ ਲੈ ਕੇ ਆਉਂਦੇ ਆ ਨਾ, ਅਸੀਂ ਜਦ ਵੇ ਆ ਰਹੋ। ਗੁਰੂ ਨਾਨਕ ਸਾਹਿਬ ਤਾਂ ਘਰ ਦੀ ਚੀਜ਼ ਬਾਹਰ ਦੇ ਕੇ ਆਉਂਦੇ ਸਰ। ਹਾਂਜੀ, ਸੋ ਇਉਂ ਕਰਕੇ ਜਿਹੜਾ ਹੈ ਫਿਰ ਕੀ ਕਰਦੇ ਨੇ ਮਾਤਾ ਪਿਤਾ, ਜੋ ਬੱਚਾ ਕੋਈ ਬਾਹਰੋਂ ਚੀਜ਼ ਚੱਕ ਲਿਆ, ਵੈਰੀ ਗੁੱਡ ਬੋਏ, ਕੀਪ ਇਟ ਅਪ। ਹਾਂਜੀ, ਹੋਰ ਲਿਆ ਕਰ। ਹਾਂਜੀ, ਕਿਉਂ ਲੈ ਨਾਲ, ਅਰੇ ਆਪਣੀ ਆਪਣੀ ਭਾਵਨਾ ਹੋਰ ਹੈ ਨਾ,
ਦੇਖੋ ਮਹਾਰਾਜ ਆਪਣੇ ਘਰ ਦੇ ਭਾਂਡੇ ਆਪਣੀਆਂ ਚੀਜ਼ਾਂ ਦੇ ਕੇ ਆਉਂਦੇ ਨੇ। ਦਇਆ ਕਰਨ ਕੋ ਜੀ ਵਿਵਹਾਰ, ਹਾਂ ਕਹਿੰਦੇ ਦਇਆ ਕਰ ਮਹਾਰਾਜ, ਇੰਨੀ ਦਇਆ ਨਾ ਕਿਸੇ ਦਾ ਦੁੱਖ ਦੇਖਿਆ ਨਹੀਂ ਜਾਂਦਾ। ਕਿਸੇ ਦੀ ਲੋੜ ਹੋਵੇ ਮਹਾਰਾਜ ਕਹਿਣਗੇ ਮੇਰੇ ਘਰ 'ਚ ਹੈਗਾ, ਚੱਲ ਦੇ ਕੇ ਦੇਈ ਦਈਏ ਇਹਨੂੰ। ਕਹਿੰਦੇ ਇੰਨੀ ਸਮਝ ਹੈ 5 ਸਾਲ ਦੀ ਉਮਰ ਵਿੱਚ, ਕਹਿਣਗੇ ਬਸ ਉਹਨਾਂ ਨੂੰ ਦਇਆ ਹੀ ਕਰਨੀ ਹੈ, ਹਰ ਇੱਕ 'ਤੇ ਦਇਆ ਕਰਦੇ ਨੇ। ਇੱਕ ਬਾਸਰ ਇੱਕ ਭਾਜਨ ਲੀਨਾ, ਹਾਂ ਹੁਣ ਹੋ ਗਿਆ ਜੀ ਕੰਮ। ਕਹਿੰਦੇ ਇੱਕ ਦਿਨ ਗੁਰੂ ਨਾਨਕ ਸਾਹਿਬ ਨੇ ਇੱਕ ਭਾਂਡਾ ਚੁੱਕ ਲਿਆ, ਵਿਚ ਕੁਡ ਬੀ ਵੈਰੀ ਸੈਂਸਿਟਿਵ। ਹਾਂਜੀ ਫਿਰ ਰੰਗ ਪੇਕਿਓ ਇੱਕ ਤੈ ਸੁੱਟ ਦੀਨਾ, ਕਹਿੰਦੇ ਇੱਕ ਮਹਾਰਾਜ ਨੇ ਗਰੀਬ ਦੇਖਿਆ, ਇੱਕ ਜਿਹੜਾ ਹੈ ਬਹੁਤ ਲੋੜਵੰਦ ਦੇਖਿਆ, ਉਹਨੂੰ ਭਾਂਡਾ ਫੜਾ ਦਿੱਤਾ ਜੀ, ਉਹਨੂੰ ਭਾਂਡਾ ਦੇ ਦਿੱਤਾ। ਹਾਂਜੀ ਫਿਰ ਅੱਗੇ ਰਿਮੈਂਬਰ ਆ ਭਾਂਡੇ ਅੱਗੇ ਕਾਪਰ ਦੇ ਹੁੰਦੇ ਸੀਗੇ, ਹਾਂਜੀ ਆਪਣੇ ਵਰਗੇ ਭਾਂਡੇ ਨਹੀਂ ਹੁੰਦੇ ਸੀਗੇ ਕੱਚ ਕੁੱਚ ਦੇ, ਉਹ ਜਿਹੜਾ ਹਨ ਕੋਈ ਕਾਪਰ ਦਾ ਹੁੰਦਾ, ਪਿਊਟਰ ਦਾ ਹੁੰਦਾ ਸੀਗਾ, ਸਿਲਵਰ ਦੇ ਹੁੰਦੇ ਸੀਗੇ ਭਾਂਡੇ ਜੀ, ਬਹੁਤ ਮਹਿੰਗੇ ਹੁੰਦੇ ਸੀਗੇ। ਹਾਂਜੀ ਆਪਣੇ ਵਰਗੇ ਨੇ ਜੀ, ਅੱਜ ਜਿਹੜੀਆਂ ਆਪਾਂ ਐਲੂਮੀਨੀਅਮ ਵਰਤੀ ਜਾਂਦੇ ਹਾਂ, ਹਾਂਜੀ ਜਾਂ ਜਿਹੜੀਆਂ ਟੁੱਟੇ ਭੱਜੇ ਜੇ ਭਾਂਡੇ ਆਪਾਂ ਰੱਖੀ ਬੈਠੇ ਨਾ ਘਰੇ, ਅੱਗੇ ਨਹੀਂ ਹੁੰਦੇ ਸੀਗੇ ਜੀ। ਨੋ ਵਨ ਕੀਪਸ ਬਿੰਗ ਆਟੇ ਦਾ ਭਾਂਡਾ ਇਟ ਹੋਮ। ਓਕੇ ਫਿਰ ਮੁਰ ਘਰ ਨਿਜ ਘਰ ਆਏ ਜਬ ਹੀ, ਹਾਂ ਕਹਿੰਦੇ ਮੁਰ ਘਰ, ਕਹਿੰਦੇ ਉਹਨਾਂ ਨੂੰ ਭਾਂਡਾ ਦੇ ਕੇ ਗੁਰੂ ਨਾਨਕ ਸਾਹਿਬ ਜੀ ਵਾਪਸ ਘਰ ਨੂੰ ਆਏ ਜੀ। ਹੁਣ ਫਿਰ ਜਨਨੀ ਹੇਰੇ ਰੋਸੀ ਤਬ ਹੀ, ਮਾਤਾ ਤ੍ਰਿਪਤਾ ਜੀ ਨੂੰ ਗੁੱਸਾ ਚੜ ਗਿਆ, ਕਹਿੰਦੇ ਵੀ ਰੋਜ਼ ਦਾ ਕੰਮ ਆ, ਮੇਰਾ ਭਾਂਡਾ ਚੱਕ ਕੇ ਲਈ ਜਾਂਦੇ ਨੇ, ਮੇਰਾ ਗੁਰਦਾਰ ਕਿਚਨ ਖਾਲੀ ਕਰ ਦਿੱਤਾ, ਕਰਦੇ ਕੀ ਹੋ। ਮਾਤਾ ਜੀ ਨੂੰ ਗੁੱਸਾ ਚੜ ਗਿਆ ਜੀ, ਫਸਟ ਟਾਈਮ ਮਾਤਾ ਜੀ ਨੂੰ ਗੁੱਸਾ ਚੜਿਆ। ਫਿਰ ਪੁੱਛਣ ਲੱਗੀ ਕਹਾਂ ਤੈ ਗੇਰਾ, ਪੁੱਛਣ ਲੱਗੀ ਮਾਤਾ ਜੀ ਗੁਰੂ ਨਾਨਕ ਸਾਹਿਬ ਨੂੰ ਫੜ ਕੇ, ਕਹਿੰਦੇ ਕਿੱਥੇ ਛੱਡ ਕੇ ਆਇਆ, ਕਿੱਥੇ ਦੇ ਕੇ ਆਇਆ। ਫਿਰ ਅਬ ਤੋ ਕਰ ਮੈਂ ਭਈ ਨਾ ਦੇਰਾ, ਕਹਿਣ ਲੱਗੀ ਦੇ ਹੁਣ ਤੂੰ ਮੈਨੂੰ ਦੱਸ ਦੇ, ਅਬ ਤੋ ਕਰ ਮੈਂ ਹੁਣ ਲਿਆ ਕੇ ਭਾਂਡਾ ਮੇਰੇ ਹੱਥ ਵਿੱਚ ਫੜਾ ਦੇ, ਨਹੀਂ ਤਾਂ ਭਈ ਨਾ ਦੇਰਾ ਤੈਨੂੰ ਕੁੱਟਣ 'ਚ ਦੇਰ ਨਹੀਂ ਲੱਗਣੀ ਮੈਨੂੰ, ਹੁਣ ਨਹੀਂ ਮੈਂ ਛੱਡਦੀ ਤੈਨੂੰ, ਹੁਣੇ ਲਿਆ ਕੇ ਫੜਾ ਮੇਰੇ ਹੱਥ ਵਿੱਚ। ਫਿਰ ਮੁਕਤੇ ਕਹੇ ਨਾ ਉੱਤਰ ਕੋ, ਗੁਰੂ ਨਾਨਕ ਸਾਹਿਬ ਜੀ ਦੇਖ ਕੇ ਮਾਤਾ ਜੀ ਨੂੰ ਹੱਸੀ ਜਾਂਦੇ ਨੇ, ਸਮਾਈਲ ਕਰੀ ਜਾਂਦੇ। ਹਾਂਜੀ ਮਾਤਾ ਜੀ ਨੂੰ ਦੇਖ, ਮਾਤਾ ਜੀ ਨੂੰ ਗੁੱਸਾ ਚੜਿਆ ਹੋਇਆ, ਹਾਂਜੀ ਵੈਰੀ ਸੀਰੀਅਸ ਹੈ ਵੀ ਭਾਂਡਾ ਗੁਆਚ ਗਿਆ, ਕਹਿੰਦੀ ਲਿਆ ਕੇ ਫੜਾ, ਗੁਰੂ ਨਾਨਕ ਸਾਹਿਬ ਜੀ ਮਾਤਾ ਨੂੰ ਦੇਖ ਕੇ ਹੱਸਦੇ ਨੇ, ਸਮਾਈਲ ਕਰਦੇ ਨੇ। ਫਿਰ ਭਈ ਤੂਸ਼ਨੀ ਗਦ ਦਾਸ ਜੋ, ਕਹਿੰਦੇ ਭਈ ਤੂਸ਼ਨੀ, ਗੁਰੂ ਨਾਨਕ ਸਾਹਿਬ ਜੀ ਇੱਕ ਲਫ਼ਜ਼ ਨਹੀਂ ਕਿਹਾ, ਹੀ ਡਿਡਨਟ ਸੇ ਈਵਨ ਅ ਵਰਡ। ਕਹਿੰਦੇ ਗੱਤਾ ਜੋਈ ਜੋ ਮੁਕਤੀ ਦਾ ਦਾਤਾ ਹੈ ਨਾ, ਸਾਹਮਣੇ ਖੜਾ ਮਾਤਾ ਜੀ ਦੇ, ਮਾਤਾ ਜੀ ਨੂੰ ਦੇਖੀ ਜਾਂਦਾ। ਹਾਂਜੀ ਸੋ ਬਹੁਤ ਸਵਾਰ ਸਵਾਰ ਕੇ ਦੇਖਦਾ ਮਾਤਾ ਜੀ ਵੱਲ। ਘਰ ਮੈਂ ਲੇ ਲੱਕੜੀ ਤਬ ਮਾਤਾ, ਮਾਤਾ ਨੇ ਕੀ ਕੀਤਾ, ਇੱਕ ਲੱਕੜੀ ਚੱਕ ਲਈ ਕੁੱਟਣ ਵਾਸਤੇ। ਹੁਣ ਕਹਿੰਦੀ ਆ ਇੱਧਰ, ਹੁਣ ਕਰਦੀ ਮੈਂ ਤੈਨੂੰ ਠੀਕ। ਹਾਂਜੀ ਬੋਲਦਾ ਨਹੀਂ, ਦੱਸਦਾ ਨਹੀਂ ਕਿੱਥੇ ਭਾਂਡਾ ਸੁੱਟ ਕੇ ਆਇਆ। ਹਾਂਜੀ ਸੋ ਹੁਣ ਲੱਕੜੀ ਚੱਕ ਲਈ ਜੀ ਮਾਤਾ ਜੀ ਨੇ, ਘਰ ਪਾਵਨ ਲਾ ਗਏ ਨਿਜ ਤਾਤਾ, ਹੁਣ ਡਰਾਉਣ ਲੱਗੀ ਜੀ ਗੁਰੂ ਨਾਨਕ ਸਾਹਿਬ ਨੂੰ, ਆ ਲੱਕੜੀ ਨਾ ਕੁੱਟੂ ਤੈਨੂੰ ਮੈਂ ਹੁਣ, ਹਾਂਜੀ ਆਹ ਦੇਖ ਲਾ ਲੱਕੜੀ ਮੇਰੇ ਹੱਥ 'ਚ, ਮੈਂ ਤੈਨੂੰ ਛੱਡਦੀ ਨਹੀਂ ਹੁਣ, ਆਹ ਮਾਰੂ ਆਹ ਮਾਰੂ। ਹਾਂਜੀ ਡਰਾਉਣ ਲੱਗੀ ਹੋਏ ਨੇ, ਡਰਾਇਆ ਜੀ ਗੁਰੂ ਨਾਨਕ ਸਾਹਿਬ ਜੀ ਨੂੰ। ਫਿਰ ਦੋਹਰਾ ਮ੍ਰਿਗ ਅਰ ਭਕ ਸੇ ਚਿਕਤ ਚੱਕ ਕਰ ਨੀਚ ਡਰਮਾ, ਕਹਿੰਦੇ ਕੀ ਹੋਇਆ, ਕਹਿਣ ਲੱਗੇ ਜਿਵੇਂ ਨਾ ਹਰਨ ਹਰਨ ਦੇ ਬੱਚੇ ਹੁੰਦੇ ਨੇ, ਡੀਅਰ ਦੇ ਬੱਚਿਆਂ ਦੀਆਂ ਅੱਖਾਂ ਨਾ ਕਹਿੰਦੇ ਬਹੁਤ ਸੋਹਣੀਆਂ ਹੁੰਦੀਆਂ, ਡੀਅਰ ਦੇ ਜਿਹੜੇ ਬੱਚੇ ਹੁੰਦੇ ਨੇ, ਕਹਿੰਦੇ ਗੁਰੂ ਨਾਨਕ ਸਾਹਿਬ ਦੀਆਂ ਅੱਖਾਂ ਨਾ ਉਵੇਂ ਕਰ ਲਈਆਂ ਜਿਵੇਂ ਡੀਅਰ ਦੇ ਬੱਚੇ ਦੀਆਂ ਅੱਖਾਂ ਹੁੰਦੀਆਂ। ਕਹਿੰਦੇ ਦੇਖ ਕੇ ਸੇ ਚਾਤਰਕ ਚੱਕ, ਬਹੁਤ ਹੈਰਾਨ ਕਰਨ ਦੇ ਨਾਲ ਮਾਤਾ ਜੀ ਨੂੰ ਦੇਖ ਰਹੇ ਨੇ ਵੀ ਮਾਤਾ ਜੀ ਅੱਜ ਕਿਉਂ ਕੁੱਟਣ ਲੱਗੇ ਨੇ, ਲੱਕੜੀ ਕਿਉਂ ਚੱਕੀ ਹੈ। ਨੋ ਹੀ ਇਜ਼ ਗਿਵਿੰਗ ਦ ਇੰਪਰੈਸ਼ਨ ਟੂ ਮਾਤਾ ਜੀ ਵੀ ਤੂੰ ਕਿਉਂ ਐਸਾ ਕਰ ਰਹੀ ਹੈ। ਨੋ ਸੋ ਹੈਰਾਨ ਜਿਹਾ ਹੋ ਕੇ ਮਾਤਾ ਜੀ ਵੱਲ ਗੁਰੂ ਨਾਨਕ ਸਾਹਿਬ ਜੀ ਦੇਖ ਰਹੇ ਨੇ, ਕਹਿੰਦੇ ਕਰੇ ਨੀਚ ਡਰ ਮਾਤ, ਕਹਿੰਦੇ ਕੀ ਹੋਇਆ। ਗੁੱਸਾ ਮਾਤਾ ਜੀ ਨੂੰ ਬਹੁਤ ਚੜਿਆ, ਪਰ ਗੁਰੂ ਨਾਨਕ ਸਾਹਿਬ ਨੇ ਐਸਾ ਲੁੱਕ ਦਿੱਤਾ ਨਾ, ਮਾਤਾ ਜੀ ਨੇ ਅੱਖਾਂ ਨੀਵੀਆਂ ਹੋ ਗਈਆਂ। ਹਾਂਜੀ ਉਹ ਲੋਟੀ ਜਿਹੜੀ ਹੱਥ ਵਿੱਚ ਨਾ ਉਹ ਛੁੱਟ ਗਈ, ਕਹਿੰਦੀ ਹੁਣ ਮੈਂ ਕੀ ਕਰਾਂ। ਹਾਂਜੀ ਇੰਨਾ ਇੰਨਾ ਚੰਗਾ ਉਹਨੇ ਇੰਪਰੈਸ਼ਨ ਗੁਰੂ ਨਾਨਕ ਸਾਹਿਬ ਨੇ ਦਿਖਾਇਆ। ਹਾਂਜੀ ਅੱਖਾਂ ਐਂ ਜੇ ਕਰਕੇ ਜੀ ਥੋੜ੍ਹੀਆਂ ਛੋਟੀਆਂ ਕਰ ਲੈਂਦੇ ਨਾ ਅੱਖਾਂ, ਹਾਂਜੀ ਥੋੜ੍ਹੀਆਂ ਅੱਖਾਂ 'ਚ ਕਰਕੇ ਹੈਰਾਨ ਜਿਹਾ ਫੇਸ ਦਿਖਾਇਆ ਮਾਤਾ ਜੀ ਨੂੰ। ਮਾਤਾ ਜੀ ਦੇਖ ਕੇ ਕਹਿੰਦੇ ਚਲੋ ਫਿਰ ਸੱਜਲ ਪਏ ਚੱਕ ਦੋ ਮੰਨੋ, ਕਹਿਣ ਲੱਗੇ ਕੀ ਹੋਇਆ। ਮਾਤਾ ਜੀ ਅੱਖਾਂ 'ਚੋਂ ਅੱਥਰੂ ਆ ਗਏ, ਮਾਤਾ ਜੀ ਨੂੰ ਜਿਹੜਾ ਹੈ ਅੰਦਰੋਂ ਵਿਰਾਗ ਉੱਠਿਆ ਕਿ ਇੰਨੇ ਪਿਆਰੇ ਪੁੱਤਰ ਨੂੰ ਮੈਂ ਇੱਕ ਭਾਂਡੇ ਕਰਕੇ ਕੁੱਟਣ ਲੱਗੀ ਹਾਂ। ਹਾਂਜੀ ਇੰਨਾ ਪਿਆਰ ਅੰਦਰੋਂ ਆਇਆ, ਮਾਤਾ ਜੀ ਦੀਆਂ ਅੱਖਾਂ ਸੱਜਲ ਹੋ ਗਈਆਂ। ਫਿਰ ਸ਼ੋਰਤ ਸਰਤਾ ਗਾਤ, ਕਹਿਣ ਲੱਗੇ ਮਾਤਾ ਜੀ ਰੋਣ ਲੱਗ ਗਏ, ਕਹਿਣ ਲੱਗੇ ਉਸ ਤੋਂ ਬਾਅਦ ਮਾਤਾ ਜੀ ਅੱਖਾਂ ਇੰਨੇ ਅਥਰੂ ਆਏ, ਮਾਤਾ ਜੀ ਰੋਣ ਲੱਗ ਗਏ ਜੀ ਬਹਿ ਕੇ ਹੁਣ। ਫਿਰ ਚੌਪਈ ਲਾਲੋ ਪਿੱਤਰ ਬੰਦ ਤਬ ਆਇਓ, ਹਾਂਜੀ ਇਉਂ ਕਰਕੇ ਜਿਹੜਾ ਹੈ ਕਹਿੰਦੇ ਲਾਲੂ ਪਿੱਤ ਬੰਦ ਤਬ ਆਏ, ਕਹਿੰਦੇ ਕੀ ਹੋਇਆ। ਉਸ ਵੇਲੇ ਜਦੋਂ ਇਹ ਹੋ ਰਿਹਾ ਸੀ ਨਾ, ਗੁਰੂ ਬਾਬਾ ਮਹਿਤਾ ਕਾਲੂ ਜੀ ਦਾ ਜਿਹੜਾ ਛੋਟਾ ਭਰਾ ਹੈ ਲਾਲੂ ਜੀ, ਗੁਰੂ ਨਾਨਕ ਸਾਹਿਬ ਜੀ ਦਾ ਚਾਚਾ ਜੀ, ਕਹਿਣਗੇ ਲਾਲੂ ਜਿਹੜਾ ਲਾਲੂ ਪ੍ਰਿਤ ਬੰਧ ਤਬ ਆਇਓ, ਭਾਈ ਲਾਲੂ ਜੀ ਆ ਗਏ ਜੀ, ਬਾਬਾ ਲਾਲੂ ਜੀ ਬਾਬਾ ਮਹਿਤਾ ਕਾਲੂ ਜੀ ਦੇ ਘਰ ਆ ਗਏ, ਗੁਰੂ ਨਾਨਕ ਸਾਹਿਬ ਦੇ ਚਾਚਾ ਜੀ। ਫਿਰ ਕਰਨਾ ਰਸ ਮੈਂ ਹੋ ਛੁਟਕਾਇਓ, ਕਹਿੰਦੇ ਕਿਰਪਾ ਜਿਹੜਾ ਹਨ ਕਿਰਪਾ ਵਿੱਚ ਆ ਕੇ ਜਿਹੜਾ ਹੈ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਛਡਾਇਆ ਮਾਤਾ ਜੀ ਤੋਂ, ਕਹਿੰਦੇ ਤੂੰ ਕੀ ਕਰ ਰਹੀ ਆ,
ਹਾਂਜੀ ਤਾਂ ਕੀ ਹੋਇਆ ਜੀ ਮਾੜਾ ਜਿਹਾ ਭੰਡਾ ਛੱਡ ਦਿੱਤਾ ਬੱਚਾ ਆਪਣਾ ਹੈ ਹਾਂਜੀ ਸੋ ਚਾਚਾ ਲਾਲੂ ਜੀ ਨੇ ਆ ਕੇ ਛਡਾ ਲਿਆ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਰਿਸਕੀਨੇ ਕਹਿ ਪੁਨ ਬਾਕੂ ਕਹਿਣ ਲੱਗੇ ਜਿਹੜਾ ਹੈ ਫਿਰ ਮਾਤਾ ਜੀ ਨੇ ਕਿਹਾ ਜੀ ਬਾਬਾ ਲਾਲੂ ਜੀ ਨੂੰ ਵੀ ਇਹਨਾਂ ਨੇ ਕੀ ਕੀਤਾ ਕੀ ਕਹਿੰਦੇ ਨੇ ਬਹੁ ਔਗੁਣ ਕੀਨੇ ਇਨ ਪ੍ਰਾਕੂ ਕਹਿਣ ਲੱਗੇ ਦੇਖ ਆਪਣੇ ਦਿਓਰ ਨੂੰ ਕਹਿੰਦੀ ਮਾਤਾ ਤ੍ਰਿਪਤਾ ਜੀ ਕਹਿੰਦੇ ਦੇਖ ਇਹਨੇ ਨਾ ਬਹੁਤ ਜ਼ਿਆਦਾ ਨਾ ਕਹਿੰਦੇ ਇਹੋ ਜਿਹੀਆਂ ਗੱਲਾਂ ਔਗਣ ਕੀਤੇ ਹੋਏ ਨੇ ਬੜੇ ਭਾਂਡੇ ਗਹਿਣੇ ਕੱਪੜੇ ਸਭ ਕੁਛ ਸੁੱਟ ਕੇ ਆ ਗਿਆ ਹਾਂਜੀ ਇਹਨੇ ਬਹੁਤ ਇਹੋ ਜਿਹੇ ਕੰਮ ਕੀਤੇ ਆ ਫਿਰ ਲੈ ਸਦਨ ਤੇ ਬਸ ਜੋ ਹੈ ਕਹਿੰਦੇ ਜੋ ਚੀਜ਼ ਇਹਦੇ ਅੱਖਾਂ 'ਚ ਪੈ ਜਾਵੇ ਬਸ ਕੱਢ ਕੇ ਇਹਨੇ ਸੁੱਟ ਦੇਣੀ ਹੈ ਇਹਨੇ ਲੈ ਜਾਣੀ ਜੀ ਘਰੋਂ ਚੱਕ ਕੇ ਘਰ ਖਾਲੀ ਕਰਤਾ ਸਾਡਾ ਫਿਰ ਪਤਾ ਨੀ ਕੀ ਹੁੰਦਾ ਕਹਿੰਦੇ ਜਦੋਂ ਬਾਹਰ ਲੈ ਜਾਂਦਾ ਮੁੜ ਕੇ ਚੀਜ਼ ਵਾਪਸ ਨਹੀਂ ਆਉਂਦੀ ਇਟਸ ਓਨਲੀ ਵਨ ਵੇ ਹਾਂਜੀ ਵਨ ਵੇ ਜਾਂਦੀ ਆ ਜੀ ਮੁੜ ਕੇ ਨਹੀਂ ਆਉਂਦੀ ਫਿਰ ਨਿਠੁਰ ਨਿਡਰ ਸੋ ਢੀਠ ਇਸ ਜੈਸੇ ਲੱਗੇ ਇਹ ਬਹੁਤ ਕਠੋਰ ਹੋ ਗਿਆ ਇਹ ਬਹੁਤ ਢੀਠ ਹੋ ਗਿਆ ਇਹ ਕਿਸੇ ਦੀ ਗੱਲ ਨਹੀਂ ਸੁਣਦਾ ਗੁਰੂ ਨਾਨਕ ਸਾਹਿਬ ਜੀ ਨੂੰ ਕਹਿਣ ਲੱਗੇ ਕਹਿੰਦੇ ਬਹੁਤ ਢੀਠ ਹੋ ਗਿਆ ਜੀ ਇਹ ਇੰਨਾ ਕਠੋਰ ਕਹਿੰਦੇ ਇੰਨਾ ਮਰਜ਼ੀ ਡਰਾ ਲਓ ਐਂ ਦੇਖੀ ਜਾਂਦਾ ਕਹਿੰਦੇ ਦੇਖ ਕੇ ਬਸ ਡਰਦਾ ਹੀ ਕੋਈ ਨਹੀਂ ਕਹਿੰਦੇ ਹਾਂਜੀ ਡਰ ਹੀ ਮਨ ਵਿੱਚ ਕੋਈ ਨਹੀਂ ਹੈਗਾ ਫਿਰ ਅਬ ਲੋ ਹੋ ਨਾ ਨਿਹਾਰਿਓ ਐਸਾ ਕਹੇ ਅਬ ਲੋ ਹੋ ਨਾ ਨਿਹਾਰਿਓ ਐਸਾ ਕਹਿ ਲਗੇ ਮੈਂ ਸਾਰੀ ਉਮਰ ਲੋਕਾਂ ਦੇ ਬੱਚੇ ਦੇਖੇ ਇਹ ਜਿਹਾ ਬੱਚਾ ਨਹੀਂ ਮੈਂ ਦੇਖਿਆ ਇਹ ਤਾਂ ਪੂਰਾ ਡਰਦਾ ਨਹੀਂ ਬੱਚੇ ਕੀ ਆ ਥੋੜੀ ਛੋਟੀ ਚੱਕ ਰੋਣ ਪਹਿਲਾਂ ਲੱਗ ਜਾਂਦੇ ਆ ਹਾਂਜੀ ਬੱਚੇ ਨੂੰ ਮਾੜਾ ਐਂ ਕਰ ਬੱਚਾ ਉਵੇਂ ਵੀ ਕਰਨ ਰੋਣ ਲੱਗ ਜਾਂਦਾ ਕਹਿੰਦੇ ਇਹ ਤਾਂ ਡਰਦਾ ਹੀ ਕੋਈ ਨਹੀਂ ਫਿਰ ਪੂਰਬ ਇਨ ਬਹੁ ਵਸਤ ਗਵਾਈ ਕਹਿੰਦੇ ਬਹੁਤ ਚੀਜ਼ਾਂ ਇਹਨੇ ਗਵਾ ਦਿੱਤੀਆਂ ਜੀ ਉਹਨਾਂ ਦੀ ਇੰਸ਼ੋਰੈਂਸ ਵੀ ਕੋਈ ਨਹੀਂ ਹੈਗੀ ਕਿੱਥੋਂ ਕਲੇਮ ਕਰੀਏ ਹਾਂਜੀ ਉਹ ਸਾਰੀਆਂ ਚੀਜ਼ਾਂ ਚੱਕ ਚੱਕ ਕੇ ਘਰੋਂ ਲਈ ਜਾਂਦੇ ਨੇ ਲਈ ਜਾਂ ਛੱਡੀ ਜਾਂਦੇ ਨੇ ਵੀ ਕਿੱਥੋਂ ਆਉਂਗੇ ਵਾਪਸ ਹਾਂਜੀ ਫਿਰ ਹੋ ਕਹਿ ਰਹੀ ਸਮਝਣੇ ਆਈ ਮੈਂ ਕਹਿੰਦੀ ਇਹਨੂੰ ਬਹੁਤ ਸਮਝਾਇਆ ਜੀ ਇਹ ਸਮਝਦੇ ਕੋਈ ਨਹੀਂ ਹੈਗੇ ਸਾਸਨ ਯੋਗ ਅਵਹ ਤੁਝ ਸ਼ੋਰਾ ਕਹਿ ਲਗੇ ਤੇ ਹੁਣ ਇਹ ਤਾੜਨਾ ਦੇ ਯੋਗ ਆ ਇਹਨਾਂ ਨੂੰ ਗੁੱਸੇ ਹੋਣਾ ਪੈਣਾ ਹੈ ਆਈ ਕੰਮ ਠੀਕ ਆਉਣਾ ਨਹੀਂ ਤਾਂ ਇਹ ਹਟਣਾ ਨਹੀਂ ਗਾ ਸਾਸਨ ਯੋਗ ਅਵਹ ਤੁਝ ਸ਼ੋਰਾ ਕਹਿੰਦੇ ਪਰ ਕਹਿੰਦੇ ਆਪਣੇ ਦਿਓਰ ਨੂੰ ਬਾਬਾ ਲਾਲੂ ਜੀ ਨੇ ਤੁਸੀਂ ਆ ਜੇ ਅੱਜ ਤੁਹਾਡੇ ਕਰਕੇ ਮੈਂ ਛੱਡ ਦੀ ਇਹਨੂੰ ਇਹ ਤਾਂ ਮੈਂ ਨਹੀਂ ਛੱਡਣਾ ਸੀ ਹਾਂਜੀ ਮਾਤਾ ਜੀ ਨੇ ਇਹੋ ਕਹਿ ਕੇ ਐਸਾ ਕਾਜ ਨਾ ਕਰ ਪੁਨ ਔਰ ਫਿਰ ਵਾਰਨਿੰਗ ਦਿੱਤੀ ਜੀ ਗੁਰੂ ਨਾਨਕ ਸਾਹਿਬ ਨੂੰ ਦੇਖ ਕੇ ਕਹਿੰਦੇ ਮੁੜ ਕੇ ਕੰਮ ਨਾ ਕਰਨਾ ਹੈ ਨਹੀਂ ਕਰਨਾ ਨਹੀਂ ਕਰਨਾ ਨਾ ਗੁਰੂ ਨਾਨਕ ਸਾਹਿਬ ਜੀ ਦੇਖੀ ਜਾਂਦੇ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਹੱਟਣ ਵਾਲੇ ਤਾਂ ਹੈ ਨਹੀਂ ਹਾਂਜੀ ਮਾਤਾ ਜੀ ਵੱਲ ਦੇਖੀ ਜਾਂਦੇ ਨੇ ਹੀ ਡਿਡ ਨੋਟ ਟੂ ਲਾਏ ਨਹੀਂ ਨਾ ਥੋੜ੍ਹਾ ਹੁੰਦਾ ਵੀ ਮੈਂ ਨਹੀਂ ਕਰੂੰਗਾ ਫਿਰ ਮੁੜ ਕੇ ਫਿਰ ਭਾਂਡਾ ਚੱਕੇ ਲੈ ਗਏ ਹਾਂਜੀ ਸੋ ਹੀ ਡਿਡ ਨੋਟ ਟੂ ਲਾਏ ਹੀ ਜਸਟ ਕੇਪ ਕੁਆਇਟ ਲੁੱਕ ਐਟ ਮਾਤਾ ਜੀ ਹਾਂਜੀ ਮਾਤਾ ਜੀ ਨੇ ਵਾਰਨਿੰਗ ਦੇ ਦਿੱਤੀ ਜੀ ਫਿਰ ਦੋਹਰਾ ਜਨਨੀ ਆ ਸਮਝਾਏ ਕੈ ਉਰ ਪਰ ਆਇਓ ਨੇ ਹੋ ਕਹਿਣ ਲੱਗੇ ਫਿਰ ਜਨਨੀ ਨੂੰ ਮਾਤਾ ਜੀ ਨੂੰ ਗੁੱਸਾ ਆਇਆ ਗੁੱਸਾ ਆ ਕੇ ਫਿਰ ਮੂੰਹ ਆ ਗਿਆ ਫਿਰ ਜੱਫੀ ਪਾ ਲਈ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਕਰ ਗਏ ਅੰਕ ਬਿਠਾਇਓ ਫਿਰ ਚੱਕ ਕੇ ਗੋਦ ਵਿੱਚ ਬਿਠਾ ਲਿਆ ਲਡਾਉਣ ਲੱਗ ਗਈ ਹਾਂਜੀ ਫਿਰ ਉਹ ਜਿਹੜਾ ਹੈ ਉਹੀ ਕੰਮ ਹੋ ਗਿਆ ਜੀ ਫਿਰ ਹਾਂਜੀ ਨਿਜ ਸੁੱਤ ਕਰਨਾ ਗਏ ਹੋ ਕਹਿਣ ਲੱਗੇ ਕਿਰਪਾ ਦੇ ਕਰ ਗੁਰੂ ਨਾਨਕ ਸਾਹਿਬ ਜੀ ਆਪਣੀ ਗੋਦ ਵਿੱਚ ਬਿਠਾ ਕੇ ਫਿਰ ਖਡਾਉਂਦੀ ਆ ਮਾਤਾ ਜੀ ਚੌਪਈ ਪੌਛਤ ਈਛਨ ਸਵਾਛਨ ਛੱਬ ਕਹਿਣ ਲੱਗੇ ਫਿਰ ਜਿਹੜਾ ਹੈ ਮਾਤਾ ਜੀ ਜਿਹੜੇ ਹਨ ਆਪਣੀਆਂ ਅੱਖਾਂ ਪੂੰਝਦੀ ਹੈ ਫਿਰ ਜਿਹੜਾ ਹੈ ਗੁਰੂ ਨਾਨਕ ਸਾਹਿਬ ਦਾ ਮੁਖ ਪੂੰਝਦੀ ਹੈ ਨਾਲੋ ਨਾਲ ਚੱਕੀ ਮੋਹ ਪਿਖ ਜਨਨੀ ਤਬ ਕਹਿਣ ਲੱਗੇ ਫਿਰ ਜਿਹੜਾ ਹਨ ਕਹਿਣ ਲੱਗੇ ਬਸ ਮਗਨ ਹੋ ਗਏ ਜੀ ਮੋਹ ਦੇ ਵਿੱਚ ਪੁੱਤਰ ਦੇ ਮੋਹ ਵਿੱਚ ਮਾਤਾ ਜੀ ਫਿਰ ਭੁੱਲ ਗਏ ਇਤਨੀਆਂ ਸਾਰੀਆਂ ਗੱਲਾਂ ਵੀ ਕੀ ਗਵਾਇਆ ਕੀ ਨਹੀਂ ਗਵਾਇਆ ਮਾਤਾ ਜੀ ਨੇ ਸਭ ਕੁਛ ਭੁਲਾਤਾ ਪਛਤਾਤਾਪ ਕਰਤ ਚਿਤ ਮਾਹੀ ਕਹਿਣ ਲੱਗੇ ਫਿਰ ਮਨ ਵਿੱਚ ਪਛਤਾਉਂਦੀ ਮੈਨੂੰ ਨਹੀਂ ਕਰਨਾ ਚਾਹੀਦਾ ਸੀ ਹਾਂਜੀ ਮੈਂ ਕਿਉਂ ਗੁੱਸੇ ਹੋਈ ਹਾਂਜੀ ਬੱਚਾ ਹੈ ਇੰਨਾ ਪਿਆਰਾ ਹੈ ਮੈਂ ਕਿਉਂ ਇਹਨਾਂ ਨੂੰ ਗੁੱਸੇ ਹੋਈ ਨਹੀਂ ਗੁੱਸੇ ਹੋਣਾ ਚਾਹੀਦਾ ਸੀ ਫਿਰ ਅਮਰੇ ਸਦਨ ਏਕ ਸੁਤ ਆਹੀ ਕਹਿ ਲਗੇ ਸਾਡੇ ਘਰ ਵਿੱਚ ਇੱਕੋ ਤਾਂ ਇੱਕ ਪੁੱਤਰ ਹੈ ਹਾਂਜੀ ਜੇ ਇਹਨੂੰ ਪਿਆਰ ਕੀਤਾ ਤਾਂ ਕਿਹਨੂੰ ਕਰਨਾ ਤੇ ਮਾਤਾ ਜੀ ਪਛਤਾਏ ਅਸਲ 'ਚ ਹੁੰਦਾ ਵੀ ਇਸੇ ਤਰ੍ਹਾਂ ਹੀ ਆ ਮਾਂ ਬਾਪ ਜੇ ਬੱਚਿਆਂ ਨੂੰ ਗੁੱਸੇ ਤਾਂ ਹੋ ਲੈਂਦੇ ਆ ਬਾਅਦ 'ਚ ਆਪੇ ਔਖੇ ਹੋ ਜਾਂਦੇ ਆ ਫਿਰ ਦੁਖੀ ਜੇ ਹੋ ਕੇ ਬਹਿ ਜਾਂਦੇ ਵੀ ਕਾਹਨੂੰ ਐਂ ਕਰਨਾ ਸੀ ਅਸੀਂ ਹਾਂਜੀ ਬੱਚਾ ਤਾਂ ਵਿਚਾਰਾ ਕੁੱਟ ਕੱਟ ਖਾ ਕੇ ਭੁੱਲ ਜਾਂਦਾ ਹੈ ਪਰ ਮਾਂ ਬਾਪ ਨੂੰ ਫਿਰ ਉਹ ਪਛਤਾਵਾ ਰਹਿ ਜਾਂਦਾ ਵੀ ਕਿਉਂ ਕਰਨਾ ਸੀਗਾ ਨਾ ਪਰ ਫਿਰ ਰਿਹਾ ਵੀ ਨਹੀਂ ਜਾਂਦਾ ਬੱਚੇ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹਾਂਜੀ ਬਾਲ ਵੈਸ ਇਹ ਆਪਣ ਪਰ ਕੋ ਹਾਂਜੀ ਤੇ ਕਹਿੰਦੇ ਬਾਲ ਵੈਸ ਇਹ ਆਪਣ ਪਰ ਕਹਿੰਦੇ ਵੀ ਬਾਲ ਵੈਸ ਹੈ ਵੀ ਬੱਚਾ ਹੈ ਜੀ ਆਪਣੇ ਪਰਾਏ ਦਾ ਇਹਨੂੰ ਕੋਈ ਪਤਾ ਨਹੀਂ ਹਾਨ ਲਾਭ ਨਹਿ ਜਾਣੈ ਘਰ ਕੋ ਹਾਂ ਕਹਿੰਦੇ ਇਹਨੂੰ ਪਤਾ ਨਹੀਂ ਵੀ ਕਿਹੜੀ ਗੱਲ ਪ੍ਰੋਫਿਟੇਬਲ ਆ ਕਿਹੜੀ ਲਾਸ ਆ ਘਰ ਵਾਸਤੇ ਕੀ ਜਿਹੜਾ ਹੈ ਲਾਭ ਆ ਕੀ ਹਾਨੀ ਹੈ ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਕਹਿੰਦੇ ਵੀ ਬੱਚੇ ਨੇ ਜੀ ਇਹ ਸਾਰੇ ਵੱਡੋ ਹੋਏ ਸਮਝ ਸਭ ਰੀਤੀ ਕਹਿੰਦੇ ਵੱਡੇ ਹੋ ਕੇ ਸਮਝ ਜਾਣਗੇ ਹਾਂਜੀ ਜੋ ਵੱਡੇ ਹੋਣਗੇ ਨਾ ਉਦੋਂ ਆਪੇ ਸਮਝ ਜਾਣਗੇ ਆਪਣਾ ਤੇ ਪਰਾਇਆ ਉਹਨਾਂ ਨੂੰ ਕੀ ਪਤਾ ਸੀ ਗੁਰੂ ਨਾਨਕ ਸਾਹਿਬ ਨੇ ਸਾਰੀ ਉਮਰ ਹੀ ਦੇਣਾ ਹਾਂਜੀ ਉਹਨਾਂ ਨੇ ਕਿਹੜੇ ਹਟਣਾ ਵੱਡੇ ਹੋ ਕੇ ਕਿਹੜੇ ਹਟੇ ਸੀ ਫਿਰ ਅਬ ਡਰ ਪਾਵਨ ਕੀ ਨਹਿ ਨੀਤੀ ਹਾਂ ਕਹਿ ਲਈਏ ਹੁਣ ਮੈਂ ਇਹਨਾਂ ਨੂੰ ਡਰਾਇਆ ਨਹੀਂ ਕਰਨਾ ਮਾਤਾ ਜੀ ਨੇ ਫੈਸਲਾ ਕੀਤਾ ਵੀ ਹੁਣ ਮੈਂ ਇਹਨੂੰ ਡਰਾਇਆ ਨਹੀਂ ਕਰਨਾ ਸਮਝਾਇਆ ਕਰਨਾ ਹਾਂਜੀ ਫਿਰ ਹੋਰ ਵਿਚਾਰ ਕਰ ਇਹ ਬਿਦ ਮਾਤਾ ਹਾਂ ਕਹਿ ਲਈਏ ਇਹ ਦਿਲ ਵਿੱਚ ਵਿਚਾਰ ਕਰਕੇ ਮਾਤਾ ਜੀ ਨੇ ਤਜਿਓ ਅੰਗ ਤੇ ਹਿਤ ਕਰ ਤਾਤਾ ਫਿਰ ਕੀ ਆ ਜੋ ਗੁਰੂ ਨਾਨਕ ਸਾਹਿਬ ਨੇ ਦੇਖਿਆ ਵੀ ਮਾਤਾ ਜੀ ਸੈਟਲ ਹੋ ਗਏ ਨੇ ਹਾਂਜੀ ਐਵਰੀਥਿੰਗ ਇਜ਼ ਗੁੱਡ ਉੱਠ ਕੇ ਭੱਜ ਕੇ ਖੇਡਣ
ਹਾਂਜੀ ਫਿਰ ਖੇਡਣ ਲੱਗੇ ਬਾਲਕਨ ਮਾਹੀ ਹਾਂ ਜਾ ਕੇ ਫਿਰ ਬੱਚਿਆਂ ਨਾਲ ਖੇਡਣ ਲੱਗੇ ਐਵਰੀਥਿੰਗ ਗੋਸ ਨੋਰਮਲ ਫਿਰ ਜੇ ਕੇ ਦਰਸ਼ਨ ਦੋਖ ਨਾ ਸ਼ਾਹੀ ਕਹਿਣਗੇ ਜਿਨ੍ਹਾਂ ਦੇ ਦਰਸ਼ਨ ਦੇਖ ਕੇ ਕੋਈ ਦੋਖ ਨੇੜੇ ਨਹੀਂ ਆਉਂਦਾ ਕੋਈ ਕਮਜ਼ੋਰੀ ਕੋਈ ਵਿਕਾਰ ਨੇੜੇ ਨਹੀਂ ਆਉਂਦਾ ਹਾਂਜੀ ਕੋਈ ਜਿਹੜਾ ਇੱਛਾ ਭੈੜੀ ਇੱਛਾ ਨਹੀਂ ਜਾਗਦੀ ਦੋਹਰਾ ਕਾਲੂ ਲਛਣ ਦੇਖ ਅਸ ਦੈਵਕ ਵਾਕ ਸੰਭਾਲ ਹੁਣ ਬਾਬਾ ਮਹਿਤਾ ਕਾਲੂ ਜੀ ਦੀ ਗੱਲ ਸੁਣੋ ਹੁਣ ਬਾਬਾ ਮਹਿਤਾ ਕਾਲੂ ਜੀ ਨੇ ਜਦੋਂ ਇਹ ਸਭ ਕੁਛ ਓਬਜ਼ਰਵ ਕੀਤਾ ਨਾ ਗੁਰੂ ਨਾਨਕ ਸਾਹਿਬ ਜੀ ਘਰਾਂ ਦੀਆਂ ਚੀਜ਼ਾਂ ਬਾਹਰ ਸੱਟੀ ਜਾਂਦੇ ਨੇ ਸਭ ਕੁਛ ਨਾ ਸਭ ਕੁਛ ਦੇਖਿਆ ਕਹਿੰਦੇ ਕਿ ਦੇਖ ਕੇ ਨਾ ਉਹਨਾਂ ਨੂੰ ਯਾਦ ਆਇਆ ਵੀ ਪੰਡਿਤ ਹਰਦਿਆਲ ਨੇ ਤਾਂ ਹੋਰ ਕੁਛ ਦੱਸਿਆ ਸੀ ਸਾਨੂੰ ਹਾਂਜੀ ਤੇ ਉਹ ਕਹਿੰਦੇ ਵੀ ਉਹ ਤਾਂ ਹੋਰ ਕੁਛ ਕਹਿੰਦਾ ਸੀ ਇਹਨਾਂ ਬਾਰੇ ਫਿਰ ਗਿਣਤ ਗੱਟੇ ਔਰ ਅਟਪੱਟੀ ਤੇ ਕੇ ਗਯੋ ਅਘਾ ਕਹਿੰਦੇ ਕਿ ਗਿਣਤੀਆਂ ਗਿਣਦੇ ਨੇ ਵੀ ਉਹਨਾਂ ਨੇ ਕਿਹੜਾ ਗੱਲ ਮੈਨੂੰ ਕਹੀ ਸੀਗੀ ਵੀ ਇਹ ਕੀ ਹੋ ਰਿਹਾ ਉਹ ਤਾਂ ਕਹਿੰਦੇ ਸੀ ਵੀ ਵੱਡਾ ਬਣੇਗਾ ਪਾਤਸ਼ਾਹ ਬਣੇਗਾ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੋਊਗਾ ਸਾਰੀ ਦੁਨੀਆ ਇਹਨਾਂ ਨੂੰ ਮੰਨੋ ਇਹ ਤਾਂ ਘਰ ਦੇ ਭਾਂਡੇ ਵੀ ਸਿੱਟੀ ਜਾਂਦੇ ਨੇ ਹਾਂਜੀ ਵੀ ਰਾਜ ਤਾਂ ਕੀ ਕਰਨਾ ਇਹ ਤਾਂ ਘਰ ਨੂੰ ਖਾਲੀ ਕਰੀ ਜਾਂਦੇ ਨੇ ਹਾਂਜੀ ਵੀ ਇਹ ਕੀ ਹੋ ਗਿਆ ਜੀ ਸੋ ਉਹ ਸੋਚਦੇ ਨੇ ਜੀ ਸਾਰੀ ਗੱਲ ਸੋਚ ਕੇ ਕਹਿੰਦੇ ਅਗਪੱਟੀ ਉਲਟੀ ਪੁਲਟੀਆਂ ਗੱਲਾਂ ਸੋਚਣ ਲੱਗੇ ਵੀ ਕਿਤੇ ਉਹਨਾਂ ਦਾ ਹਿਸਾਬ ਤਾਂ ਗਲਤ ਤਾਂ ਨਹੀਂ ਲੱਗ ਗਿਆ ਐਸਟ੍ਰੋਲੋਜੀ ਵਾਲਾ ਕਿਤੇ ਗਲਤ ਤਾਂ ਨਹੀਂ ਤਾਰੇ ਦੇਖ ਲਏ ਉਹਨਾਂ ਨੇ ਸੋ ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਸੋਚਣ ਲੱਗੇ ਹਾਂਜੀ ਫਿਰ ਚੌਪਏ ਜਿਜਕੋ ਦੇਖ ਬਦਨ ਤੇ ਬੋਲੇ ਤੇ ਸਿੱਧੇ ਬਾਬਾ ਮਹਿਤਾ ਕਾਲੂ ਜੀ ਪੰਡਿਤ ਹਰਦਿਆਲ ਦੇ ਘਰ ਚਲੇ ਗਏ ਹਾਂਜੀ ਚਲੇ ਗਏ ਉੱਥੇ ਜਾ ਕੇ ਉੱਥੇ ਜਿਹੜਾ ਹੈ ਉਹਨੂੰ ਦੇਖ ਕੇ ਬਾਬਾ ਮਹਿਤਾ ਕਾਲੂ ਜੀ ਕੀ ਕਹਿੰਦੇ ਨੇ ਭਲੋ ਆਪ ਨੇ ਜੋਤਿਸ਼ ਟੋਲਿਓ ਲੱਗੇ ਪੰਡਿਤ ਹਰਦਿਆਲ ਹੈ ਪੰਡਿਤ ਜੀ ਚੰਗੀ ਤੁਸੀਂ ਐਸਟ੍ਰੋਲੋਜੀ ਪੜ੍ਹੀ ਆ ਹੈ ਕੀ ਐਸਟ੍ਰੋਲੋਜੀ ਪੜ੍ਹੀ ਆ ਤੁਸੀਂ ਹੈ ਕਹਿੰਦੀ ਚੰਗੀ ਪੜ੍ਹੀ ਆ ਤੁਸੀਂ ਹੈ ਕੀ ਕੀਤਾ ਤੁਸੀਂ ਫਿਰ ਤੁਮਰੋ ਕਹੋ ਨਾ ਫੁਰ ਪਾ ਏਕੂ ਤੇਰੇ ਜਿੰਨੀਆਂ ਤੂੰ ਗੱਲਾਂ ਕਹੀਆਂ ਕਹਿੰਦੇ ਇੱਕ ਵੀ ਸੱਚ ਨਹੀਂ ਹੋ ਰਹੀ ਸਾਰੀਆਂ ਗਲਤ ਹੋ ਰਹੀਆਂ ਨੇ ਕਹਿੰਦੇ ਹੁਣ ਤੱਕ 5 ਸਾਲ ਦੀ ਉਮਰ ਹੋ ਗਈ ਅਸੀਂ ਜੋ ਦੇਖਿਆ ਨਥਿੰਗ ਨੀਅਰ ਵਟ ਯੂ ਹੈਵ ਪ੍ਰੀਡਿਕਟਰ ਕਹਿੰਦੇ ਥੋੜਾ ਪ੍ਰੀਡਿਕਸ਼ਨ ਬਿਲਕੁਲ ਆਊਟ ਆ ਜੀ ਹਾਂਜੀ ਬਾਬਾ ਮਹਿਤਾ ਕਾਲੂ ਜੀ ਨੇ ਫੇਲ ਕਰਤਾ ਜੀ ਪੰਡਿਤ ਹਰਦਿਆਲ ਨੂੰ ਫਿਰ ਪੰਨਨ ਕੀ ਨੇ ਗੁਣ ਜੋ ਅਨੇਕ ਕਹਿੰਦੇ ਤੂੰ ਤਾਂ ਕਹਿੰਦਾ ਸੀ ਬੜੇ ਗੁਣਾਂ ਵਾਲਾ ਹੈ ਬੜੇ ਗੁਣ ਹੋਣਗੇ ਇਹਦੇ ਵਿੱਚ ਹਾਂਜੀ ਗੁਣ ਜੋ ਅਨੇਕੂ ਵੀ ਬਹੁਤ ਸਾਰੇ ਗੁਣਾਂ ਵਾਲਾ ਹੈ ਬਹੁਤ ਸਿਆਣਾ ਹੈ ਜੀ ਇਹ ਹੋਗਾ ਉਹ ਹੋਗਾ ਬਾਬਾ ਮਹਿਤਾ ਕਾਲੂ ਵੁੱਡ ਹੈਵ ਜਿਹੜਾ ਹੈ ਇਮੈਜਿਨ ਗੁਰੂ ਨਾਨਕ ਸਾਹਿਬ ਜੀ ਹਾਂਜੀ ਰਾਜਾ ਹੋਊਗਾ ਘਰ 'ਚ ਮਹਿਲ ਬਣ ਜਾਣਗੇ ਮੈਂਸ਼ਨਸ ਹੋਣਗੇ ਹਾਂਜੀ ਸਾਰੀ ਦੁਨੀਆਂ 'ਤੇ ਰਾਜ ਹੋਊਗਾ ਉਹਨਾਂ ਨੇ ਇਹ ਸੋਚਿਆ ਹੋਣਾ ਹਾਂਜੀ ਪਰ ਉਹਨਾਂ ਨੂੰ ਕੀ ਪਤਾ ਸੀਗਾ ਵੀ ਭਾਂਡੇ ਵੀ ਗੁਆਚ ਜਾਣੇ ਆ ਫਿਰ ਤੇ ਕੇ ਲੱਛਣ ਤੇ ਮੈਂ ਜਾਣੀ ਹਾਂ ਕਹਿੰਦੇ ਤੇ ਕੇ ਮੈਂ ਕਹਿੰਦਾ ਤੂੰ ਤਾਂ ਗੱਲਾਂ ਹੀ ਕੀਤੀਆਂ ਹੈ ਮੈਂ ਗੁਰੂ ਨਾਨਕ ਦੇ ਲੱਛਣ ਦੇਖੇ ਨੇ ਮੇਰੇ ਪੁੱਤਰ ਦੇ ਲੱਛਣ ਉਹ ਕੀ ਕਰਦਾ ਹੈ ਕਹਿੰਦੇ ਜਿਹੜਾ ਕੁਛ ਉਹ ਕਰਦਾ ਹੈ ਨਾ ਬਿਲਕੁਲ ਉਲਟਾ ਤੇਰੇ ਨਾਲੋਂ ਜੋ ਤੂੰ ਕਿਹਾ ਹੈ ਫਿਰ ਤਨ ਹਾਨੀ ਹੋਏ ਮਨ ਅਨਮਾਨੀ ਕਹਿੰਦਾ ਗਾ ਮੇਰੇ ਘਰ ਪੈਸਾ ਕੀ ਆਉਣਾ ਸੀ ਜਿਹੜਾ ਹੈਗਾ ਉਹ ਵੀ ਗੁਆਤਾ ਸਾਰਾ ਗੁਆਈ ਜਾਂਦੇ ਨੇ ਕਹਿੰਦੇ ਮਨ ਅਨਮਾਨੀ ਕਹਿੰਦੇ ਕਹਿੰਦੇ ਮੈਂ ਵਿਚਾਰਿਆ ਇਹਨੇ ਮੇਰੇ ਘਰ ਦਾ ਇੱਕ ਵੀ ਭਾਂਡਾ ਨਹੀਂ ਛੱਡਣਾ ਫਿਰ ਤੂੰ ਕਹਿੰਦਾ ਸੀ ਛਤਰ ਚੱਲਣਗੇ ਇਹਨੇ ਰਾਜ ਹੋਊਗਾ ਵੱਡੇ ਵੱਡੇ ਛਤਰ ਮੀਨਸ ਇਹਨੋ ਵੱਡੇ ਵੱਡੇ ਉਹ ਹੁੰਦੇ ਨਾ ਛਤਰ ਵੀ ਸਿਰ ਤੇ ਛਤਰ ਚੱਲਣਗੇ ਕਹਿੰਦਾ ਮੇਰੇ ਤਾਂ ਛਤਰ ਕੀ ਚੱਲਣੇ ਆ ਘਰ ਦਾ ਭਾਂਡੇ ਭੁੰਡੇ ਵੀ ਸਾਰੇ ਗੁਆਚ ਗਏ ਅਗਲੇ ਦਿਨ ਨੇ ਬਸਤ ਗਵਾਇਓ ਹਾਂ ਕਹਿੰਦੇ ਜੋ ਚੀਜ਼ ਆਉਂਦੀ ਹੈ ਅਗਲੇ ਦਿਨ ਗੁਆ ਜਾਂਦੀ ਹੈ ਸਡਨਲੀ ਲੁੱਟਦਾ ਹੈ ਕਹਿੰਦਾ ਮੈਂ ਸਵੇਰੇ ਦੇਖਦਾ ਵੀ ਹੁੰਦੀ ਆ ਸ਼ਾਮ ਨੂੰ ਅੱਗੇ ਦੇਖਦਾ ਮਿਸ਼ੇ ਕਹਿੰਦਾ ਕੀ ਹੋ ਰਿਹਾ ਹੈ ਕਿਹੜੇ ਛਤਰ ਚਲਾਉਣੇ ਸੀ ਤੂੰ ਕਹਿੰਦਾ ਫਿਰ ਜੋ ਲੈ ਵਹਿ ਸੋ ਜਾਏ ਗਵਾਵੇ ਹਾਂ ਜੋ ਲੈ ਵਹਿ ਜੋ ਇਹਦੇ ਹੱਥ ਵਿੱਚ ਆ ਗਿਆ ਮੀਨਸ ਗੋਡ ਹਾਂ ਇਹ ਜਿਹੜਾ ਹੈ ਜਿਵੇਂ ਫੱਜ ਬਿਸਕਿਟ ਹੁੰਦੇ ਆ ਨਾਓ ਯੂ ਸੀ ਜਾਂ ਨਾਓ ਯੂ ਡੋਂਟ ਹਾਂਜੀ ਉਹ ਗੱਲ ਹੋ ਗਈ ਕਹਿੰਦਾ ਵੀ ਜੋ ਇਹਨਾਂ ਦੇ ਹੱਥ ਵਿੱਚ ਆਉਂਦਾ ਗੁਆਚ ਗਿਆ ਫਿਰ ਬੂਝਾ ਜੇ ਨਾ ਕਛੂ ਪਤਾ ਵਹਿ ਕਹਿੰਦਾ ਫਿਰ ਕੋਈ ਨਹੀਂ ਜੇ ਚਲੋ ਚਲੋ ਘਰੋਂ ਲੈ ਕੇ ਕਿਤੇ ਰੱਖ ਦਿੱਤਾ ਸਿੱਟ ਦਾ ਦੱਸ ਤਾਂ ਦੇਵੇ ਦੱਸਦਾ ਨਹੀਂ ਹੈਗਾ ਵੀ ਕਿੱਥੇ ਦਿੱਤਾ ਕਿਹਨੂੰ ਦਿੱਤਾ ਕਿੱਥੇ ਗੁਆਇਆ ਨੋ ਇਨਫੋਰਮੇਸ਼ਨ ਫਿਰ ਗਣਨਾ ਗਣੀ ਗੁਣੀ ਨਿਰਗੁਣੀ ਕਹਿੰਦਾ ਗਣਨਾ ਗਿਣੀ ਗੁਣੀ ਕਹਿੰਦੇ ਗਿਣਤੀਆਂ ਤਾਂ ਤੂੰ ਬਹੁਤ ਕੀਤੀਆਂ ਬਹੁਤ ਕੈਲਕੂਲੇਸ਼ਨ ਕੀਤਾ ਸੀ ਨਾ ਜਨਮ ਪੱਤਰੀ ਤੂੰ ਬਣਾਈ ਆ ਕਹਿੰਦੇ ਪੰਡਿਤ ਹਰਦਿਆਲ ਨੂੰ ਬੜੀਆਂ ਤੂੰ ਗਿਣਤੀਆਂ ਗਿਣੀਆਂ ਇਹ ਗੁਣ ਹੋਊਗਾ ਉਹ ਗੁਣ ਹੋਊਗਾ ਕਹਿੰਦਾ ਮੈਂ ਤਾਂ ਵਿਚਾਰ ਕਰਕੇ ਦੇਖਿਆ ਕੋਈ ਵੀ ਨਹੀਂ ਮੈਨੂੰ ਦਿਸਦੀ ਤੇਰੀ ਹਾਂਜੀ ਸਾਰਾ ਤੇਰਾ ਰੋਂਗ ਆ ਟੋਟਲੀ ਰੋਂਗ ਫਿਰ ਤੂੰ ਗੁਣਵਾਨ ਭਨੀ ਅਨਬਨੀ ਹਾਂ ਕਹਿਣਗੇ ਤੂੰ ਮੈਂ ਤਾਂ ਸਮਝਦਾ ਤੂੰ ਬਹੁਤ ਗੁਣਾਂ ਵਾਲਾ ਹੈ ਤੂੰ ਪੰਡਿਤ ਹਰਦਿਆਲ ਨੂੰ ਕਹਿੰਦੇ ਵੀ ਤੂੰ ਕਰੈਕਟਲੀ ਪ੍ਰੀਡਿਕਸ਼ਨ ਦਿੰਦਾ ਹੈ ਪਰ ਕਹਿੰਦਾ ਸਾਰੀ ਉਲਟੇ ਆ ਕਹਿੰਦਾ ਹੁਣ ਤੱਕ ਹਾਂਜੀ ਨਥਿੰਗ ਨਹੀਂ ਆ ਕਹਿੰਦਾ ਤੇਰਾ ਪ੍ਰੀਡਿਕਸ਼ਨ ਫਿਰ ਦੋਹਰਾ ਮਨ ਹਰ ਖਾਵਨ ਕੇ ਨਿਮਿਤ ਮੁਝ ਸੋ ਕਿਦੋਂ ਸੁਣਾਏ ਕਹਿਣਗੇ ਪੰਡਿਤ ਤੂੰ ਦੇਖ ਤੂੰ ਨਾ ਜ਼ਰੂਰ ਮੈਨੂੰ ਝੂਠ ਬੋਲਿਆ ਹੁਣ ਹੈ ਮੈਨੂੰ ਖੁਸ਼ ਕਰਨ ਵਾਸਤੇ ਤੂੰ ਚੰਗੀਆਂ ਚੰਗੀਆਂ ਗੱਲਾਂ ਮੈਨੂੰ ਦੱਸਦੀਆਂ ਵੀ ਸੋਹਣਾ ਤੈਨੂੰ ਡੋਨੇਸ਼ਨ ਮਿਲ ਜੂ ਹਾਂਜੀ ਤੂੰ ਚੰਗੀਆਂ ਚੰਗੀਆਂ ਗੱਲਾਂ ਮੈਨੂੰ ਖੁਸ਼ ਕਰਨ ਕਰਕੇ ਦੱਸੀਆਂ ਹੋਣੀਆਂ ਹੈ ਕਹਿੰਦਾ ਪੰਡਿਤ ਹਰਿਆ ਅੱਜ ਮੈਨੂੰ ਸੱਚ ਦੱਸ ਦੇ ਹਾਂਜੀ ਹੁਣ ਮੈਨੂੰ ਜਿਹੜਾ ਹੈ ਸ਼ੂਗਰ ਕੋਟਡ ਕਰਕੇ ਨਾ ਦੱਸ ਫਿਰ
ਗੰਨਾ ਕਰਤੇ ਚੁੱਕ ਗਏ ਕਿਦੋਂ ਨਾ ਜਾਣਿਓ ਜਾਏ। ਹਾਂ ਕਹਿਣ ਲੱਗੇ ਗਿਣਤੀਆਂ ਤਾਂ ਤੂੰ ਕਰਦਾ ਕਰਦਾ ਕਹਿੰਦੇ ਸਾਰੀਆਂ ਚੁੱਕ ਗਈਆਂ ਜੀ, ਐਵਰੀਥਿੰਗ ਹੈਜ਼ ਗੋਨ ਰੋਂਗ ਫਰੋਮ ਯੋਰ ਪ੍ਰੈਡਿਕਸ਼ਨ, ਕਿਦੋਂ ਨਾ ਜਾਣਿਓ ਜਾਏ। ਕਹਿੰਦੇ ਕਿ ਹੁਣ ਮੈਨੂੰ ਪਤਾ ਨਹੀਂ ਲੱਗਦਾ ਵੀ ਮੇਰਾ ਪੁੱਤਰ ਕੀ ਆ, ਹੋਰਾਂ ਦੇ ਬੱਚੇ ਤਾਂ ਐਂ ਕਰਦੇ ਨਹੀਂ ਗੇ। ਹਾਂਜੀ ਇਹ ਤਾਂ ਇਹ ਪਤਾ ਨਹੀਂ ਕਿਉਂ ਐਂ ਕਰਦਾ, ਇੰਨਾ ਢੀਠ ਲਾਲੇ, ਕਿਸੇ ਦੀ ਗੱਲ ਨਹੀਂ ਸੁਣਦਾ। ਹਾਂਜੀ ਜੋ ਕਰਨਾ ਇਹਨੇ ਕਰਨਾ ਹੀ ਆ, ਜੋ ਕੁਛ ਕਹਿ ਦਿਓ ਗੁੱਸਾ ਕਰ ਲਓ, ਸਮਾਈਲ ਕਰਕੇ ਸਭ ਕੁਛ ਨਰਮ ਕਰ ਦਿੰਦਾ। ਕਹਿੰਦੇ ਕੀ ਹੈ ਫਿਰ? ਚੌਪਾਈ ਸੁਣ ਕਰ ਦਿਜਬਰ ਕਾਲੂ ਬਾਨੀ। ਜਦੋਂ ਇਹ ਪੰਡਿਤ ਹਰਦਿਆਲ ਦੀਆਂ ਗੱਲਾਂ ਸੁਣੀਆਂ ਨਾ ਬਾਬਾ ਮਹਿਤਾ ਕਾਲੂ ਜੀ ਦੀਆਂ, ਉਤੇ ਅਸ਼ਰਦਾ ਮੈਂ ਲਿਪਟਾਨੀ। ਕਹਿਣ ਲੱਗੇ ਉਹਨੂੰ ਪਤਾ ਲੱਗ ਗਿਆ ਬਾਬਾ ਮਹਿਤਾ ਕਾਲੂ ਵਿੱਚ ਸ਼ਰਦਾ ਹੈ। ਹਾਂਜੀ ਹੁਣ ਸ਼ਰਦਾ ਵਾਲੀਆਂ ਗੱਲਾਂ ਤਾਂ ਕਰਦਾ ਹੀ ਨਹੀਂ ਬਾਬਾ ਮਹਿਤਾ ਕਾਲੂ ਜੀ। ਹਾਂਜੀ ਇਹ ਤਾਂ ਪਿਓ ਫਾਦਰ ਹੈ, ਹਾਂਜੀ ਇੱਕ ਫਾਦਰ ਦੀ ਤਰ੍ਹਾਂ ਗੱਲਾਂ ਕਰਦਾ। ਹਾਂਜੀ ਕਹਿੰਦੇ ਸ਼ਰਧਾ ਸ਼ਰਧਾ ਹੈ ਨੀ ਹੁਣ ਇਹਦੇ ਵਿੱਚ। ਹਾਂਜੀ ਜਿਸ ਔਰ ਸ਼ਰਧਾ ਦੇਵਨ ਹੈ ਤੋਂ ਉਹਨੇ ਅੰਦਰ ਸ਼ਰਧਾ ਪੈਦਾ ਕਰਨ ਵਾਸਤੇ। ਹਾਂਜੀ ਪੰਡਿਤ ਹਰਦਿਆਲ ਨੇ ਬੋਲਿਓ ਬਚਨ ਬਿਪਰ ਕੁਲ ਕੇ ਤੂੰ, ਉਹਨਾਂ ਦੇ ਕੁੱਲ ਦਾ ਜਿਹੜਾ ਪੰਡਿਤ ਹੈ ਉਹਨੂੰ ਬੋਲਿਆ, ਪੰਡਿਤ ਹਰਦਿਆਲ ਨੇ ਬੋਲ ਕੇ ਉਹਨਾਂ ਵਿੱਚ ਸ਼ਰਧਾ ਪੈਦਾ ਕਰਨ ਵਾਸਤੇ ਕਹਿੰਦਾ ਇਹ ਲੱਛਣ ਮੈਂ ਤਬ ਹੀ ਹੇਰਾ। ਕਹਿਣ ਲੱਗਾ ਦੇਖ ਬਾਬਾ ਮਹਿਤਾ ਕਾਲੂ ਜੀ ਇਹ ਲੱਛਣ ਤੇਰੇ ਪੁੱਤਰ ਦੇ ਨਾ ਮੈਂ ਪਹਿਲਾਂ ਹੀ ਦੇਖ ਲਈ ਸੀ, ਮੈਨੂੰ ਪਤਾ ਹੀ ਆ ਜੀ ਇਹ ਜੋ ਹੋ ਰਿਹਾ ਮੇਰੀ ਪ੍ਰੀਡਿਕਸ਼ਨ ਨਾਲ ਹੋ ਰਿਹਾ, ਮੈਂ ਦੇਖਿਆ ਹੋਇਆ। ਫਿਰ ਕਹਿਓ ਨਾ ਸੋ ਪਿਖ ਆਨੰਦ ਤੇਰਾ। ਹਾਂ ਕਹਿਓ ਨਾ ਸੋ ਪਿਖ ਆਨੰਦ ਤੇਰਾ। ਕਹਿਣਗੇ ਦੇਖੋ ਕਹਿਓ ਨਾ ਸੋ, ਕਹਿਣਗੇ ਮੈਂ ਉਹਨੂੰ ਕਿਹਾ ਨਹੀਂ ਜੋ ਮੈਂ ਦੇਖਿਆ, ਮੈਂ ਤੈਨੂੰ ਦੱਸਿਆ ਨਹੀਂ। ਕਹਿਣਗੇ ਕਿਉਂ ਤੂੰ ਤਾਂ ਬਹੁਤ ਖੁਸ਼ ਸੀਗਾ ਉਦੋਂ ਤੇਰੇ ਘਰ ਪੁੱਤਰ ਹੋਇਆ। ਹਾਂਜੀ 5 ਸਾਲ ਪਹਿਲਾਂ ਵੀ ਮੈਂ ਥੋੜ੍ਹਾ ਤੁੰਝੇ ਕੀ ਗੱਲਾਂ ਦੱਸਣੀਆਂ ਸੀਗੀਆਂ ਕਲੀਅਰਲੀ। ਹਾਂਜੀ ਤੂੰ ਕਹਿੰਦਾ ਤੇਰੇ ਘਰ 'ਚ ਮੈਂ ਕਹੂੰਗਾ ਜੀ, ਓਕੇ ਹੁਣ ਆਪਾਂ ਕਹਿ ਦਈਏ ਹਾਂ ਜਸ ਇਮੈਜਿਨ ਆ, ਤੁਹਾਡੇ ਘਰ ਵਿੱਚ ਅੱਜ ਇੱਕ ਪੁੱਤਰ ਜੰਮਿਆ, ਕੋਈ ਆ ਕੇ ਕਹਿ ਦੇਵੇ ਜੀ ਇਹ ਬ੍ਰਹਮ ਗਿਆਨੀ ਹੈ, ਠੀਕ ਹੈ ਨਾ? ਵੈਰੀ ਵੈਲ ਨਾ, ਤੁਸੀਂ ਕਹੋਗੇ ਚੰਗੀ ਗੱਲ ਆ ਜੀ ਬ੍ਰਹਮ ਗਿਆਨੀ ਪੈਦਾ ਹੋ, ਪਰ ਜਿੱਦਣ ਸੱਚੀ ਬ੍ਰਹਮ ਗਿਆਨੀ ਆ ਗਿਆ ਨਾ ਯੂ ਵੋਂਟ ਲਾਈਕ ਹੀ ਮੈਨੂੰ, ਕਿਉਂਕਿ ਤੁਹਾਡੇ ਵੀ ਭਾਂਡੇ ਗੁਆਚ ਜਾਣੇ, ਤੁਹਾਡੀਆਂ ਚੀਜ਼ਾਂ ਗੁਆਚ ਜਾਣੀਆਂ, ਆਲ ਦ ਮਨੀ ਦੈਟ ਯੂ ਹੈਵ ਵੁੱਡ ਬੀ ਡੋਨੇਟਡ, ਓਕੇ? ਤੁਹਾਡੇ ਘਰ 'ਚ ਖਾਣਾ ਨਹੀਂ ਹੋਣਾ, ਉਹਨੇ ਚੱਕ ਕੇ ਬਾਹਰ ਲੋਕਾਂ ਨੂੰ ਖਾਣਾ ਦੇਣਾ, ਓਕੇ? ਉਹਨੇ ਸਾਰੀ ਉਮਰ ਕੋਈ ਨਹੀਂ ਕੰਮ ਕਰਨਾ, ਉਹਨੇ ਜਾ ਕੇ ਦੁਨੀਆਂ ਦਾ ਭਲਾ ਕਰਨਾ। ਹੀ ਇਜ਼ ਗੋਇੰਗ ਟੂ ਡੂ ਫ੍ਰੀ ਸਰਵਿਸ ਫੋਰ ਐਵਰੀਬਾਡੀ, ਵੁੱਡ ਯੂ ਲਾਈਕ ਅ ਸਨ ਲਾਈਕ ਦੈਟ? ਦੇਖੋ ਗੱਲਾਂ ਕਰਨੀਆਂ ਸੌਖੀਆਂ ਹੈ ਵੀ ਘਰ 'ਚ ਸਾਡੇ ਬ੍ਰਹਮ ਗਿਆਨੀ ਆ ਗਿਆ ਜੀ, ਆਹ ਆ ਗਿਆ ਜੀ, ਪਰਮਾਤਮਾ ਆ ਗਿਆ, ਜੇ ਆ ਜਾਵੇ ਨਾ ਤੁਹਾਡਾ ਘਰ ਖਾਲੀ ਹੋ ਗਿਆ। ਜਿਵੇਂ ਭਗਤ ਪੈਦਾ ਹੋਏ ਸੀ ਨਾ, ਜਿਵੇਂ ਭਗਤਾਂ ਦੀਆਂ ਕਹਾਣੀਆਂ ਆਪਾਂ ਸੁਣੀਆਂ, ਜਦੋਂ ਪੈਦਾ ਹੁੰਦਾ ਸਾਰਾ ਕੁਛ ਦੇ ਹੀ ਜਾਂਦੇ ਨੇ ਲੋਕਾਂ ਨੂੰ, ਕੁਛ ਨਹੀਂ ਛੱਡਦੇ, ਸੋ ਵੁੱਡ ਯੂ ਲਾਈਕ ਹਿਮ? ਸੀ ਐਸ ਅ ਮਦਰ ਐਂਡ ਫਾਦਰ ਯੂ ਵਿਲ ਨੈਵਰ ਵਾਂਟ ਟੂ ਡੂ ਦੈਟ, ਯੂ ਵਾਂਟ ਯੋਰ ਚਾਈਲਡ ਟੂ ਗੈਟ ਡਿਗਰੀਜ਼, ਹਾਂਜੀ ਕੰਮ ਕਰੇ, ਘਰ ਨੂੰ ਵੱਡਾ ਕਰੇ, ਮਾਇਆ ਲੈ ਕੇ ਆਵੇ, ਤੁਹਾਨੂੰ ਉਹ ਚੰਗਾ ਲੱਗੇਗਾ ਨਾ, ਰਾਈਟ ਔਰ ਰੋਂਗ? ਆਂਦੇ ਉਹੀ ਬਾਬਾ ਮੈਂ ਤਾਂ ਕਾਲੂ ਨਾਲ ਹੋ ਰਿਹਾ, ਤੇ ਉਹ ਕਹਿੰਦਾ ਮੈਂ ਤੈਨੂੰ ਇਹ ਗੱਲਾਂ ਦੱਸੀਆਂ ਨਹੀਂ ਕਿਉਂਕਿ ਤੂੰ ਬਹੁਤ ਖੁਸ਼ ਸੀਗਾ ਉਸ ਸਮੇਂ ਦੇ ਵਿੱਚ। ਪ੍ਰਗਟ ਪਇਓ ਮੈਂ ਸੋ ਅਬ ਜਾਣਿਓ। ਹਾਂ ਕਹਿੰਦੇ ਪ੍ਰਗਟ ਪਇਓ, ਹੁਣ ਤੂੰ ਦੇਖਦੇ ਹੀ ਤੇਰੇ ਅੱਖਾਂ ਦੇ ਸਾਹਮਣੇ ਜੋ ਦੇਖਿਆ, ਸੋ ਮੈਂ ਅਬ ਜਾਣਿਓ, ਮੈਂ ਹੁਣ ਜਾਣ ਲਿਆ ਵੀ ਜੋ ਮੈਂ ਕਿਹਾ ਠੀਕ ਹੈ, ਕਿਉਂਕਿ ਇਹਦੇ ਲੱਛਣ ਉਹੀ ਨੇ। ਫਿਰ ਜੋ ਤੋ ਸੋ ਨੈ ਤਬਹਿ ਬਖਾਨੇ। ਹਾਂ ਕਹਿੰਦੇ ਜੇ ਮੈਂ ਤੈਨੂੰ ਉਸ ਸਮੇਂ 'ਚ ਦੱਸ ਦਿੰਦਾ ਤਾਂ ਉਹੀ ਦੁਖੀ ਹੋ ਜਾਣਾ ਸੀਗਾ, ਤੈਨੂੰ ਤਾਂ ਚਾਹੀਦਾ ਪੁੱਤਰ ਜਿਹੜਾ ਇੱਕ ਦਾ ਜਿਹੜਾ 1000 ਬਣਾ ਕੇ ਲਿਆਵੇ, 1000 ਦਾ ਲੱਖ ਬਣਾ ਕੇ ਲਿਆਵੇ, ਲੱਖ ਦਾ ਕਰੋੜ ਬਣਾ ਕੇ ਲਿਆਵੇ ਘਰ ਨੂੰ, ਤੈਨੂੰ ਤਾਂ ਉਹ ਬੱਚਾ ਚੰਗਾ ਲੱਗੇਗਾ ਨਾ। ਹਾਂਜੀ ਫਿਰ ਬਾਲਕ ਕੇ ਸੰਬੰਧੀ ਜੇਤੇ। ਕਹਿੰਦੇ ਬਾਲਕ ਦੇ ਸੰਬੰਧੀ, ਬਾਲਕ ਦੇ ਜਿਹੜੇ ਰਿਸ਼ਤੇਦਾਰ ਹਨ ਸਾਰੇ ਗੁਰੂ ਨਾਨਕ ਸਾਹਿਬ ਦੇ, ਮਹਿਮਾ ਲੱਖ ਨਾ ਸਕਹਾਂਗੇ ਤੇ ਤੈਨੂੰ। ਪੰਡਿਤ ਹਰਦਿਆਲ ਕਹਿੰਦਾ ਮੇਰੀ ਐਸਟ੍ਰੋਲੋਜੀ ਨੇ ਮੈਨੂੰ ਉਦੋਂ ਹੀ ਦੱਸ ਦਿੱਤਾ ਸੀਗਾ ਵੀ ਸਾਰੀ ਜਿਹੜੇ ਹਨ ਤੁਹਾਡੇ ਪਰਿਵਾਰ ਦੇ ਬੰਦੇ ਉਹਨਾਂ ਨੂੰ ਨਹੀਂ ਪਛਾਣਨਗੇ, ਯੂ ਵੁਡ ਨੋ ਦੈਟ ਹੀ ਇਜ਼ ਗੋਡ ਹਿਮਸੈਲਫ, ਉਹ ਪਰਮਾਤਮਾ ਆਪ ਆਇਆ, ਤੁਹਾਨੂੰ ਨਹੀਂ ਦਿਸਣਾ। ਫਿਰ ਅਵਰ ਅਨੇਕ ਮਨੁੱਜ ਵਰਸਾ, ਕਹਿਣਗੇ ਲੋਕੀ ਉਹਨਾਂ ਦਾ ਲਾਹਾ ਉਠਾਉਣਗੇ ਪਰ ਤੁਸੀਂ ਨਹੀਂ ਉਠਾ ਸਕਦੇ, ਤੁਸੀਂ ਤਾਂ ਉਹਨਾਂ ਦੀਆਂ ਗਲਤੀਆਂ ਹੀ ਦੇਖੋਗੇ। ਹਾਂਜੀ ਤੁਸੀਂ ਤਾਂ ਉਹਨੂੰ ਆਪਣਾ ਬੱਚਾ ਜਾਣੋਗੇ, ਤੁਸੀਂ ਤਾਂ ਉਹ ਲਿਮਿਟ ਤੱਕ ਉਹਨਾਂ ਨੂੰ ਰੱਖਣਾ ਹੈ, ਪਰ ਕਹਿੰਦੇ ਬਾਕੀ ਦੀ ਦੁਨੀਆਂ ਸਾਰੀ ਉਹਨਾਂ ਤੋਂ ਫਾਇਦਾ ਉਠਾਏਗੀ, ਬੈਨੀਫਿਟ ਕਰੇਗੀ। ਕੋਈ ਇੱਕ ਸੰਬੰਧੀ ਸੁਖ ਪਾਵਹਿ, ਕੋਈ ਇੱਕ ਸੰਬੰਧੀ ਹੋਏਗਾ ਜਿਹਦੇ ਪਿਆਰ ਗੁਰੂ ਨਾਨਕ ਨਾਲ ਸੱਚਾ ਹੋਵੇਗਾ ਨਾ ਉਹ ਲਾਭ ਉਠਾਏਗਾ। ਹੋਏ ਤਰੁਣ ਜਬ ਵਧੈ ਪ੍ਰਤਾਪ, ਕਹਿਣ ਲੱਗਾ ਹਾਂ ਪਾਪਾ ਮੈਂ ਤਾਂ ਕਾਲੂ ਜੀ ਥੋੜ੍ਹਾ ਸਬਰ ਕਰੋ, ਹਜੇ ਤਾਂ ਪੁੱਤਰ ਨੇ ਵੱਡੇ ਹੋਣਾ ਹੈ, ਹਜੇ ਜਦੋਂ ਨੌਜਵਾਨ ਹੋਏ ਨਾ ਕਹਿੰਦੇ ਉਦੋਂ ਦੇਖਿਓ ਇਹਨਾਂ ਦਾ ਪ੍ਰਤਾਪ ਕਿਵੇਂ ਵਧੇਗਾ। ਹਾਂਜੀ ਹਜੇ ਤਾਂ ਤੂੰ ਕੁਛ ਨਹੀਂ ਦੇਖਿਆ, ਹਜੇ ਤਾਂ ਘਰ ਦੀਆਂ ਵਸਤੂਆਂ ਹੀ ਆ, ਤੁਸੀਂ ਉਹ ਨਹੀਂ ਪਤਾ ਜਦੋਂ ਘਰ ਛੱਡ ਕੇ ਜਾਣਗੇ ਉਹਨਾਂ ਨੇ ਆਪੇ ਘਰ ਛੱਡ ਜਾਣਾ। ਹਾਂਜੀ ਹੁਣ ਤਾਂ ਤੁਸੀਂ ਚੀਜ਼ਾਂ ਦੀ ਗੱਲ ਹੋ ਰਹੀ ਹੈ, ਕਹਿੰਦੇ ਹਜੇ ਉਹਨਾਂ ਨੂੰ ਵੱਡੇ ਹੋਣ ਦਿਓ। ਜੋ 52 ਤ੍ਰੈ ਲੋਕਨ ਮਾਪਾ, ਕਹਿਣ ਲੱਗੇ ਦੇਖੋ, ਕਹਿਣ ਲੱਗੇ ਇਹ ਕੋਈ ਘੱਟ ਨਹੀਂ, ਜਿਵੇਂ 52 ਅਵਤਾਰ ਨੇ, ਕਹਿਣ ਲੱਗੇ 3.5 ਕਦਮਾਂ 'ਚ ਸਾਰੀ ਦੁਨੀਆਂ ਨੂੰ ਜਿਹੜਾ ਮਿੰਨਤਾ ਸੀ ਨਾ, ਲੋਕ ਪਰ ਲੋਕ ਜਿਹੜਾ ਹਨ, ਪਤਾਲ ਲੋਕ, ਸਾਰੇ 3 ਕਦਮਾਂ 'ਚ, ਇਨ 3 ਫੁੱਟਪ੍ਰਿੰਟਸ ਦੇ ਵਿੱਚ ਉਹਨੇ ਸਾਰਾ ਮਿੰਨਤਾ ਸੀਗਾ ਦਾ ਐਂਟਾਇਰ ਕ੍ਰੀਏਸ਼ਨ। ਕਹਿੰਦੇ ਇਹ ਜਿਹੜੇ ਨੇ ਜਿਉਂ ਕਹਿੰਦੇ ਜਿਵੇਂ ਉਹਨੇ ਮਿਣਿਆ ਸੀ ਨਾ ਆਪਣੀ ਕਦਮਾਂ ਵਿੱਚ, ਉਹਨੇ ਸਾਰੀ ਧਰਤੀ ਪਤਾਲ ਲੋਕ ਆਕਾਸ਼ ਲੋਕ ਸਾਰੇ ਲੈ ਲਏ ਸੀ ਨਾ, ਕਹਿੰਦੇ ਇਹਨੇ ਵੀ ਸਾਰੀ ਦੁਨੀਆਂ ਦਾ ਰਟਨ ਕਰਨਾ।
his footprints will go in everywhere in the world. ਹਾਂਜੀ ਜਿਹੜੇ ਟਾਈਮ ਦੇ ਉੱਤੇ ਕੋਈ ਸੋਚਦਾ ਵੀ ਨਹੀਂ ਸੀ ਐਂਡ ਪੀਪਲ ਡਿਡਨਟ ਨੋ ਯੂ ਨੋ ਐਟ ਦੈਟ ਟਾਈਮ ਨਾਲ ਗੁਰੂ ਨਾਨਕ ਸਾਹਿਬ ਦਾ ਦੇਖੋ ਇੱਕ ਵੱਡੀ ਗੱਲ ਇਹ ਹੈ ਲੋਕਾਂ ਨੂੰ ਪਤਾ ਵੀ ਨਹੀਂ ਸੀਗਾ ਜਿਹੜੇ ਵਿਚਾਲੇ ਰਹਿੰਦੇ ਸਨ ਨਾ ਜਿਵੇਂ ਪੰਜਾਬ ਆ ਦੇ ਨੈਵਰ ਹੈਵ ਸੀਨ ਸਮੁੰਦਰ ਬਿਫੋਰ ਦੇ ਹੈਵ ਨੈਵਰ ਸੀਨ ਓਸ਼ਨ ਬਿਫੋਰ ਦੇ ਨੈਵਰ ਨੋ ਵਟ ਇਜ਼ ਓਸ਼ਨ ਆਲ ਅਬਾਊਟ ਓਸ਼ਨ ਇਜ਼ ਓਲ ਇਨ ਬੁੱਕਸ ਦੇ ਰੀਡ ਦੇ ਹੈਵ ਨੈਵਰ ਸੀਨ ਉਹ ਸਮਾਂ ਸੀਗਾ ਜਿੱਦਣ ਲੋਕਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਧਰਤੀ ਦੇ ਬਾਹਰ ਹੋਰ ਕੀ ਹੈਗਾ ਦੀ ਡਿਨ ਨੂੰ ਕੋਲੰਬਸ ਨੇ ਕਦੋਂ ਦੁਨੀਆ ਦੇਖੀ ਹੈ ਜੀ 1400 ਨਾ ਗੁਰੂ ਨਾਨਕ ਵੀ 1400 ਆ ਨਾ ਉਦੋਂ ਲੋਕਾਂ ਨੂੰ ਉਹਨਾਂ ਨੂੰ ਨਹੀਂ ਪਤਾ ਸੀ ਜਿਹੜਾ ਹੈ ਗੁਰੂ ਨਾਨਕ ਸਾਹਿਬ ਨੂੰ ਪਤਾ ਸੀ ਵੀ ਦੁਨੀਆ ਕਿੱਥੇ ਕਿੱਥੇ ਵੱਸਦੀ ਹੈ ਸੀ ਹਾਓ ਕਿੱਡਾ ਵੱਡਾ ਪਰੂਫ ਹੈ ਕਹਿੰਦੇ ਜਿਵੇਂ ਉਹ ਆ ਨਾ ਜਿਵੇਂ 52 ਅਵਤਾਰ ਨੇ ਦੁਨੀਆ ਮਿਣੀ ਹੈ ਕਹਿੰਦੇ ਇਹ ਸਾਰੀ ਦੁਨੀਆ ਤੇ ਜਾਏਗਾ ਫਿਰ ਪੀਰ ਮੀਰ ਮੰਨਣਗੇ ਕਹਿਣਗੇ ਪੀਰ ਇਹਨੂੰ ਮੰਨਣਗੇ ਜਿਹੜੇ ਹਨ ਰਿਲੀਜੀਅਸ ਲੀਡਰਸ ਇਹਨੂੰ ਮੰਨਣਗੇ ਮੀਰ ਵੱਡੇ ਵੱਡੇ ਰਾਜੇ ਇਹਨੂੰ ਮੰਨਣਗੇ ਤੇ ਤੀਜਾ ਜਿਹੜਾ ਹੈ ਮੰਨਣਗੇ ਅੰਨਾ ਹੋਰ ਸਾਰੀ ਦੁਨੀਆ ਇਹਨਾਂ ਨੂੰ ਮੰਨੇਗੀ ਫਿਰ ਜੋ ਗੋਕਲ ਮਥੁਰਾ ਭਗਵਾਨ ਜਿਵੇਂ ਕ੍ਰਿਸ਼ਨ ਭਗਵਾਨ ਆ ਜਿਹਨੂੰ ਦੁਨੀਆ ਮੰਨਦੀ ਹੈ ਦੁਆਪਰ ਯੁੱਗ ਵਿੱਚ ਜਿਵੇਂ ਦੁਨੀਆ ਨੇ ਕ੍ਰਿਸ਼ਨ ਨੂੰ ਮੰਨਿਆ ਹੈ ਰਾਮ ਚੰਦ ਸੇ ਗੁਣ ਇਨ ਮਾਹੀ ਕਹਿਣ ਲੱਗੇ ਜਿਵੇਂ ਰਾਮ ਚੰਦ ਨੂੰ ਬਹੁਤ ਗੁਣੀ ਮੰਨਿਆ ਲੋਕਾਂ ਨੇ ਵੀ ਵੱਡਾ ਗੁਣੀ ਆ ਮਰਿਆਦਾ ਪੁਰਸ਼ੋਤਮ ਹੈ ਕਹਿਣ ਲੱਗੇ ਦੁਨੀਆ ਇਹਨਾਂ ਨੂੰ ਉਹਨਾਂ ਤੋਂ ਵੀ ਵੱਧ ਮੰਨੇਗੀ ਫਿਰ ਬਿਰਧ ਹੋ ਹੈ ਤਬ ਲਿਹੋ ਪਤਿਆਹੀ ਕਹਿਣ ਲੱਗੇ ਜਦੋਂ ਬਿਰਧ ਹੋਣਗੇ ਜਦੋਂ ਉਮਰ ਵੱਡੀ ਹੋ ਗਈ ਫੇਰ ਇਹ ਪਾਤਸ਼ਾਹੀ ਲੈਣਗੇ ਇਹ ਸਾਰੀ ਦੁਨੀਆ ਤੇ ਇਹਨਾਂ ਦਾ ਨਾਮ ਰਾਜ ਕਰੇਗਾ ਸੀ ਦ ਨੇਮ ਵਿਲ ਰੂਲ ਦ ਵਰਲਡ ਹੀ ਹੈ ਡੋਨਟ ਹੈਵ ਟੂ ਬੀ ਇਨ ਫਿਜ਼ੀਕਲ ਹਿਸ ਨੇਮ ਇਜ਼ ਇਨਫ ਟੂ ਰੂਲ ਦ ਵਰਲਡ ਫਿਰ ਓਏ ਆਚਾਰਜ ਬਿਆਸ ਮਾਨੇ ਕਹਿਣ ਲੱਗੇ ਇਹ ਆਚਰਿਆ ਹੋਊਗਾ ਵੱਡਾ ਪੰਡਤ ਹੋਊਗਾ ਵਿਦਵਾਨ ਹੋਊਗਾ ਕਿਹਦੇ ਵਰਗਾ ਹੁਣ ਪੰਡਿਤ ਹਰਦਿਆਲ ਵਾਸਤੇ ਹੀ ਕੁਡ ਓਨਲੀ ਗਿਵ ਦ ਐਗਜ਼ਾਮਪਲ ਆਫ ਦ ਗ੍ਰੇਟੈਸਟ ਸਕਾਲਰ ਇਨ ਹਿਸ ਲਾਈਫ ਕੌਣ ਆ ਵੇਦ ਵਿਆਸ ਕਹਿੰਦੇ ਵੇਦ ਵਿਆਸ ਵਰਗਾ ਇਹ ਗਿਆਨੀ ਹੋਵੇਗਾ ਬਿਕੋਜ਼ ਦੈਟ ਇਜ਼ ਆਲ ਹੀ ਕੈਨ ਇਮੇਜਿਨ ਜਿਵੇਂ ਆਪਾਂ ਨੂੰ ਕੋਈ ਕਹੂਗਾ ਨਾ ਤੁਹਾਡੇ ਵਾਸਤੇ ਵੱਡਾ ਕੌਣ ਆ ਆਪਾਂ ਕਹੂੰਗੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਮੇਰੇ ਵਾਸਤੇ ਵੱਡਾ ਗੁਰੂ ਨਾਨਕ ਹੈ ਕਰੈਕਟ ਸੋ ਦੈਟਸ ਵਟ ਵੱਡਾ ਲਿਮਿਟ ਫੋਰ ਯੂ ਇਸ ਸੋ ਸੇਮ ਟੂ ਪੰਡਿਤ ਹਰਦਿਆਲ ਫੋਰ ਹਿਮ ਦ ਮੋਸਟ ਸਕਾਲਰ ਇਨ ਹਿਸ ਲਾਈਫ ਵਾਸ ਵੇਦ ਵਿਆਸ ਸੋ ਤਾਂ ਇਹਦੇ ਵਿੱਚ ਇਹ ਗੱਲ ਇਹ ਹੁੰਦੀ ਆ ਕਿ ਉਹਨਾਂ ਨੇ ਜੋ ਉਹਨਾਂ ਵਾਸਤੇ ਵੱਡਾ ਹੈ ਜੋ ਉਹਨਾਂ ਨੇ ਮੰਨਿਆ ਦੈਟ ਇਜ਼ ਆਲ ਇਹਦੇ ਵਿੱਚ ਆਪਾਂ ਆਗਿਊ ਨਹੀਂ ਕਰ ਸਕਦੇ ਹੁਣ ਕਿਸੇ ਵਾਸਤੇ ਕੋਈ ਆ ਕਿਸੇ ਵਾਸਤੇ ਕੋਈ ਆ ਡਜ਼ਨਟ ਮੈਟਰ ਫਿਰ ਮਾਨਵ ਧਨ ਜੇ ਮਨ ਕਰ ਮਾਨੇ ਕਹਿ ਲਗੇ ਮਾਨਵ ਧਨ ਕਹਿ ਲਗੇ ਉਹ ਮਨ ਮਨੁੱਖ ਧਨ ਹੋਣਗੇ ਜੇ ਮਨ ਕਰ ਮਾਨੇ ਜਿਹਨੂੰ ਜੋ ਕੋਈ ਇਹਨੂੰ ਮਨ ਕਰਕੇ ਮੰਨੇਗਾ ਉਹ ਧਨ ਹੋ ਜਾਣਗੇ ਦੁਨੀਆਂ 'ਚ ਦੁਨੀਆਂ 'ਚ ਉਹਨਾਂ ਦੀ ਵੀ ਪੂਜਾ ਸ਼ੁਰੂ ਹੋ ਜਾਏਗੀ ਦੈਟਸ ਵਾਈ ਗੁਰੂ ਨਾਨਕ ਨੂੰ ਜਿਹਨੇ ਮੰਨਿਆ ਤੇ ਉਹਦੀ ਵੀ ਪੂਜਾ ਸ਼ੁਰੂ ਹੋਈ ਉਹਨਾਂ ਨੇ ਵੀ ਰੂਲ ਕੀਤਾ ਸੰਸਾਰ ਤੇ ਫਿਰ ਦੋਹਰਾ ਸੁਧ ਪਰ ਸਰਦਾ ਔਰ ਕਰਹੋ ਦਰਬ ਪ੍ਰੀਤ ਕਰ ਹਰ ਕੋ ਹੁਣ ਪੰਡਤ ਹਰਦਿਆਲ ਕਹਿੰਦਾ ਮਹਿਤਾ ਕਾਲੂ ਜੀ ਇੱਕ ਕੰਮ ਕਰ ਆਪਣੇ ਪੁੱਤਰ ਤੇ ਸ਼ਰਧਾ ਵਧਾ ਇਹ ਮਾਇਆ ਤੋਂ ਨਾ ਆਪਣਾ ਚਿੱਤ ਨੂੰ ਥੋੜ੍ਹਾ ਜਿਹਾ ਹਟਾ ਹਾਂਜੀ ਧਨ ਨਾਲ ਪ੍ਰੀਤ ਨਾ ਕਰ ਮਾਇਆ ਨਾਲ ਪ੍ਰੀਤ ਨਾ ਕਰ ਆਪਣੇ ਪੁੱਤਰ ਦੀ ਪੁੱਤਰ ਤੇ ਸ਼ਰਧਾ ਲੈ ਕੇ ਆ ਜੋ ਉਹ ਕਰ ਰਿਹਾ ਉਹ ਠੀਕ ਕਰ ਰਿਹਾ ਬਿਕੋਜ਼ ਐਂਡ ਆਫ ਦ ਡੇ ਦੈਟ ਇਜ਼ ਮੁਕਤੀ ਦਾ ਰਸਤਾ ਟੂ ਗਿਵ ਅਵੇ ਤੇ ਤੂੰ ਇਕੱਠੀ ਕਰਨਾ ਚਾਹੁੰਦਾ ਸੀ ਦ ਓਨਲੀ ਵੇ ਆਊਟ ਫਰੋਮ ਦਿਸ ਵਰਲਡ ਇਜ਼ ਟੂ ਲੈਟ ਗੋ ਨੋਟ ਟੂ ਐਕਿਊਮੂਲੇਟ ਦੇਖੋ ਆਪਾਂ ਸਾਰੀ ਉਮਰ ਐਕਿਊਮੂਲੇਟ ਹੀ ਕਰਦੇ ਰਹੇ ਹਾਂ ਕਿਤੇ ਆਪਾਂ ਛੱਡਿਆ ਸੀ ਦੇਖੋ ਕਿੱਡਾ ਵੱਡਾ ਉਪਦੇਸ਼ ਆ ਮਹਾਰਾਜ ਆਪਣੀ ਛੋਟੀ ਉਮਰ 'ਚ ਦੇ ਰਹੇ ਨਾ ਮਹਾਰਾਜ ਭਾਂਡੇ ਘਰ ਦੇ ਲੈ ਕੇ ਬਾਹਰ ਨਹੀਂ ਦੇ ਰਹੇ ਮਹਾਰਾਜ ਦੁਨੀਆਂ ਨੂੰ ਦੱਸ ਰਹੇ ਨੇ ਮੁਕਤੀ ਕਿਵੇਂ ਹੋਣੀ ਹੈ ਟੂ ਲੈਟ ਗੋ ਛੱਡਣਾ ਪਏਗਾ ਛੱਡ ਦਿਓ ਆਪਾਂ ਇੱਕ ਭਾਂਡਾ ਨਹੀਂ ਛੱਡਦੇ ਮੋਹ ਨੂੰ ਕਿੱਥੇ ਛੱਡਾਂ ਹੰਕਾਰ ਨੂੰ ਕੀ ਛੱਡਣਾ ਆਪਾਂ ਕਰੇ ਗਣਾ ਇੱਕ ਭਾਂਡਾ ਟੁੱਟ ਜਾਵੇ ਸਮਝ ਲਓ ਘਰ ਦੀ ਛੱਤ ਟੁੱਟ ਗਈ ਰਾਈਟ ਇਕੁਅਲੈਂਟ ਰਾਈਟ ਆਪਾਂ ਨੂੰ ਕਿੰਨਾ ਦੁੱਖ ਲੱਗਦਾ ਰਾਈਟ ਆਪਾਂ ਇੱਕ ਚੀਜ਼ ਨਹੀਂ ਛੱਡਦੇ ਹਾਂਜੀ ਸੋ ਦੇਖੋ ਮਹਾਰਾਜ ਕਿੱਡਾ ਵੱਡਾ ਉਪਦੇਸ਼ ਦੇ ਰਹੇ ਫਿਰ ਪਰਮ ਰੂਪ ਪਰਮਾਤਮਾ ਚਿਦੰਗ ਚਰਾਚਰ ਮੂਰ ਕਹਿਣ ਲੱਗੇ ਮਹਾਰਾਜ ਜੀ ਐਸੇ ਨੇ ਕਹਿੰਦੇ ਪਰਮ ਰੂਪ ਉਹ ਪਰਮਾਤਮਾ ਦੇ ਰੂਪ ਨੇ ਆਪ ਪਰਮਾਤਮਾ ਨੇ ਉਹ ਆਪ ਵਾਹਿਗੁਰੂ ਨੇ ਕਹਿੰਦੇ ਚਦੰ ਚਰਾਚਰ ਮੂਰ ਕਹਿਣਗੇ ਚੇਤਨ ਜਿਹੜੀ ਐਨੀਮੇਟਡ ਸ੍ਰਿਸ਼ਟੀ ਹੈ ਦੂਜਾ ਚਰਾਚਰ ਜਿਹੜੀ ਜੜ ਤੇ ਜੰਗਮ ਜੜ ਜਿਹੜੀ ਨਹੀਂ ਹਿੱਲ ਸਕਦੀ ਕਹਿੰਦੇ ਉਹ ਸਾਰੀ ਸ੍ਰਿਸ਼ਟੀ ਜਿਹੜੀ ਹੈ ਮੂਰ ਉਹਦਾ ਮੁੱਢ ਗੁਰੂ ਨਾਨਕ ਹੈ ਦੈਟ ਮੀਨਸ ਐਵਰੀਥਿੰਗ ਦੈਟ ਇਟ ਮੂਵਸ ਔਰ ਡਸਨਟ ਮੂਵ ਦ ਐਂਟਾਇਰ ਕ੍ਰੀਏਸ਼ਨ ਇਜ਼ ਬਿਕੋਸ ਆਫ ਹਿਮ ਐਵਰੀਥਿੰਗ ਐਗਜ਼ਿਸਟ ਬਿਕੋਸ ਆਫ ਹਿਮ ਸੋ ਹਾਊ ਕੈਨ ਹੀ ਗੋ ਰੋਂਗ ਹਾਂਜੀ ਫਿਰ ਚੌਪੇ ਹਿਤ ਪ੍ਰਦ ਵਿਪ੍ਰਹ ਕੀ ਪਰਬਾਨੀ ਹਾਂ ਕਹਿਣਗੇ ਹਿਤ ਪ੍ਰਦ ਕਹਿਣਗੇ ਹਿਤ ਦੇਣ ਵਾਲੀ
ਕਹਿਣਗੇ ਵਿਪ੍ਰਹਿ ਕੀ ਬਰਬਾਣੀ, ਕਹਿਣਗੇ ਉਹਨਾਂ ਦੀ ਬਾਣੀ ਜਿਹੜੀ ਹੈ ਨਾ ਸ੍ਰਿਸ਼ਟ ਹੈ, ਬਹੁਤ ਚੰਗੀ ਬਾਣੀ ਹੈ, ਉਹ ਮੁਕਤੀ ਦੇਣ ਵਾਲੀ ਬਾਣੀ, ਉਹ ਛੁਡਾਉਣ ਵਾਲੀ ਬਾਣੀ ਹੈ। ਮੁਖ ਬਲ ਆਸ ਕਵ ਕਾ ਜਿਵ ਮਾਨੀ, ਕਹਿਣ ਲੱਗੇ ਮੁਖ ਬਲ, ਕਹਿੰਦੇ ਮੁਖਤਾ ਨੇ, ਉਹਨਾਂ ਦੇ ਮੂੰਹ ਤੋਂ ਜਿਹੜੇ ਬਚਨ ਨਿਕਲਦੇ ਆ ਨਾ, ਕਹਿੰਦੇ ਇਉਂ ਕਰ ਲਓ ਜਿਵੇਂ ਘੜੇ ਨੂੰ ਲਗਾਮ ਦੇਣੀ ਹੁੰਦੀ ਆ ਨਾ, ਕਹਿਣਗੇ ਜਿਵੇਂ ਘੜੇ ਨੂੰ ਲਗਾਮ ਵਾਂਗ ਹੈ, ਜਿਵੇਂ ਘੜੇ ਨੂੰ ਕੋਈ ਰਸਾ ਬੰਨਿਆ ਹੋਵੇ। ਕਹਿਣ ਲੱਗੇ ਜਿਵੇਂ ਉਹਨੂੰ ਹਲਾਉਂਦੇ ਆ ਮਾਰਦੇ ਉੱਤੇ ਆਵਾਜ਼ ਨਿਕਲਦੀ ਹੈ, ਕਹਿਣ ਲੱਗੇ ਉਹ ਆਵਾਜ਼ ਨੇਚਰ ਦੀ ਆਵਾਜ਼ ਹੈ। ਦੇਖੋ ਇਹ ਗੱਲ ਨੂੰ ਕਿਵੇਂ ਸਮਝਾਇਆ, ਨੇਚਰ ਦੀ ਆਵਾਜ਼ ਕੀ ਹੈ, ਤੁਸੀਂ ਘੜੇ ਨੂੰ ਟੰਕ ਮਾਰਦੇ ਹੋ ਉਹਦੀ ਆਵਾਜ਼ ਕਿਵੇਂ ਨਿਕਲਦੀ ਹੈ, ਦੈਟਸ ਅਪ ਟੂ ਦਾ ਕੜਾ, ਇਹਨਾਂ ਨਾਲ ਅਪ ਟੂ ਦਾ ਐਟਮੋਸਫੀਅਰ ਜਿਹੜਾ ਕਿ ਉਹ ਆਵਾਜ਼ ਨੂੰ ਪੈਦਾ ਕਰਦਾ ਹੈ। ਕਹਿਣ ਲੱਗੇ ਇਹਦੇ ਮੁੱਖ ਤੋਂ ਜੋ ਨਿਕਲਦਾ ਸਹਿਜ ਸੁਭਾਅ ਹੈ, ਇਟਸ ਨੋਟ ਸਮਥਿੰਗ ਦੈਟ ਹੀ ਥਿੰਕਸ ਐਂਡ ਹੀ ਟਾਕਸ, ਨੋ, ਇਟ ਕਮਸ ਨੈਚੁਰਲੀ। ਦੇਖੋ ਆਪਾਂ ਜੋ ਗੱਲ ਕਰਦੇ ਹਾਂ ਨਾ, ਆਪਾਂ ਸਿਰਫ ਆਪਣੇ ਮਨ ਨੂੰ ਪ੍ਰਗਟ ਕਰਦੇ ਹਾਂ, ਯੂ ਆਰ ਜਸਟ ਐਕਸਪ੍ਰੈਸਿੰਗ ਯੋਰ ਮਾਈਂਡ, ਯੋਰ ਥੋਟਸ, ਪਰ ਗੁਰੂ ਜੋ ਕਹਿੰਦਾ ਉਹ ਸਹਿਜ ਸੁਭਾਅ, ਉਹ ਨੇਚਰ ਦੀ ਆਵਾਜ਼ ਹੈ, ਉਹ ਸੋਚ ਸਮਝੀ ਆਵਾਜ਼ ਨਹੀਂ ਗੀ, ਦੈਟ ਮੀਨਸ ਇਟਸ ਨੋਟ ਅ ਡਿਸਟੋਰਟਡ ਬਚਨ, ਇਟ ਕਮਸ ਨੈਚੁਰਲੀ ਆਊਟ। ਫਿਰ ਅਰਨਵ ਅਮੇ ਕੀਰਤੀ ਦਇਆਲਾ, ਹਾਂਜੀ, ਸੋ ਕਹਿੰਦੇ ਐਸਾ ਹੈ ਅਰਨਵ, ਅਰਨਵ ਮੀਨਸ ਸਮੁੰਦਰ, ਸਮੁੰਦਰ ਅਮੀ ਜਿਵੇਂ ਅੰਮ੍ਰਿਤ, ਕਹਿੰਦੇ ਇਹ ਅੰਮ੍ਰਿਤ ਜਿਹੜਾ ਹੈ ਸਮੁੰਦਰ ਹੈ, ਗੁਰੂ ਨਾਨਕ ਸਾਹਿਬ ਜੀ ਅੰਮ੍ਰਿਤ ਦਾ, ਅੰਮ੍ਰਿਤ ਦਾ ਇੱਕ ਸਮੁੰਦਰ ਹੈ। ਕੀਰਤੀ ਦਇਆਲਾ, ਕਹਿੰਦੇ ਇਹਦੀ ਕੀਰਤੀ ਜਿਹੜੀ ਇਹਦਾ ਜਿਹੜਾ ਇਹਦੀ ਪ੍ਰੇਸ ਕਰਨੀ ਹੈ, ਇਹ ਦਇਆ ਦਾ ਘਰ ਹੈ, ਜੋ ਵੀ ਇਹਦੀ ਕੀਰਤੀ ਕਰੇਗਾ ਇਹ ਦਇਆ ਦਾ ਘਰ, ਹੀ ਗਿਵਸ ਯੂ ਐਵਰੀਥਿੰਗ, ਸੋ ਟੂ ਗੈਟ ਐਵਰੀਥਿੰਗ ਆਊਟ ਫਰੋਮ ਵਾਹਿਗੁਰੂ ਯੂ ਜਸਟ ਹੈਵ ਟੂ ਡੂ ਦਾ ਪ੍ਰੇਸ, ਤੁਸੀਂ ਪ੍ਰੇਸ ਕਰ ਲਓ ਤੁਹਾਨੂੰ ਉਹੀ ਬਣਾ ਦੇਗਾ, ਜਿਹੜੀ ਪ੍ਰੇਸ ਕਰੋਗੇ ਮਹਾਰਾਜ ਤੁਹਾਨੂੰ ਉਹੀ ਬਖਸ਼ਿਸ਼ ਕਰੇਗਾ। ਫਿਰ ਜਿਜ ਕੀ ਉਕਤ ਸੋ ਮੁਕਤਨ ਮਾਲਾ, ਹਾਂਜੀ, ਕਹਿੰਦੇ ਦਿਜ ਕੀ ਉਕਤ ਸੋ ਮੁਕਤਨ ਮਾਲਾ, ਕਹਿਣਗੇ ਜਿਹੜੀ ਇਹ ਬਾਤਚੀਤ ਸੀ ਨਾ, ਇਉਂ ਲੱਗਦਾ ਸੀ ਭਾਵੇਂ ਪੰਡਿਤ ਹਰਦਿਆਲ ਨਾ ਇੱਕ ਇੱਕ ਹਾਰ ਬਣਾ ਰਿਹਾ, ਇੱਕ ਹਾਰ ਬਣਾ ਰਿਹਾ ਮੋਤੀਆਂ ਦਾ, ਉਹ ਮੋਤੀ ਹੈ ਗੁਰੂ ਦਾ ਪ੍ਰੇਸ। ਕਹਿਣਗੇ ਇਉਂ ਜਦੋਂ ਜੋ ਬਚਨ ਕਰਦਾ ਨਾ, ਉਹ ਜਿਵੇਂ ਇੱਕ ਹਾਰ ਨੂੰ ਪਰੋ ਰਿਹਾ, ਇੱਕ ਇੱਕ ਮੋਤੀ ਵਿੱਚ ਪਾ ਕੇ ਪਰੋ ਰਿਹਾ, ਸੋ ਇਸ ਤਰ੍ਹਾਂ ਦੇ ਬਚਨ ਕਰਦਾ ਹੈ ਜੀ। ਸਾਗ ਬਨਕ ਜੋ ਕੀਮਤ ਤਾਹੀ, ਹਾਂਜੀ, ਸਾਗ ਬਨਕ, ਕਹਿੰਦੇ ਜਿਵੇਂ ਸਾਗ ਵੇਚਣ ਵਾਲਾ ਹੁੰਦਾ ਨਾ, ਜਿਹੜਾ ਸਾਗ ਵੇਚਣਾ, ਜੋ ਕੀਮਤ ਤਾਹੀ, ਕਹਿਣਗੇ ਉਹ ਮੋਤੀਆਂ ਦੀ ਕੀਮਤ ਨੂੰ ਕੀ ਪਾਏਗਾ ਵਿਚਾਰਾ, ਉਹ ਤਾਂ ਸਾਗ ਵੇਚਣ ਵਾਲਾ ਬੰਦਾ, ਹਾਂਜੀ, ਉਹਨੂੰ ਮੋਤੀਆਂ ਦੀ ਤਾਂ ਕੀ ਪਤਾ। ਪੰਡਿਤ ਹਰਦਿਆਲ ਉਹ ਬਚਨ ਕਰਕੇ ਮੋਤੀਆਂ ਦਾ ਹਾਰ ਬਣਾ ਕੇ ਪੰਡਿਤ ਜਿਹੜਾ ਹੈ ਬਾਬਾ ਮਹਿਤਾ ਕਾਲੂ ਨੂੰ ਦੇ ਰਿਹਾ ਹੈ, ਪਰ ਕਹਿੰਦੇ ਬਾਬਾ ਮਹਿਤਾ ਕਾਲੂ ਚੀਜ਼ ਨੂੰ ਸਮਝ ਨਹੀਂ ਰਹੇ, ਉਹਨਾਂ ਤਾਂ ਇਹੀ ਆ ਵੀ ਘਰ ਦੀਆਂ ਚੀਜ਼ਾਂ ਕਿਉਂ ਚੱਕ ਕੇ ਬਾਹਰ ਲੈ ਕੇ ਜਾਂਦਾ, ਇਹ ਕੁਡਨ ਅੰਡਰਸਟੈਂਡ, ਯੂ ਨੋ ਵੀ ਐਸਾ ਕਿਉਂ, ਯੂ ਨੋ ਵਾਈ ਆਪਾਂ ਨੂੰ ਫ੍ਰੀ ਦੇਣਾ ਲੋਕਾਂ ਨੂੰ ਕਿਉਂ, ਯੂ ਨੋ ਹੀ ਕੁਡਨ ਅੰਡਰਸਟੈਂਡ ਦਿਸ ਵਾਈ। ਫਿਰ ਨੈ ਜਾਣੇ ਕਾਲੂ ਮਨ ਮਾਹੇ, ਲੱਗੇ ਮਾਤ ਬਾਬਾ ਮਹਿਤਾ ਕਾਲੂ ਨੇ ਜਾਣੀ ਨਹੀਂ, ਕਿਉਂਕਿ ਗੁਰੂ ਨਾਨਕ ਵੀ ਐਸਾ ਹੀ ਚਾਹੁੰਦਾ ਸੀ ਵੀ ਉਹਨਾਂ ਦੇ ਮਨ 'ਚ ਇਹ ਗੱਲ ਸਮਝ ਨਾ ਆਵੇ ਅਤੇ ਉਹ ਪਿਤਾ ਬਣ ਕੇ ਰਹਿ, ਹੀ ਵਾਂਟਸ ਟੂ ਕੀਪ ਹਿਮ ਐਸ ਇਸ ਫਾਦਰ, ਐਸ ਦ ਫਿਗਰ ਫਾਦਰ, ਨਾ ਵੀ ਫਾਦਰ ਆ ਮੇਰਾ, ਜੋ ਇਹ ਕਰੇਗਾ, ਜੋ ਕੁੱਟੇਗਾ, ਜੋ ਮਾਲ ਗੁੱਸੇ ਹੋਏਗਾ, ਇਸ ਓਕੇ, ਹੀ ਵਾਂਟਸ ਟੂ ਕੀਪ ਹਿਮ ਦੈਟ। ਫਿਰ ਨਿਜ ਨਿਕੇਤ ਕੋ ਪੁੰਨ ਚਲੇ ਆਇਓ, ਕਹਿ ਲਗੇ ਘਰ ਨੂੰ ਆ ਗਿਆ ਜੀ ਬਾਬਾ ਮਹਿਤਾ ਕਾਲੂ ਜੀ, ਜਗਤ ਕਾਲ ਹਿਰਦਾ ਬਿਰ ਮਾਇਓ, ਕਹਿ ਲਗੇ ਫਿਰ ਆਪਣੇ ਘਰ ਦੇ ਕੰਮਾਂ ਵਿੱਚ ਰੁੱਝ ਗਿਆ ਜੀ, ਮੋਰੋ ਅਸ਼ਟ ਅਹਰਪਤ ਭਇਓ, ਹਾਂ ਦੇ ਫਿਰ ਕਹਿ ਲਗੇ ਕੀ ਹੋਇਆ, ਰਾਤ ਜਿਹੜਾ ਹੈ ਸੂਰਜ ਡੁੱਬ ਗਿਆ, ਰਾਤ ਪੈ ਗਈ ਜੀ, ਭਈ ਵਿਵਾਵਰ ਬੇਪਾਵਰ ਗੁਰ ਗ੍ਰਹਿ ਆਇਓ, ਕਹਿ ਲਗੇ ਜਦੋਂ ਸ਼ਾਮ ਪਈ ਗੁਰੂ ਨਾਨਕ ਸਾਹਿਬ ਵੀ ਘਰ ਨੂੰ ਮੁੜਿਆ ਜੀ, ਵਾਪਸ ਆ ਗਏ ਜੀ ਖੇਡ ਕੇ, ਹੇਰਤ ਮਾਤ ਰੂਪ ਬਲ ਜਾਮਹਿ, ਕਹਿ ਲਗੇ ਮਾਤਾ ਦੇ ਕੇ ਬਲਹਾਰੇ ਜਾਂਦੇ ਗੁਰੂ ਨਾਨਕ ਸਾਹਿਬ ਜੀ ਨੂੰ, ਪਾਨ ਆਪਣੇ ਭੋਜ ਖਵਾ, ਕਹਿ ਲਗੇ ਆਪਣੇ ਹੱਥੀ ਮਾਤਾ ਜੀ ਬਿਠਾ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਬੁਰਕੀਆਂ ਖਿਲਾਉਂਦੇ ਨੇ, ਹਾਂਜੀ, ਅੱਜ ਕੱਲ੍ਹ ਤਾਂ ਮਾਤਾਵਾਂ ਕੀ ਕਰਦੇ, ਬੜੀਆਂ ਬਿਜ਼ੀ ਹੁੰਦੀਆਂ ਨੇ ਜੀ, ਪਲੇਟ ਮੂਹਰੇ ਕੀਤੀ ਬੱਚੇ ਨੂੰ ਖਾ ਲਾ, ਇਹਨੂੰ ਬੱਚਾ ਕਹਿੰਦਾ ਮੈਂ ਨਹੀਂ ਖਾਣਾ, ਭਾਮ ਦੋਸ਼ ਪੈਣਾ, ਹਾਂਜੀ ਨਹੀਂ ਖਾਣਾ, ਹਾਂਜੀ, ਤੇ ਮਾਤਾ ਜੀ ਕੀ ਕਰਦੇ ਨੇ, ਕੋਲ ਬਿਠਾ ਕੇ ਪਿਆਰ ਨਾਲ ਆਪਣੇ ਹੱਥੀ ਛਕਾਉਂਦੇ ਨੇ, ਦੋਹਰਾ ਪੈ ਪਿਆਏ ਪੁਨ ਮਾਤਲੇ ਸੂਤੀ ਸੁੱਟ ਪਰਯੰਕ, ਕਹਿ ਲਗੇ ਫਿਰ ਜਿਹੜਾ ਹੈ ਪੈ ਪਿਆਏ, ਕਹਿਣ ਲੱਗੇ ਇਉਂ ਦੁੱਧ ਪਿਲਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਮਾਤਾ ਜੀ ਜਿਹੜੇ ਹਨ ਗੁਰੂ ਨਾਨਕ ਸਾਹਿਬ ਨੂੰ ਲੈ ਕੇ ਮੰਜੇ ਤੇ ਸੌਂ ਗਏ, ਆਪਣੇ ਨਾਲ ਪਾ ਲਿਆ ਜੀ ਗੁਰੂ ਨਾਨਕ ਸਾਹਿਬ ਜੀ ਨੂੰ, ਬਲਕ ਜੁਟੇ ਸੁੰਦਰ ਬਦਨ ਸਦਨਾ ਲਾਜ ਮਯੰਕ, ਕਹਿਣ ਲੱਗੇ ਅੱਖਾਂ ਬੰਦ ਹੋ ਗਈਆਂ, ਪਲਕਾਂ ਜਿਹੜੀਆਂ ਅੱਖਾਂ ਦੀਆਂ ਬੰਦ ਹੋ ਗਈਆਂ, ਗੁਰੂ ਨਾਨਕ ਸਾਹਿਬ ਮਹਾਰਾਜ ਵੀ ਸੌਂ ਗਏ ਹਨ, ਕਹਿੰਦੀ ਸੁੱਤੇ ਪਏ ਨੇ, ਕਹਿਣਗੇ ਆਨੰਦ ਦੇ ਘਰ ਗੁਰੂ ਨਾਨਕ ਸਾਹਿਬ ਦੀਆਂ ਹੁਣ ਅੱਖਾਂ ਬੰਦ, ਚੰਦਰਮਾ ਵਰਗਾ ਮੁੱਖ ਅਜੇ ਖਿੜਿਆ ਹੋਇਆ ਗੁਰੂ ਨਾਨਕ ਸਾਹਿਬ ਜੀ ਦਾ, ਚੌਪਈ ਸਵਾ ਜਾਮ ਜਬ ਰਹੀ ਤਰਜਾਮਾ, ਹੁਣ ਅੰਮ੍ਰਿਤ ਵੇਲਾ ਹੋਇਆ, ਸਵਾ ਜਾਮ ਮੀਨਸ ਜਿਹੜਾ ਹੈ ਸਵਾ ਜਾਮ ਹੋ ਗਈ ਕੁਆਟਰ, ਤ੍ਰੀ ਆਵਰਸ ਦਾ ਇੱਕ ਕੁਆਟਰ ਲੈ ਲਓ ਅਤੇ ਤ੍ਰੀ ਆਵਰਸ ਜਿਹੜਾ ਹੈ, ਤ੍ਰੀ ਆਵਰਸ ਦਾ ਕੁਆਟਰ ਕਿੰਨਾ ਹੋਇਆ ਜੀ, ਹਾਂਜੀ ਕੋਈ ਨਹੀਂ ਤੁਸੀਂ ਹਿਸਾਬ ਕਰ ਲਿਓ, ਓਕੇ ਓਕੇ, ਇੱਕ ਪਹਿਰ ਹਾਂਜੀ ਅਤੇ ਤ੍ਰੀ ਕੁਆਟਰ ਇੱਕ ਪਹਿਰ ਦਾ, ਹਾਂਜੀ, ਸੋ ਕਹਿੰਦੇ ਕੀ ਹੋਇਆ ਜੀ, ਅੰਮ੍ਰਿਤ ਵੇਲਾ ਹੋ ਗਿਆ, ਹੁਣ ਅੰਮ੍ਰਿਤ ਵੇਲੇ 'ਚ ਕੀ ਹੋਇਆ ਜੀ,
ਜਨਨੀ ਸੁਪਨਾ ਪਿਖ ਅਬਰਾਮਾ। ਹੁਣ ਕੀ ਹੋਇਆ ਨਾ, ਕਹਿੰਦੇ ਮਾਤਾ ਜੀ ਨੂੰ ਇਉਂ ਲੱਗਿਆ ਜਿਵੇਂ ਉਹਨਾਂ ਨੂੰ ਇੱਕ ਸੁਪਨਾ ਆਇਆ। ਸ਼ੀ ਫੈਲਟ ਦੈਟ ਸ਼ੀ ਵਾਸ ਡ੍ਰੀਮਿੰਗ। ਫਿਰ ਕੀ ਹੋਇਆ ਜੀ, ਬਹੁਤ ਸੁੰਦਰ, ਬਹੁਤ ਸੁੰਦਰ ਸੁਪਨਾ ਆਇਆ। ਫਿਰ ਸੁੰਦਰ ਦੁੱਧ ਬਿਦਰਾਰਕ ਬ੍ਰਿੰਦਾ। ਕਹਿਣ ਲੱਗੇ ਉਹ ਕੀ ਦੇਖਦੀ ਹੈ ਕਿ ਦੇਵਤੇ ਜਿਹੜੇ ਆ ਨਾ, ਸਾਰੇ ਜਿਹੜੇ ਹਨ ਹੈਵਨ ਤੋਂ ਉੱਤਰ ਕੇ ਧਰਤੀ 'ਤੇ ਆ ਗਏ ਅਤੇ ਮਾਤਾ ਜੀ ਦੇ ਘਰ ਵਿੱਚ ਆ ਗਏ ਸਾਰੇ ਦੇਵਤੇ ਰੂਪ ਧਾਰ ਕੇ। ਫਿਰ ਮਿਲ ਕਰ ਆਏ ਕਰਤ ਆਨੰਦਾ। ਕਹਿਣਗੇ ਸਾਰੇ ਦੇਵਤੇ ਇਕੱਠੇ ਮਿਲ ਕੇ ਆਏ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਣ ਵਾਸਤੇ। ਮੰਜਲ ਕੁਸਮਾ ਜੁੰਡ ਮੈਂ ਲਾਗਰ। ਕਹਿਣ ਲੱਗੇ ਆਏ, ਪਤਾ ਕੀ ਲੈ ਕੇ ਆਏ, ਕਹਿੰਦੇ ਬਹੁਤ ਜਿਹੜੇ ਹਨ ਉੱਜਲ, ਬਹੁਤ ਉੱਜਲ ਅਤੇ ਫੁੱਲਾਂ ਦੇ ਬੁੱਕ ਭਰ ਭਰ ਕੇ ਜਿਹੜਾ ਹਨ ਉਹ ਲੈ ਕੇ ਆਏ ਮਹਾਰਾਜ ਵਾਸਤੇ, ਗੁਰੂ ਨਾਨਕ ਸਾਹਿਬ ਵਾਸਤੇ ਬੁੱਕ ਫੁੱਲਾਂ ਦੇ ਭਰ ਕੇ ਲਿਆਂਦੇ ਅਤੇ ਨਾਲ ਚੰਦਨ ਵੀ ਲੈ ਕੇ ਆਏ, ਚੰਦਨ ਜਿਹੜੀ ਸੁਗੰਧੀ ਉਹ ਨਾਲ ਲੈ ਕੇ ਆਏ ਜੀ। ਸੈਂਡਲਵੁੱਡ ਕਰ ਕਪੂਰ ਬੰਗ ਗੰਧ ਉਜਾਗਰ। ਹਾਂ, ਕਹਿਣ ਲੱਗੇ ਫਿਰ ਉਹਨਾਂ ਦੇ ਹੱਥ 'ਚ ਕਪੂਰ ਹੈ, ਕੈਂਫੋ ਕਹਿੰਦੇ ਆ, ਹਾਂਜੀ, ਸੋ ਕਪੂਰ ਹੱਥ ਦੇ ਵਿੱਚ ਬਰ ਗੰਧ, ਕਹਿਣਗੇ ਚੰਗੀ ਖੁਸ਼ਬੂ ਵਾਲਾ ਜਿਹੜਾ ਹੈ ਉਹ ਜਿਹੜਾ ਹੈ ਆਪਣਾ ਕਪੂਰ, ਅਤੇ ਕਹਿੰਦੇ ਪ੍ਰਗਟ ਜਿਹੜਾ ਹੈ ਉਹ ਦੇਵਤੇ ਛਿੜਕਦੇ ਆਉਂਦੇ ਨੇ ਜੀ ਸਾਰੇ ਰਸਤੇ 'ਚ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ। ਦੇਖਾ ਇੱਕ ਸਿੰਘਾਸਨ ਸੁੰਦਰ। ਕਹਿਣਗੇ ਫਿਰ ਮਾਤਾ ਜੀ ਕੀ ਦੇਖਦੇ ਨੇ, ਇੱਕ ਸਿੰਘਾਸਨ, ਇੱਕ ਥਰੋਨ ਬਣਾਇਆ ਹੋਇਆ, ਬਹੁਤ ਸੁੰਦਰ, ਬਹੁਤ ਸੋਹਣਾ ਇੱਕ ਥਰੋਨ ਬਣਾਇਆ ਹੋਇਆ ਜੀ। ਸੂਚੇ ਮਾਨਕ ਗਜ ਰੁਚੰਦਰ। ਕਹਿਣਗੇ ਉਹ ਜਿਹੜਾ ਥਰੋਨ ਹੈ ਉਹਦੇ ਵਿੱਚ ਪਰਲਸ ਜਿਹੜੇ ਹਨ ਉਹਦੇ ਵਿੱਚ ਇੰਬੈਡਡ ਕੀਤੇ ਹੋਏ ਨੇ, ਉਹ ਸਜਿਆ ਹੋਇਆ, ਕਿੰਨੇ ਪਰਲਸ ਡਾਇਮੰਡਸ ਉਹਦੇ 'ਤੇ ਲੱਗੇ ਹੋਏ ਨੇ, ਉਹ ਸਿੰਘਾਸਨ ਬਹੁਤ ਸੁੰਦਰ ਹੈ, ਫਿਰ ਸੋਨੇ ਦਾ ਸਿੰਘਾਸਨ ਹੈ। ਫਿਰ ਮਾਤਾ ਜੀ ਕੀ ਦੇਖਦੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ 5 ਸਾਲ ਦੀ ਉਮਰ 'ਚ ਉਹ ਤਰੋਨ 'ਤੇ ਬਿਠਾਇਆ ਹੋਇਆ। ਮਹਾਰਾਜ ਗੁਰੂ ਨਾਨਕ ਸਾਹਿਬ ਜੀ 5 ਸਾਲ ਦੀ ਉਮਰ ਵਿੱਚ ਉਹ ਤਰੋਨ 'ਤੇ ਬੈਠੇ ਨੇ, ਵੱਡਾ ਵੱਡਾ ਤਰੋਨ ਹੈ, ਮਹਾਰਾਜ ਜੀ ਛੋਟੇ ਜਿਹੇ ਬੈਠੇ ਨੇ ਉੱਤੇ, ਹਾਂਜੀ, ਸੋ ਨਾਲ ਸਾਰੇ ਜੜਿਆ ਹੋਇਆ, ਬਹੁਤ ਸੁੰਦਰ ਤਰੋਨ ਹੈ। ਫਿਰ ਸੋਭਾ ਕੋਟ ਕਾਮਨ ਹੈ ਤੈਸਾ। ਕਹਿਣਗੇ ਇੰਨਾ ਸੁੰਦਰ ਉਹ ਜਿਹੜਾ ਹੈ ਤਰੋਨ ਹੈ, ਗੁਰੂ ਨਾਨਕ ਸਾਹਿਬ ਜੀ ਉਹਦੇ 'ਚ ਬੈਠੇ ਹੋਰ ਵੀ ਸੁੰਦਰ ਲੱਗਦੇ ਨੇ, ਕਹਿੰਦੇ ਬਹੁਤ ਸਜੇ ਹੋਏ ਨੇ, ਜਿਵੇਂ ਕਾਮ ਦੇਵਤਾ ਵੀ ਉਹਨਾਂ ਨੂੰ ਦੇਖ ਕੇ ਨਾ ਉਹ ਵੀ ਸ਼ਰਮਸਾਰ ਹੋ ਜੂਗਾ, ਬਿਕੋਜ਼ ਸਭ ਤੋਂ ਸੁੰਦਰ ਦੇਵਤਾ ਮੰਨਿਆ ਕਾਮ ਦੇਵਤਾ, ਕਹਿੰਦੇ ਕਾਮ ਦੇਵਤਾ ਇਜ਼ ਦ ਮੋਸਟ ਹੈਂਡਸਮ ਦੇਵਤਾ ਹੈ, ਮੋਸਟ ਬਿਊਟੀਫੁਲ ਵੀ ਕਹਿ ਲਈਏ, ਹੈਂਡਸਮ ਵੀ ਕਹਿ ਲਈਏ, ਹਾਂਜੀ, ਸੋ ਕਹਿੰਦੇ ਸਭ ਤੋਂ ਸੁੰਦਰ ਹੈ, ਕਹਿੰਦੇ ਉਹਨੂੰ ਵੀ ਸ਼ਰਮ ਆ ਗਈ ਜੀ ਦੇਖ ਕੇ। ਫਿਰ ਜੁਰ ਜੱਜ ਹੈ ਅੰਜਲੀ ਜੋਰੀ। ਕਹਿਣ ਲੱਗੇ ਕੀ ਹੋਇਆ, ਦੇਵਤਿਆਂ ਨੇ ਆ ਕੇ ਸਾਰੇ ਉਹਨਾਂ ਦੀ ਪੂਜਾ ਕਰਦੇ ਨੇ, ਹੱਥ ਜੋੜ ਕੇ ਉਹਨਾਂ ਦੇ ਉੱਤੇ ਫੁੱਲ ਸੁੱਟਦੇ ਨੇ, ਉਹਨਾਂ ਦੀ ਆਰਤੀ ਉਤਾਰਦੇ ਨੇ, ਉਹਨਾਂ 'ਤੇ ਚੰਦਨ ਛਿੜਕਦੇ ਨੇ, ਉਹਨਾਂ 'ਤੇ ਜਿਹੜਾ ਕਪੂਰ ਛਿੜਕਦੇ ਨੇ। ਪੰਡਿਤ ਬਿਨਾਂ ਮਨ ਪ੍ਰੀਤ ਨਾ ਥੋਰੀ। ਕਹਿਣ ਲੱਗੇ ਖੜ ਖੜ ਕੇ ਅਰਦਾਸਾਂ ਕਰਦੇ ਨੇ ਗੁਰੂ ਨਾਨਕ ਸਾਹਿਬ ਦੇ ਅੱਗੇ ਕਿ ਮਹਾਰਾਜ ਮੇਰਾ ਇਹ ਕਰ ਦਿਓ ਕੰਮ, ਮੇਰਾ ਉਹ ਕਰ ਦਿਓ, ਸਾਰੇ ਦੇਵਤੇ ਖੜ ਖੜ ਕੇ ਵਾਰੀ ਵਾਰੀ ਆਪਣੀਆਂ ਅਰਦਾਸਾਂ ਕਰਦੇ ਨੇ, ਮੰਗਦੇ ਨੇ ਗੁਰੂ ਨਾਨਕ ਸਾਹਿਬ ਤੋਂ ਕੁਝ ਨਾ ਕੁਝ। ਗੋਹਰਾ ਉਸਤਤ ਉਕਤਾ ਹੈ ਅਨਕ ਬਿਦ। ਕਹਿਣਗੇ ਫਿਰ ਬਹੁਤ ਤਰ੍ਹਾਂ ਦੀ ਉਸਤਤ ਪ੍ਰੇਸ ਕਰਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ। ਜੈ ਬਚਨ ਉਚਾ। ਜੈ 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 ਬਚਨ ਕਹਿ ਰਹੇ ਨੇ ਗੁਰੂ ਨਾਨਕ ਸਾਹਿਬ ਜੀ ਨੂੰ। ਪਾਵਨ ਪਰਮ ਪੁਰਾਤਨੰ ਪੁਰਖ ਨਾ ਪਾਰਾਵਾ। ਕਹਿਣਗੇ ਪਾਵਨ, ਕਹਿਣਗੇ ਸਭ ਤੋਂ ਪਵਿੱਤਰ, ਕਹਿੰਦੇ ਪਰਮ ਸਭ ਤੋਂ ਸ੍ਰਿਸ਼ਟ, ਸਭ ਤੋਂ ਉੱਚੇ, ਸਭ ਤੋਂ ਗ੍ਰੇਟ, ਕਹਿੰਦੇ ਪੁਰਾਤਨ ਸਭ ਤੋਂ ਪਹਿਲਾਂ ਜਿਹਨੇ ਜਦੋਂ ਕੁਝ ਵੀ ਨਹੀਂ ਸੀ ਉਦੋਂ ਤੁਸੀਂ ਸੀਗੇ ਪਰਮਾਤਮਾ ਰੂਪ, ਪੁਰਖ ਨਾ ਪਾਰਾਵਾਰ, ਕਹਿਣਗੇ ਪੂਰੀਆਂ ਨੂੰ ਰੱਖਣ ਵਾਲੇ, ਪੁਰਖ ਮੀਨਸ ਪੂਰੀਆਂ ਨੂੰ ਰੱਖਣ ਵਾਲੇ, ਸਾਰੀ ਦੁਨੀਆਂ ਨੂੰ ਬਣਾਉਣ ਵਾਲੇ, ਸਸਟੇਨ ਕਰਨ ਵਾਲੇ, ਕਹਿਣਗੇ ਪਾਰਾਵਾਰ ਤੁਹਾਡਾ ਕੋਈ ਅੰਤ ਨਹੀਂ। ਸੋ ਇਸ ਤਰ੍ਹਾਂ ਦੀ ਮਹਿਮਾ ਕਰ ਰਹੇ ਨੇ ਦੇਵਤੇ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਜੀ ਦੀ। ਚੌਪਈ ਤਰ ਅਲੰਬ ਕੇ ਦੇਵਨ ਹੇਤੂ। ਕਹਿਣ ਲੱਗੇ ਧਰਤੀ ਨੂੰ ਆਸਰਾ ਦੇਣ ਵਾਸਤੇ ਹੇ ਪਰਮਾਤਮਾ, ਤੁਸੀਂ ਗੁਰੂ ਨਾਨਕ ਹੋ ਕੇ ਧਰਤੀ ਨੂੰ ਅੱਗੇ ਭਾਗ ਲਾਏ, ਤੁਸੀਂ ਧਰਤੀ ਨੂੰ ਆਸਰਾ ਦੇਣ ਵਾਸਤੇ ਆਏ ਹੋ ਇੱਥੇ। ਪ੍ਰਗਟੇ ਸ਼੍ਰੀ ਬੇਦੂ ਕੁਲ ਕੇ। ਕਹਿਣਗੇ ਪ੍ਰਗਟ ਹੋਏ ਆ ਤੁਸੀਂ ਬੇਦੀ ਕੁਲ ਦੇ ਵਿੱਚ, ਸ਼੍ਰੀ ਸ਼੍ਰੋਮਣੀ ਹੋ, ਮਾਇਆ ਦੇ ਪਤੀ ਹੋ ਤੁਸੀਂ। ਭਗਤ ਜਗਤ ਮਦ ਵਿਦਿਤ ਕਰਨ ਕੋ। ਕਹਿਣ ਲੱਗੇ ਧਰਤੀ ਤੇ ਭਗਤੀ ਨੂੰ ਪ੍ਰਗਟ ਕਰਨ ਵਾਸਤੇ ਤੁਸੀਂ ਆਏ ਹੋ, ਮੈਡੀਟੇਸ਼ਨ, ਭਗਤੀ ਨੂੰ, ਪਰਮਾਤਮਾ ਨੂੰ ਤੁਸੀਂ ਪ੍ਰਗਟ ਕਰਨ ਵਾਸਤੇ, ਪਰਮਾਤਮਾ ਦੇ ਪਿਆਰ ਨੂੰ ਤੁਸੀਂ ਵੰਡਣ ਵਾਸਤੇ, ਦੁਨੀਆਂ ਨੂੰ ਦੇਣ ਵਾਸਤੇ। ਗੁਰੂ ਨਾਨਕ ਵਾਸ ਅ ਪ੍ਰੈਕਟੀਕਲ ਜਿਹੜਾ ਹੈ ਐਗਜ਼ਾਮਪਲ ਐਂਡ ਪ੍ਰੈਕਟੀਕਲ ਪੋਰਟਰੇਟ ਸੀਗੀ ਪਰਮਾਤਮਾ ਦੀ, ਅਤੇ ਦੈਨ ਯੂ ਹੈਵ ਐਵਰੀ ਰੀਜ਼ਨ ਟੂ ਲਵ ਹਿਮ। ਗੁਰੂ ਨਾਨਕ ਉਹ ਸੀਗਾ। ਸੀ ਪੀਪਲ ਕੈਨ ਆਸਕ ਯੂ ਵਾਈ ਸ਼ੁਡ ਆਈ ਲਵ ਪਰਮਾਤਮਾ ਵੈਨ ਆਈ ਨੈਵਰ ਸੀਨ ਹਿਮ। ਗੁਰੂ ਨਾਨਕ ਇਜ਼ ਦ ਰੀਜ਼ਨ ਵਾਈ ਯੂ ਸ਼ੁਡ ਲਵ ਪਰਮਾਤਮਾ। ਪਰਮਾਤਮਾ ਕੈਸਾ ਸੀਗਾ, ਯੂ ਕੈਨ ਸੀ ਐਵਰੀ ਕੈਰੇਕਟਰਿਸਟਿਕਸ, ਐਵਰੀ ਗੁਣ ਇਨ ਗੁਰੂ ਨਾਨਕ, ਬਿਕੋਜ਼ ਹੀ ਇਜ਼ ਪਰਮਾਤਮਾ ਹਿਮਸੈਲਫ। ਸੋ ਹੀ ਹੈਜ਼ ਗਿਵਨ ਦ ਰੀਜ਼ਨ, ਹੀ ਹੈਜ਼ ਗਿਵਨ ਦ ਪਰਪਸ ਆਫ ਐਵਰੀ ਪ੍ਰੇਸ ਫੋਰ ਪਰਮਾਤਮਾ। ਫਿਰ ਕਲਮਲ ਦੁਸ਼ਟਨ ਦਮ ਦਰਨ ਕੋ। ਕਹਿਣ ਲੱਗੇ ਕਲਮਲ ਪਾਪ ਪਖੰਡ ਨੂੰ ਨਾਸ਼ ਕਰਨ ਵਾਸਤੇ ਹੇ ਪਾਤਸ਼ਾਹ ਤੁਸੀਂ ਧਰਤੀ ਤੇ ਆਏ ਹੋ। ਚੌਪਈ ਕਲ ਮੈਂ ਪਾਵਨ ਪੰਥ ਨਰਨ ਕੋ। ਕਹਿਣ ਲੱਗੇ ਤੁਸੀਂ ਕਲ ਵਿੱਚ ਇਹ ਸੰਸਾਰ ਵਿੱਚ
ਇਹ ਕਲਯੁਗ ਦੇ ਸਮੇਂ ਵਿੱਚ ਪਾਵਨ ਪੰਥ ਪੰਥ ਨੂੰ ਪ੍ਰਗਟ ਕਰਨ ਵਾਸਤੇ ਆਏ ਹੋ, ਜਿਹੜਾ ਨਿਰੋਲ ਤੁਹਾਡਾ ਪੁਜਾਰੀ ਹੋਊਗਾ, ਹੂ ਇਜ਼ ਡਾਇਰੈਕਟਲੀ ਲਿੰਕ ਵਿਦ ਯੂ। ਫਿਰ ਬ੍ਰਦ ਸਤਸੰਗਤ ਜਗਤ ਤਰਨ ਕੋ ਕਹਿਣ ਲੱਗੇ, ਫਿਰ ਤੁਸੀਂ ਆਪਣੇ ਚਰਨ ਧਰਤੀ ਤੇ ਲਾਏ ਕਿਹਦੇ ਵਾਸਤੇ? ਸਤ ਸੰਗਤ ਨੂੰ ਪੈਦਾ ਕਰਨ ਵਾਸਤੇ, ਜਿਹੜੀ ਸੰਗਤ ਜਗਤ ਨੂੰ ਤਾਰਨ ਵਾਸਤੇ ਇੱਕ ਵਸੀਲਾ ਬਣੇਗੀ। ਸਾਧ ਸੰਗਤ ਕਰਕੇ ਲੱਖਾਂ ਕਰੋੜਾਂ ਬੰਦੇ ਤਰਨਗੇ ਇਹ ਧਰਤੀ ਤੋਂ। ਨਾਮ ਜਪਾਵਨ ਧਿਆਨ ਚਰਨ ਕੋ ਕਹਿਣ ਲੱਗੇ, ਆਪਣਾ ਜਿਹੜਾ ਹੈ ਪਰਮਾਤਮਾ ਦਾ ਨਾਮ ਜਪਾਉਣ ਵਾਸਤੇ ਤੇ ਚਰਨ ਤੁਸੀਂ ਆਪਣੇ ਇੱਥੇ ਲੈ ਕੇ ਆਏ ਹੋ, ਤਾਂ ਕਰਕੇ ਜੇ ਕਿਸੇ ਨੇ ਧਿਆਨ ਧਰਨਾ ਹੋਵੇ ਨਾ ਤਾਂ ਤੁਹਾਡੇ ਚਰਨਾਂ ਦਾ ਧਿਆਨ ਧਰ ਸਕਦਾ। ਹਾਂਜੀ, ਜੇ ਕਿਸੇ ਨੇ ਪਰਮਾਤਮਾ ਦਾ ਧਿਆਨ ਧਰਨਾ ਤਾਂ ਗੁਰੂ ਨਾਨਕ ਦਾ ਧਿਆਨ ਧਰ ਲਓ। ਕਹਿੰਦੇ ਤੁਸੀਂ ਆਪਣੇ ਚਰਨ ਇਸ ਕਰਕੇ ਲੈ ਕੇ ਆਏ ਹੋ ਕਿ ਦੁਨੀਆਂ ਨੂੰ ਸੌਖਾ ਹੋ ਜਾਵੇ, ਜੇ ਕਿਤੇ ਉਹਨਾਂ ਨੇ ਪਰਮਾਤਮਾ 'ਚ ਧਿਆਨ ਧਰਨਾ ਤੁਹਾਡੇ ਚਰਨਾਂ ਵਿੱਚ ਧਿਆਨ ਧਰ ਸਕਦੇ। ਫਿਰ ਭਗਤਾਂ ਦੇ ਦੁੱਖਾਂ ਜਨਮ ਮਰਨ ਕੋ ਕਹਿਣ ਲੱਗੇ, ਭਗਤਾਂ ਦੇ ਦੁੱਖਾਂ ਨੂੰ ਨਾਸ਼ ਕਰਨ ਵਾਸਤੇ, ਜਨਮ ਮਰਨ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਤੁਸੀਂ ਆਏ ਹੋ। ਦੇਨ ਆਸਰਾ ਇੱਕ ਸ਼ਰਨ ਕੋ ਕਹਿਣ ਲੱਗੇ, ਆਪਦਾ ਆਸਰਾ ਇੱਕ ਸ਼ਰਨ ਆਪਣੀ ਦੇਣ ਵਾਸਤੇ ਸੰਸਾਰ ਤੇ ਆਇਆ ਸੀ। ਨੋਰਮਲੀ ਇਫ ਯੂ ਆਰ ਅ ਪਰਸਨ ਹੂ ਇਜ਼ ਨੀਡੀ, ਯੂ ਵਿਲ ਗੋ ਟੂ ਦ ਪਰਸਨ ਹੂ ਹੈਜ਼ ਐਵਰੀਥਿੰਗ ਰਾਈਟ। ਯੋਰ ਡਿਊਟੀ ਇਜ਼ ਟੂ ਗੋ ਇਨ ਆਸਕ ਰਿਕੁਐਸਟ। ਪਰ ਦੇਖੋ ਦੁਨੀਆਂ 'ਤੇ ਗੁਰੂ ਪਰਮਾਤਮਾ ਨੇ ਕਿੱਡੀ ਵੱਡੀ ਕਿਰਪਾ ਕੀਤੀ, ਉਹ ਆਪ ਚੱਲ ਕੇ ਆਏ ਜੀ ਦੇਣ ਵਾਸਤੇ, ਬਿਕੋਜ਼ ਹੀ ਨਿਊ ਦੈਟ ਵੀ ਨੈਵਰ ਨੋ ਹਾਊ ਟੂ ਆਸਕ। ਆਪਾਂ ਨੂੰ ਤਾਂ ਮੰਗਣਾ ਵੀ ਨਹੀਂ ਆਉਂਦਾ, ਕੀ ਮੰਗਾਂਗੇ ਜੀ? ਅਨਟਿਲ ਟੂਡੇ ਵੀ ਹੈਵਨ ਲਰਨ ਹਾਊ ਟੂ ਆਸਕ। ਆਪਾਂ ਨੂੰ ਪਤਾ ਹੀ ਨਹੀਂ ਆਪਾਂ ਨੂੰ ਕੀ ਲੋੜ ਹੈ। ਪਰ ਗੁਰੂ ਨਾਨਕ ਆਪਾਂ ਨੂੰ ਦੇ ਕੇ ਚਲੇ ਗਏ, ਦੇ ਗਏ, ਦੇ ਰਹੇ ਨੇ, ਦਿੰਦੇ ਰਹਿਣਗੇ। ਉਹ ਤਾਂ ਦਿੰਦਾਂ ਦੇ ਲੈਂਦੇ ਥੱਕ ਪਾਏ, ਉਹ ਦੇਣ ਵਾਲਾ ਆਪ ਚੜ ਕੇ ਆਇਆ ਦੇਣ ਵਾਸਤੇ। ਸੀ ਨਾ ਉਹ ਤੁਡੇ ਵੀ ਡੋਨੋ, ਆਪਾਂ ਨੂੰ ਨਹੀਂ ਪਤਾ ਗੁਰਬਾਣੀ ਆਪਣੇ ਵਾਸਤੇ ਕੀ ਹੈ, ਪਰ ਫਿਰ ਵੀ ਗੁਰਬਾਣੀ ਕੰਨਾਂ ਵਿੱਚ ਪੈ ਰਹੀ ਹੈ, ਫਿਰ ਵੀ ਆਪਾਂ ਗੁਰਬਾਣੀ ਨੂੰ ਸੁਣਦੇ ਹਾਂ, ਫਿਰ ਵੀ ਭਾਵੇਂ ਉਹਦੀ ਕਦਰ ਦਾ ਨਹੀਂ ਆਪਾਂ ਨੂੰ ਪਤਾ, ਉਹਦੇ ਅਰਥਾਂ ਦਾ ਨਹੀਂ ਆਪਾਂ ਨੂੰ ਪਤਾ, ਪਰ ਉਹ ਗੁਰਬਾਣੀ ਕੰਨਾਂ 'ਚ ਪੈ ਕੇ ਫਿਰ ਵੀ ਆਪਾਂ ਨੂੰ ਸ਼ਾਂਤੀ ਦਿੰਦੀ ਹੈ, ਫਿਰ ਵੀ ਪੀਸ ਆਫ ਮਾਇੰਡ ਆਪਾਂ ਨੂੰ ਦੇ ਰਹੀ ਹੈ, ਇਹ ਆ ਗੁਰੂ ਨਾਨਕ। ਫਿਰ ਕੁਮਤ ਕੁਚਾਲ ਕੋ ਕਰਮ ਹਰਨ ਕੋ ਕਹਿੰਦੇ, ਕੁਮਤ ਭੈੜੀ ਮਤ ਨੂੰ, ਕੁਚਾਲ ਭੈੜੀਆਂ ਚਾਲਾਂ ਨੂੰ, ਭੈੜੇ ਕੈਰੇਕਟਰ ਨੂੰ, ਕੁਕਰਮ ਭੈੜੇ ਕਰਮਾਂ ਨੂੰ ਹਰਨ ਵਾਸਤੇ, ਦੂਰ ਕਰਨ ਵਾਸਤੇ। ਪੀਰ ਮੀਰ ਸਿੱਧ ਦਰਪ ਸ਼ਰਨ ਕੋ ਕਹਿਣ ਲੱਗੇ, ਪੀਰ ਪੀਰਾਂ ਦੀ ਜਿਹੜਾ ਹਨ ਰਿਲੀਜੀਅਸ ਲੀਡਰ ਦੀ, ਕਿੰਗ ਜਿਹੜੇ ਬਾਦਸ਼ਾਹ ਨੇ ਉਹਨਾਂ ਦੀ, ਸਿੱਧ ਲੋਕ ਜਿਹੜੇ ਭਗਤੀ ਕਰਨ ਵਾਲੇ ਨੇ ਸਿੱਧ ਲੋਕ, ਦਰਪ ਉਹਨਾਂ ਦਾ ਹੰਕਾਰ ਦੂਰ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਜੀ ਆਏ ਨੇ। ਵਾਹਿਗੁਰੂ ਦੇ ਜਾਪ ਰਰਨ ਕੋ ਕਹਿਣ ਲੱਗੇ, ਵਾਹਿਗੁਰੂ ਦਾ ਜਾਪ ਦੁਨੀਆਂ ਨੂੰ ਦੇਣ ਵਾਸਤੇ, ਹੇ ਪਰਮਾਤਮਾ ਤੁਸੀਂ ਆਪ ਧਰਤੀ ਤੇ ਆਏ ਹੋ। ਦੇਵਤੇ ਇਉਂ ਪ੍ਰਾਰਥਨਾ ਕਰਦੇ ਨੇ ਗੁਰੂ ਨਾਨਕ ਸਾਹਿਬ ਨੂੰ ਆਪਣੇ ਗੱਦੀ ਤੇ ਬਿਠਾ ਕੇ, ਤ੍ਰੋਣ ਤੇ ਬਿਠਾ ਕੇ ਕਰਦੇ ਨੇ। ਦੋਹਰਾ ਇਹ ਬਿਦ ਬੁੱਧ ਸੋ ਬਦਨ ਬਦ ਪਦ ਅਰਬਿੰਦ ਮਨਾਏ ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਪੂਜਦੇ ਨੇ, ਮੱਥਾ ਟੇਕਦੇ ਨੇ, ਪੂਜਾ ਕਰਕੇ ਕਹਿਣ ਲੱਗੇ, ਦੇਵਤੇ ਮੁਖ ਤੋਂ ਇਉਂ ਉਲਾਉਂਦੇ ਨੇ, ਇਉਂ ਬੋਲਦੇ ਨੇ ਗੁਰੂ ਨਾਨਕ ਸਾਹਿਬ ਦੇ ਅੱਗੇ ਬੇਨਤੀ ਰੂਪ ਵਿੱਚ। ਗਏ ਆਪਣੇ ਲੋਕ ਕੋ ਜੈ ਜੈ ਤੇਜੋ ਆਏ, ਫਿਰ ਕੀ ਕੀਤਾ, ਹੌਲੀ ਹੌਲੀ ਸਾਰੇ ਦੇਵਤੇ ਵਾਪਸ ਚਲੇ ਗਏ, ਅਲੋਪ ਹੋ ਗਏ ਜੀ, ਚਲੇ ਗਏ, ਮਾਤਾ ਜੀ ਦੇਖ ਰਹੇ ਨੇ ਸਾਰਾ, ਤੇ ਹੁਣ ਦੇਵਤੇ ਅਲੋਪ ਹੋ ਗਏ। ਚੌਪੇ ਅਚਰਜ ਪਈ ਹੇਰ ਕਰ ਮਾਤਾ, ਮਾਤਾ ਜੀ ਹੁਣ ਦੇਖ ਕੇ ਬੜੇ ਹੈਰਾਨ ਹੋਏ, ਉਹ ਦੇਵਤੇ ਨੇ ਬੜੇ ਹੈਰਾਨ ਨੇ, ਭਾਵੇਂ ਇੱਕ ਉਹਨੂੰ ਲੱਗਦਾ ਵੀ ਇੱਕ ਸੁਪਨਾ ਹੈ, ਅਸਲ 'ਚ ਸੁਪਨਾ ਨਹੀਂ ਸੀ, ਮਾਤਾ ਜੀ ਸੱਚਮੁੱਚ ਦੇਖ ਰਹੇ ਸਨ, ਉਹਨਾਂ ਨੂੰ ਲੱਗ ਰਿਹਾ ਸੀ ਵੀ ਸੁਪਨਾ, ਪਰ ਮਾਤਾ ਜੀ ਹੁਣ ਹੈਰਾਨ ਨੇ, ਕਿਉਂਕਿ ਸੁਪਨੇ 'ਚ ਬੰਦਾ ਹੈਰਾਨ ਨਹੀਂ ਨਾ ਹੁੰਦਾ, ਰਾਈਟ, ਸੁਪਨੇ ਤੋਂ ਬਾਅਦ ਹੈਰਾਨ ਵਿੱਚ ਹੁੰਦਾ ਹੈ ਨਾ, ਮਾਤਾ ਜੀ ਹੁਣ ਹੈਰਾਨ ਨੇ ਵੀ ਕੀ ਸੀਗਾ ਸਾਰਾ। ਫਿਰ ਜਾਨੀ ਪਰੇ ਨਾ ਗਤ ਨਿਜ ਤਾਤਾ ਕਹਿਣ ਲੱਗੇ, ਜਾਨੀ ਪਰੇ ਨਾ ਗਤ, ਕਹਿਣ ਲੱਗੇ ਗਤੀ ਹਾਲਤ ਆਪਣੇ ਪੁੱਤਰ ਦੀ ਉਹ ਜਾਣ ਨਹੀਂ ਸਕੀ, ਵੀ ਕੀ ਹੋ ਰਿਹਾ ਸੀ, ਮੇਰੇ ਪੁੱਤਰ ਦੀ ਪੂਜਾ ਕਿਉਂ ਕਰਦੇ ਸੀਗੇ, ਇਹ ਕੌਣ ਸੀ ਜਿਹੜੇ ਆਏ, ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਸੀ, ਹਾਂਜੀ ਬੜੇ ਜਿਹੜੇ ਸੋਹਣੇ ਸੋਹਣੇ ਫੁੱਲ ਲੈ ਕੇ ਆਏ। ਫਿਰ ਆਇਓ ਹਿਰਦੈ ਮਹਿ ਸੰਭਰਮ ਜਾਗੇ ਕਹਿਣ ਲੱਗੇ, ਮਨ ਵਿੱਚ ਇੱਕ ਸੰਸਾ ਜਾਗੀ ਮਾਤਾ ਜੀ ਦੇ, ਇੱਕ ਸੰਸਾ ਆ ਗਈ, ਇੱਕ ਡਾਊਟ ਆ ਗਿਆ ਜੀ ਮਨ ਵਿੱਚ, ਅਵੈਬ ਸਭ ਦੇਖਣ ਲੱਗੇ। ਫਿਰ ਮਾਤਾ ਜੀ ਨੇ ਉੱਠ ਕੇ ਗੁਰੂ ਨਾਨਕ ਸਾਹਿਬ ਦੇ ਸਰੀਰ ਨੂੰ ਦੇਖਿਆ, ਐਗਜ਼ਾਮਿਨ ਕੀਤਾ ਸਰੀਰ, ਕਹਿੰਦੇ ਅਪੇਵ ਸਭ ਦੇਖਣ ਲੱਗੇ, ਸਾਰਾ ਸਰੀਰ ਚੰਗੀ ਤਰ੍ਹਾਂ ਦੇਖਿਆ, ਕੀ ਦੇਖਦੀ ਹੈ, ਚੰਦਨ ਚੰਦਨ ਸੋ ਚਰਚਤ ਹੈ ਸਾਰੇ, ਕੀ ਹੋਇਆ, ਮਾਤਾ ਜੀ ਨੂੰ ਚੰਦਨ ਦੀ ਵਾਸ਼ਨਾ ਆ ਰਹੀ ਗੁਰੂ ਨਾਨਕ ਸਾਹਿਬ ਦੇ ਸਰੀਰ ਵਿੱਚੋਂ, ਹਾਂਜੀ ਜਿਵੇਂ ਜਿਹੜਾ ਸੋ ਉਹਦੇ ਦੇਖਿਆ ਸੀ ਨਾ, ਹੁਣ ਮਾਤਾ ਜੀ ਸੁੰਘ ਕੇ ਦੇਖਦੀ, ਉਹ ਸੱਚਮੁੱਚ ਚੰਦਨ ਆ ਜਿਹੜਾ ਦੇਵਤੇ ਛਿੜਕ ਕੇ ਗਏ, ਐਨ ਗੁਰਮਾਣਾ ਦੇ ਐਨ ਵਾਸ਼ਨਾ ਆ ਰਹੀ ਹੈ ਜੀ ਚੰਦਨ ਦੀ, ਹਾਂਜੀ ਬਹੁਤ ਸੋਹਣੀ ਵਾਸ਼ਨਾ ਹੈ। ਫਿਰ ਬਹੁਤ ਸੁਗੰਧ ਸੋ ਜੱਜੇ ਨਿਹਾਰੇ ਹਾਂ, ਕਹਿਣਗੇ ਜੋ ਸੁਗੰਧੀ ਮਾਤਾ ਜੀ ਨੇ ਦੇਖੀ ਸੀ ਨਾ, ਜੋ ਫੀਲ ਕੀਤਾ, ਜੋ ਉਹ ਟਾਈਮ 'ਤੇ ਮਾਤਾ ਜੀ ਨੇ ਸੁੰਘੀ ਆ ਨਾ, ਉਹੀ ਗੁਰੂ ਮਹਾਰਾਜ 'ਤੇ ਸਾਰੀਆਂ ਵਾਸ਼ਨਾਵਾਂ ਆ ਰਹੀਆਂ ਨੇ।
ਹਾਂ ਜੀ ਸਭ ਕੁਛ ਆ ਰਿਹਾ ਜੀ ਐਨ ਮਾਤਾ ਨੂੰ ਪਤਾ ਲੱਗ ਰਿਹਾ ਵੀ ਸੱਚਮੁੱਚ ਉਹ ਕੋਈ ਸੁਪਨਾ ਨਹੀਂ ਸੀ ਸੰਭਰਮ ਮਨ ਨਹਿ ਥਿਰਤਾ ਹੋਈ ਹੁਣ ਮਾਤਾ ਜੀ ਨੂੰ ਸੰਸਾ ਹੋ ਗਿਆ ਸੰਸਾ ਕਿਹੜਾ ਹੋਇਆ ਵੀ ਮੇਰਾ ਪੁੱਤਰ ਹੈ ਚਾਹੇ ਹੋਰ ਕੋਈ ਆ ਹੈ ਨਾ ਇਹ ਕੌਣ ਹੈ ਜਿਹਦੀ ਜਿਹਦੀ ਪੂਜਾ ਕਰਨ ਵਾਸਤੇ ਦੇਵਤੇ ਆਉਂਦੇ ਨੇ ਇਹ ਕੌਣ ਹੈ ਇਹ ਮੇਰਾ ਪੁੱਤਰ ਆ ਕਿ ਰੱਬ ਆ ਕੀ ਹੈ ਹੁਣ ਸੰਸਾ ਆ ਗਿਆ ਜੀ ਮਾਤਾ ਜੀ ਮਨ ਚ ਕਿਦੋਂ ਸਾਜ ਕੈ ਸੁਪਨਾ ਸੋਈ ਕਹਿਣ ਲੱਗੇ ਕਿਦੋਂ ਸੱਚ ਹੈ ਮਾਤਾ ਜੀ ਫਿਰ ਸੋਚਦੀ ਹੈ ਸੁਪਨਾ ਤਾਂ ਨਹੀਂ ਸੀ ਕਿਤੇ ਜਿਹੜਾ ਮੈਂ ਦੇਖ ਰਹੀ ਸੀ ਵੀ ਕਿਉਂਕਿ ਐਸਾ ਦ੍ਰਿਸ਼ਟ ਆ ਨਾ ਇਹ ਸੋ ਦੈਟਸ ਵਾਈ ਸਮਟਾਈਮਸ ਜਦੋਂ ਮਹਾਰਾਜ ਪਰਮਾਤਮਾ ਕਿਰਪਾ ਕਰਦੇ ਨਾ ਗੁਰੂ ਸਾਹਿਬ ਜੀ ਕਿਰਪਾ ਕਰਨ ਨਾ ਆਪਾਂ ਨੂੰ ਇਹੋ ਜਿਹੇ ਦ੍ਰਿਸ਼ਟ ਮਹਾਰਾਜ ਦੇ ਦਿਖਾ ਦਿੰਦੇ ਨੇ ਬਟ ਯੂ ਸੀ ਯੂ ਹੈਵ ਪ੍ਰੋਬਲਮ ਇਨ ਬਿਲੀਵਿੰਗ ਦੈਮ ਬਿਕੋਜ਼ ਇਟ ਸਮਥਿੰਗ ਦੈਟ ਯੂ ਹੈਵ ਨੈਵਰ ਥੋਟ ਬਿਫੋਰ ਉਹ ਚੀਜ਼ ਹੈ ਤਾਂ ਹੀ ਮਹਾਰਾਜ ਨੇ ਕਿਹਾ ਨਾ ਵਾਹੇ ਵਾਹੇ ਕਿਉਂ ਕਿਹਾ ਹੈ ਇਟਸ ਬਿਯੋਂਡ ਵਰਡਸ ਇਟਸ ਬਿਯੋਂਡ ਯੋਰ ਅੰਡਰਸਟੈਂਡਿੰਗ ਤਾਂ ਹੀ ਗੁਰੂ ਜਿਹੜਾ ਹੈ ਗੁਰੂਆਂ ਦਾ ਜਿਹੜਾ ਇਹ ਐਕਸਪੀਰੀਅੰਸ ਹੁੰਦਾ ਹੈ ਨਾ ਇਹ ਆਊਟ ਆਫ ਵਰਲਡ ਦਾ ਜਿਹੜਾ ਐਕਸਪੀਰੀਅੰਸ ਹੁੰਦਾ ਹੈ ਨਾ ਇਹ ਬਹੁਤ ਸੁੰਦਰ ਚੀਜ਼ ਹੈ ਬਟ ਵੀ ਵਟ ਵੀ ਡੂ ਇਜ ਐਸ ਐਸ ਹਿਊਮਨ ਵੀ ਕ੍ਰੀਏਟ ਡਾਊਟਸ ਇਮੀਡੀਏਟਲੀ ਆਪਾਂ ਡਾਊਟ ਪਾ ਦਿੰਦੇ ਹਾਂ ਉਦੋਂ ਹੀ ਉਹ ਚੀਜ਼ ਤਾਂ ਫਿਰ ਆਨੰਦ ਖਤਮ ਹੋ ਜਾਂਦਾ ਉਹ ਡਾਊਟ ਵਿੱਚ ਚਲਿਆ ਜਾਂਦਾ ਫਿਰ ਉਹ ਚੀਜ਼ ਮੁੜ ਕੇ ਲਾਸਟ ਨਹੀਂ ਹੁੰਦੀ ਇਫ ਯੂ ਹੁਣ ਕੀਪ ਦ ਥਿੰਗ ਲਾਸਟ ਉਹ ਫਿਰ ਡਾਊਟ ਨਹੀਂ ਆਉਣ ਦਿਓ ਮਨ ਦੇ ਵਿੱਚ ਫਿਰ ਦੇਖੀ ਜਾਓ ਟਰਾਈ ਟੂ ਇੰਜੋਏ ਦੈਟਸ ਵਾਈ ਸਿਮਰਨ ਇਜ਼ ਵੈਰੀ ਇੰਪੋਰਟੈਂਟ ਸਿਮਰਨ ਦੇ ਨਾਲ ਕੀ ਹੋਊਗਾ ਤੁਹਾਨੂੰ ਆਪਣਾ ਆਪਦਾ ਜਿਹੜਾ ਚੀਜ਼ ਅੰਦਰ ਕੰਟਰੋਲ ਕਰਦੀ ਨਾ ਚੀਜ਼ ਦੈਟ ਕੀਪ ਯੂ ਐਨਾਲਾਈਜ਼ਿੰਗ ਨਾ ਜਿਹੜਾ ਐਨਾਲਾਈਜ਼ਿੰਗ ਪਾਵਰ ਜਿਹੜਾ ਬੁੱਧੀ ਦਾ ਨਾ ਉਹ ਹਟਾਉਣਾ ਪਵੇਗਾ ਓਨਲੀ ਦੈਨ ਯੂ ਸਟਾਰਟ ਇੰਜੋਇੰਗ ਇਟ ਸੀ ਸਿਮਰਨ ਨੂੰ ਸੋ ਵਾਈ ਯੂ ਕੈਨ ਨੋਟ ਇੰਜੋਏ ਇਟ ਬਿਕੋਜ਼ ਯੂ ਕੀਪ ਔਨ ਥਿੰਕਿੰਗ ਆਮ ਆਈ ਡੂਇੰਗ ਦ ਰਾਈਟ ਮੈਥਡ ਆਮ ਆਈ ਡੂਇੰਗ ਦ ਕਰੈਕਟ ਵੇ ਆਮ ਆਈ ਰਿਸਾਈਟਿੰਗ ਕਰੈਕਟਲੀ ਇੰਨੇ ਸਵਾਲ ਅੰਦਰ ਹੁੰਦੇ ਆ ਹਾਂਜੀ ਫਿਰ ਕੀ ਹੁੰਦਾ ਕਿਤੇ ਆਹ ਸਮਾਗਮ ਚਲੇ ਗਏ ਕਿਤੇ ਉਹ ਸਮਾਗਮ ਚਲ ਗਏ ਕਿਤੇ ਇਹ ਸਮਾਗਮ ਚਲ ਗਏ ਐਂਡ ਆਫ ਦ ਡੇ ਆਫਟਰ 10 ਈਅਰਸ ਮੈਂ ਬਹੁਤ ਸਮਾਗਮ ਦੇਖੇ ਮਨ ਦੀ ਸ਼ਾਂਤੀ ਨਹੀਂ ਮਿਲੀ ਮਨ ਦੀ ਸ਼ਾਂਤੀ ਕੀ ਮੰਨੇ ਘਰ ਦੀ ਸ਼ਾਂਤੀ ਵੀ ਭੱਜ ਜਾਂਦੀ ਹੈ ਹਾਂਜੀ ਉਹ ਗੱਲ ਹੁੰਦੀ ਹੈ ਹਾਂਜੀ ਬਿਕੋਜ਼ ਯੂ ਟ੍ਰਾਈ ਟੂ ਐਨਾਲਾਈਜ਼ ਤੁਸੀਂ ਉਹਨੂੰ ਸਮਝਣਾ ਚਾਹੁੰਦੇ ਆਪਣੀ ਬੁੱਧੀ ਦੇ ਵਿੱਚ ਦੈਟ ਇਜ਼ ਦ ਹੋਲ ਪ੍ਰੋਬਲਮ ਹੁਣ ਮਾਤਾ ਜੀ ਦਾ ਇਹੀ ਇਸ਼ੂ ਆ ਮਾਤਾ ਹੁਣ ਸੋਚਣ ਲੱਗੇ ਆ ਵੀ ਇਹ ਕੀ ਹੋ ਰਿਹਾ ਫਿਰ ਨਿਰਣਾ ਹੋਏ ਨਾ ਇੱਕ ਹੈ ਬਾਤ ਹਾਂ ਕਹਿਣ ਲੱਗੇ ਨਿਰਣਾ ਹੋਏ ਨਾ ਇੱਕ ਹੈ ਬਾਤ ਇੱਕ ਬਾਤ ਕਹਿੰਦੀ ਨਿਰਣਾ ਨਹੀਂ ਹੋ ਰਿਹਾ ਆਈ ਕੁਡਨਟ ਮੇਕ ਅਪ ਵੀ ਇਹ ਕੀ ਹੋਇਆ ਸੀ ਜੀ ਸੁਤਕੀ ਮਹਿਮਾ ਮਨ ਮਹਿਮਾਨੀ ਫਿਰ ਮਾਤਾ ਜੀ ਨੂੰ ਸ਼ਰਧਾ ਆ ਗਈ ਮਾਤਾ ਜੀ ਕਹਿੰਦੀ ਮੇਰਾ ਪੁੱਤਰ ਤਾਂ ਪਰਮਾਤਮਾ ਹੈ ਇਹ ਤਾਂ ਆਹ ਪਰਮਾਤਮਾ ਹੈ ਕਹਿੰਦੇ ਹੁਣ ਉਹਨਾਂ ਨੂੰ ਸ਼ਰਧਾ ਆਉਣ ਲੱਗੀ ਜੀ ਇਹ ਅਵਤਾਰ ਸਤ ਜਿਤ ਜਾਨੀ ਕਹਿ ਲਗੇ ਇਹ ਅਵਤਾਰ ਹੈ ਇਹ ਤਾਂ ਕੋਈ ਪਰਮਾਤਮਾ ਹੀ ਆ ਕੋਈ ਵੱਡਾ ਅਵਤਾਰ ਦੁਨੀਆ ਤੇ ਆਇਆ ਹਾਂਜੀ ਕਹਿੰਦੇ ਇਹ ਸਤ ਚਿੱਤ ਇਹ ਸੱਤ ਹੈ ਇਹ ਚੇਤਨ ਰੂਪ ਹੈ ਇਹ ਆਪ ਦੁਨੀਆ ਦਾ ਮਾਲਕ ਹੈ ਮਾਤਾ ਜੀ ਸ਼ਰਧਾ ਆ ਗਈ ਜੀ ਫਿਰ ਦੋਹਰਾ ਜਿਸ ਕੇ ਪਦ ਅਰਬਿੰਦ ਕੋ ਦਿਵ ਰੂਪ ਬਹੁ ਆਏ ਕਹਿੰਦੇ ਜਿਨ੍ਹਾਂ ਦੇ ਚਰਨਾਂ ਨੂੰ ਵੱਡੇ ਵੱਡੇ ਦੇਵਤੇ ਆ ਕੇ ਪੂਜਾ ਕਰਦੇ ਨੇ ਕਰੀ ਆਪ ਆਪ ਚਿੱਤ ਪ੍ਰੀਤ ਸੋ ਬਾਰ ਬਾਰ ਸਿਰ ਨਿਆਏ ਕਹਿਣ ਲੱਗੇ ਹੁਣ ਕੀ ਹੋਇਆ ਮਾਤਾ ਜੀ ਸ਼ਰਧਾ ਵਿੱਚ ਆ ਗਏ ਗੁਰੂ ਨਾਨਕ ਸਾਹਿਬ ਜੀ ਨੂੰ ਦੇਖ ਕੇ ਆਹ ਮੱਥਾ ਟੇਕਣ ਲੱਗ ਗਏ ਵੀ ਮੇਰਾ ਪੁੱਤਰ ਤਾਂ ਹੋਰ ਕੋਈ ਅਵਤਾਰ ਆ ਕੋਈ ਵੱਡਾ ਹਾਂਜੀ ਮਾਤਾ ਜੀ ਨੇ ਕੀ ਕੀਤਾ ਹੱਥ ਜੋੜ ਕੇ ਆਪ ਪੂਜਾ ਕਰਨੀ ਸ਼ੁਰੂ ਕਰਤੀ ਗੁਰੂ ਨਾਨਕ ਸਾਹਿਬ ਜੀ ਦੀ ਬੜਾ ਕੁਰਜਰਾ ਹੈ ਆਪ ਸ਼ਰਧਾ ਮਨ ਚ ਲਿਆ ਕੇ ਮੱਥਾ ਟੇਕਿਆ ਜੀ ਚੌਪਈ ਹਾਂ ਹੇਰੇ ਸੁਪਨੇ ਕੀ ਨਿਆਏ ਕਹਿਣ ਕਿ ਜੋ ਮੈਂ ਦੇਖਿਆ ਮੈਂ ਸੁਪਨੇ ਤਰ੍ਹਾਂ ਦੇਖਿਆ ਪਰ ਹੈ ਸੀ ਅਸਲੀ ਇਹ ਸੱਚ ਸੀਗਾ ਜੀ ਆਪ ਲੋ ਚਰਚਿਓ ਵਿਦਤ ਦੇਸਾਈ ਕਿਉਂਕਿ ਚੰਦਨ ਦੀ ਵਾਸ਼ਨਾ ਸਾਰੀਆਂ ਵਾਸ਼ਨਾ ਹੁਣ ਤੱਕ ਆ ਰਹੀਆਂ ਸੋ ਇਹ ਤਾਂ ਹੁਣ ਪੱਕਾ ਸਬੂਤ ਬਣ ਗਿਆ ਵੀ ਉਹ ਜੋ ਮੈਂ ਦੇਖਿਆ ਸੱਚ ਸੀਗਾ ਇਟ ਵਾਸ ਨਾਟ ਅ ਡ੍ਰੀਮ ਫਿਰ ਚਿਤ ਵਿਚਾਰ ਕਰਤਿਓ ਪ੍ਰਭਾਤੂ ਕੀ ਹੋਇਆ ਮਾਤਾ ਜੀ ਇਉਂ ਸੋਚਦੇ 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 ਦਿਨ ਚੜ ਗਿਆ ਜੀ ਸਨਰਾਈਜ਼ ਹੋ ਗਿਆ ਜੀ ਚੜਿਓ ਸੋ ਮਾਰ ਤੰਡ ਬਖਿਆ ਸੂਰਜ ਚੜ ਗਿਆ ਜੀ ਪੂਰਾ ਚੜ ਗਿਆ ਸੂਰਜ ਜਾਨੀ ਨਾਨਕ ਜੀ ਮਨ ਮਾਤਾ ਹੁਣ ਗੁਰੂ ਨਾਨਕ ਸਾਹਿਬ ਜੀ ਜਾਣ ਲਿਆ ਹੁਣ ਮਾਤਾ ਜੀ ਤਾਂ ਮੈਨੂੰ ਰੱਬ ਮੰਨਣ ਲੱਗ ਗਈ ਹੁਣ ਤਾਂ ਇਹਨਾਂ ਨੂੰ ਮੇਰੇ ਵਿੱਚੋਂ ਰੱਬ ਦਿਸਣ ਲੱਗ ਗਿਆ ਸੋ ਹੁਣ ਗੁਰੂ ਨਾਨਕ ਸਾਹਿਬ ਕਹਿੰਦੇ ਮੇਰੀ ਤਾਂ ਮਾਂ ਹੈ ਨਾ ਮੈਂ ਤਾਂ ਇਹਨਾਂ ਦੀਆਂ ਝਿੜਕਾਂ ਵੀ ਖਾਣੀਆਂ ਮੈਂ ਤਾਂ ਚਾਹੁੰਦਾ ਮਾਤਾ ਜੀ ਮੈਨੂੰ ਗੁੱਸੇ ਹੋਵੇ ਕਿਤੇ ਫੜ ਕੇ ਇੱਧਰ ਉੱਧਰ ਲਾ ਵੀ ਦੇਵੇ ਹਾਂਜੀ ਮਾਤਾ ਜੀ ਦੀ ਉਹਨੂੰ ਉਹ ਪਿਆਰ ਚਾਹੀਦਾ ਨਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਹੁਣ ਉਹ ਰਿਲੇਸ਼ਨਸ਼ਿਪ ਨਹੀਂ ਨਾ ਬਣਨਾ ਹੁਣ ਜੋ ਮੈਂ ਕਰੂੰਗਾ ਮਾਤਾ ਜੀ ਨੇ ਤਾਂ ਐਂ ਕਰਦੇ ਕਹਿਣਾ ਮਤਲਬ ਵੀ ਠੀਕ ਆ ਭਾਈ ਜੋ ਕੀਤਾ ਤੂੰ ਰਾਈਟ ਸੇ ਕਹਿੰਦੇ ਵੀ ਉਹ ਗੱਲ ਨਹੀਂ ਬਣਦੀ ਹਾਂਜੀ ਕਹਿੰਦੇ ਮੈਨੂੰ ਤਾਂ ਮਾਂ ਚਾਹੀਦੀ ਆ ਫਿਰ ਤਾਂ ਮੋਕ ਨਾਤਾ ਮਾਂ ਮਹਾਰਾਜ ਨੇ ਕੀ ਕੀਤਾ ਨਾ ਮਾਤਾ ਜੀ ਨੂੰ ਸਭ ਕੁਛ ਭੁਲਾਉਣ ਵਾਸਤੇ ਨਾ ਗੁਰੂ ਨਾਨਕ ਨੇ ਕੀ ਕੀਤਾ ਜੀ ਉਸ ਵੇਲੇ ਜਾਗੇ ਪੁਨ ਕਰਕੇ ਮੁਖ ਰੂਖਾ ਕਹਿਣ ਲੱਗੇ ਕੀ ਹੋਇਆ ਹਮੇਸ਼ਾ ਗੁਰੂ ਨਾਨਕ ਸਾਹਿਬ ਜੀ ਉੱਠਦੇ ਨਾ ਹੱਸਦੇ ਹੁੰਦੇ ਇਹਨਾਂ ਲੱਗੇ ਬੱਚੇ ਨਹੀਂ ਹੁੰਦੇ ਜਿਹੜੇ ਉੱਠ ਕੇ ਮੂੰਹ ਜਿਹਾ ਬਣਾਇਆ ਹੁੰਦਾ ਆਫਟਰ 1 ਓਵਰ ਓਨਲੀ ਦੇ ਵਿਲ ਬੀ ਸ਼ੋਇੰਗ ਦੇ ਅਤੀਤ 2 ਘੰਟਿਆਂ ਬਾਅਦ ਹੱਸਣ ਲੱਗਦੇ ਆ ਤੁਸੀਂ ਦੇਖਿਆ ਜੀ ਬੱਚੇ ਕਈ ਵਾਰੀ ਹਾਂਜੀ ਉਹ ਜਦੋਂ ਉੱਠਦੇ ਆ ਨਾ ਬਹੁਤ ਭੈੜੀ ਜਿਹੀ ਸ਼ਕਲ ਬਣਾ ਕੇ ਉੱਠਦੇ ਆ ਰਾਈਟ ਹਾਂਜੀ ਉਹ ਤੁਹਾਨੂੰ ਸ਼ਕਲ ਕਿਉਂ ਦਿਖਾ ਰਹੇ ਆ ਵੀ ਮੈਨੂੰ ਗਾਹ ਨੂੰ ਨਾ ਠਾਇਆ ਕਰੋ ਸੌਣ ਦਿਆ ਕਰੋ
ਹੈ ਨਾ। ਸੋ ਉਹ ਬੱਚੇ ਨੂੰ ਫਿਰ ਜਦੋਂ ਉਹ ਭੈੜੀ ਜਿਹੀ ਸ਼ਕਲ ਬਣਾਉਂਦਾ ਫਿਰ ਮਾਤਾ ਪਿਤਾ ਬਣਾਉਂਦੇ ਆ, ਕੋਈ ਨਹੀਂ ਕੋਈ ਨਹੀਂ ਜੀ ਕੋਈ ਨਹੀਂ, ਜੇ ਸਕੂਲ ਜਾਣਾ ਹੋਵੇ ਦੈਨ ਇਟਸ ਲੋਟ ਮੋਰ ਵਰਸ। ਹਾਂਜੀ, ਸੋ ਕੀ ਹੋਇਆ ਜੀ, ਅੱਜ ਗੁਰੂ ਨਾਨਕ ਸਾਹਿਬ ਨਾ ਜੋ ਰੋਜ਼ ਹੱਸ ਕੇ ਉੱਠਦੇ ਨਾ, ਅੱਜ ਥੋੜ੍ਹਾ ਜਿਹਾ ਰੁੱਖਾ ਜਿਹਾ ਹੱਸ, ਅਸੀਂ ਨਾਟ ਲਾਫਿੰਗ ਟੁਡੇ, ਅੱਜ ਗੁਰੂ ਨਾਨਕ ਸਮਾਈਲ ਨਹੀਂ ਕਰ ਰਹੇ, ਫਿਰ ਰੁੱਖਾ ਜਿਹਾ ਉੱਠੇ ਜੀ। ਬਹੁਤਾ ਪ੍ਰੇਮ ਜਿਹਾ ਨਹੀਂ ਦਿਖਾਇਆ ਮਾਤਾ ਜੀ ਨੂੰ, ਕਹੇ ਮਾਂ ਦੇ ਭੋਜਨ ਭੁੱਖਾ, ਕਹਿੰਦੇ ਰੋਣ ਲੱਗ ਗਏ ਜੀ ਗੁਰੂ ਨਾਨਕ ਸਾਹਿਬ ਪਹਿਲੀ ਵਾਰੀ, ਕਹਿੰਦੀ ਮਾਂ ਭੁੱਖ ਲੱਗੀ ਆ ਖਾਣਾ ਲਿਆ ਦਿਓ। ਹਾਂਜੀ, ਰੋਣ ਲੱਗ ਗਏ ਜੀ, ਅੱਗੇ ਕਿਤੇ ਨਹੀਂ ਰੋਏ ਜੀ ਖਾਣੇ ਵਾਸਤੇ, ਅੱਜ ਅਚਾਨਕ ਰੋਣ ਲੱਗ ਗਏ ਜੀ ਖਾਣੇ ਵਾਸਤੇ, ਕਹਿੰਦੇ ਮੈਨੂੰ ਖਾਣਾ ਚਾਹੀਦਾ ਜੀ, ਮੈਨੂੰ ਭੁੱਖ ਲੱਗੀ ਹੈ। ਇਸ ਕੀ ਭੁੱਲੀ ਸਕਲ ਵਿਚਾਰਾ, ਮਾਤਾ ਜੀ ਨੂੰ ਸਭ ਕੁਛ ਭੁਲਾਤਾ, ਮਾਤਾ ਜੀ ਸਭ ਕੁਛ ਭੁੱਲ ਕੇ ਕਹਿੰਦੇ ਨਹੀਂ ਨਹੀਂ ਤਾਂ ਮੇਰਾ ਬੱਚਾ ਹੀ ਆ ਵਿਚਾਰੇ ਨੂੰ ਭੁੱਖ ਲੱਗੀ ਹੋਈ ਆ, ਕਿਹੜੇ ਦੇਵਤੇ ਆਏ ਸੀ ਇੱਥੇ ਲੈ, ਭੁੱਖ ਲੱਗੀ ਪਈ ਆ ਵਿਚਾਰੇ ਨੂੰ, ਹੈਂਜੀ ਇਹਨੂੰ ਖਾਣਾ ਦੇਈਏ। ਫਿਰ ਲਿਖੀ ਰਿਦਾ ਸੁਤ ਮੈਂ ਭੁਖਿਆਰਾ, ਕਹਿਣ ਲੱਗੇ ਮਾਤਾ ਜੀ ਕਹਿੰਦੇ ਮੇਰਾ ਤਾਂ ਬੱਚਾ ਭੁੱਖਾ ਹੈ ਭਾਈ, ਹੈ ਹੈ ਇੱਥੇ ਦੇਵਤਿਆਂ ਦੇਵਤਿਆਂ ਦੀ ਕਿਹੜੀ ਗੱਲ, ਹਾਂਜੀ ਛੱਡੋ ਪਰਾ, ਹਾਂਜੀ ਮੇਰਾ ਬੱਚਾ ਭੁੱਖਾ, ਇਹਨੂੰ ਰੋਟੀ ਰੋਟੀ ਖਾਓ। ਫਿਰ ਦਦ ਸੋ ਅਸਨ ਦੀਨ ਹਿਤ ਖਾਣਾ, ਹਾਂ ਕਹਿੰਦੇ ਦਹੀਂ ਚੌਲ ਚੌਲਾਂ 'ਚ ਦਹੀਂ ਪਾ ਕੇ ਮਾਤਾ ਜੀ ਨੇ ਛਕਾਤਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ, ਇਹ ਬਹੁਤ ਚੰਗਾ ਹੈ ਜੀ, ਹਾਂਜੀ ਦਹੀਂ ਅਤੇ ਚੌਲ, ਹਾਂਜੀ ਇਹ ਗੁਰੂ ਨਾਨਕ ਦਾ ਡਾਇਟ ਹੈ, ਐਂਡ ਯੂ ਵੋਂਟ ਗੋ ਰੋਂਗ ਹੈ ਨਾ ਇਫ ਯੂ ਸਟਾਰਟ ਈਟਿੰਗ ਦਿਸ। ਜੋ ਆਗਿਆ ਜਾਣੇ ਤਿਉਂ ਜਾਣੇ, ਹਾਂ ਕਹਿਣਗੇ ਜਾਣ ਲੱਗੇ, ਕਹਿਣਗੇ ਇਉਂ ਕਰਕੇ ਜਿਹੜਾ ਹੈ ਮਾਤਾ ਜੀ ਜਿਹੜਾ ਹੈ ਸਾਰਾ ਭੁੱਲ ਕੇ ਹੁਣ ਬਸ ਆਪਣਾ ਪੁੱਤਰ ਜਾਣਨ ਲੱਗੀ, ਬਸ ਆਪਣਾ ਪੁੱਤਰ ਬਣਾ ਲਿਆ ਜੀ। ਦੋਹਰਾ ਅਸਨ ਸਦਨ ਤੇ ਅਜਬ ਕੈ ਮਿਲੇ ਬਾਲ ਜਹ ਜਾ, ਕਹਿਣ ਲੱਗੇ ਹੁਣ ਫੇਰ ਖਾਣਾ ਖਾ ਕੇ ਗੁਰੂ ਨਾਨਕ ਸਾਹਿਬ ਫੇਰ ਭੱਜਣ ਦੀ ਕੀਤੀ, ਜਾ ਕੇ ਬੱਚਿਆਂ ਨਾਲ ਖੇਡਦੇ ਨੇ। ਪਦ ਨੂੰ ਪਰ ਕਟ ਕਿੰਕਣੀ ਹੋਵਤ ਸ਼ਬਦ ਤੇ, ਕਹਿੰ ਲੱਕ ਚ ਬੰਨਿਆ ਹੋਇਆ ਜਿਹੜਾ ਹੈ ਉਹ ਤਲਾਗੀ ਜਿਹੜੀ ਉਹ ਖੜਕਦੀ ਹੈ, ਝਾਂਜਰਾਂ ਖੜਕਦੀਆਂ ਨੇ, ਵੈਰੀ ਨਾਈਸ ਮਿਊਜ਼ਿਕ ਹੈ ਜੀ, ਬਹੁਤ ਤਰ੍ਹਾਂ ਦੀ ਸੋਹਣੀ ਮਿਊਜ਼ਿਕ ਆ ਰਹੀ ਹੈ ਜੀ। ਚਾਪੇ ਵਿਚਰੇ ਖੇਲਣ ਮੈਂ ਅਨਰਾਗੇ, ਕਹਿਣ ਲੱਗੇ ਖੇਡਣ ਵਿੱਚ ਬੜੇ ਅਨਰਾਗੇ, ਪਿਆਰ ਨਾਲ ਖੇਡਦੇ ਨੇ। ਸੀ ਇਫ ਯੂ ਟੂ ਲੀਵ ਯੋਰ ਲਾਈਫ ਨਾ, ਹਰ ਇੱਕ ਐਕਸ਼ਨ ਦੇ ਵਿੱਚ ਯੂ ਮਸਟ ਪੁੱਟ ਲਾਈਫ ਇਨ ਟੂ ਇਟ, ਲਾਈਫ ਚਾਹੀਦੀ ਆ ਹਰ ਇੱਕ ਤੁਹਾਡੇ ਐਕਸ਼ਨ ਦੇ ਵਿੱਚ, ਰੁੱਖਾਪਣ ਨਹੀਂ ਚਾਹੀਦਾ, ਇਹ ਨਹੀਂ ਚਾਹੀਦਾ ਯੂ ਆਰ ਡੂਇੰਗ ਸਮਥਿੰਗ ਦੈਟ ਯੂ ਡੋਂਟ ਲਾਈਕ ਟੂ ਡੂ। ਸੀ ਤੁਸੀਂ ਹੁਣ ਨਾ ਆਪਣੇ ਆਫਿਸ ਜਾਂਦੇ ਹੋ ਨਾ, ਹਰ ਰੋਜ਼ ਤੁਸੀਂ ਮੂੰਹ ਜਿਹਾ ਬਣਾ ਕੇ ਜਾਂਦੇ ਹੋ ਦੁਖੀ ਜਿਹਾ ਹੋ ਕੇ, ਐਕਸਪੈਸ਼ਲੀ ਔਨ ਮੰਡੇ, ਹਾਂਜੀ ਬਹੁਤ ਮੂੰਹ ਜਿਹਾ ਬਣਿਆ ਹੁੰਦਾ ਹੈ, ਬੌਸ ਵੀ ਦੂਰੋਂ ਦੇਖ ਕੇ ਕਹਿੰਦਾ ਬਣਾਈ ਛੇੜਾਂ ਮੈਂ, ਹਾਂਜੀ ਨਹੀਂ ਤਾਂ ਜਿਹੜਾ ਘਰੋਂ ਘਰ ਵਾਲੀ ਦੀਆਂ ਗਾਲਾਂ ਖਾ ਕੇ ਇੱਥੇ ਨਾਲ ਗਾਲੀਆਂ ਖਾਣ ਪੈ ਜਾਣ, ਹਾਂਜੀ ਸੋ ਯੂ ਸੀ ਸਮਟਾਈਮਸ ਯੂ ਆਰ ਨੋਟ ਹੈਪੀ ਇਨ ਵਾਟ ਯੂ ਡੂ। ਦੇਖੋ ਬੰਦੇ ਦਾ ਇਹ ਚਾਹੀਦਾ ਵੀ ਹਰ ਇੱਕ ਸਮੇਂ ਵਿੱਚ ਜੋ ਵੀ ਕੁਛ ਹੁੰਦਾ ਉਹਨੂੰ ਖੁਸ਼ੀ ਨਾਲ ਕਰਨਾ ਚਾਹੀਦਾ, ਉਹਨੂੰ ਖੇੜੇ ਨਾਲ ਕਰਨਾ ਚਾਹੀਦਾ, ਦੈਟ ਮੀਨਸ ਯੂ ਮਸਟ ਪੁੱਟ ਲਾਈਫ ਇਨ ਟੂ ਯੋਰ ਲਾਈਫ, ਲਾਈਫ ਦੇ ਵਿੱਚ ਲਾਈਫ ਚਾਹੀਦੀ ਆ, ਜੇ ਲਾਈਫ 'ਚ ਲਾਈਫ ਨਾ ਹੋਈ ਫਿਰ ਲਾਈਫ ਕੀ ਕਰਨੀ ਹੈ। ਸੀ ਲਾਈਫ ਇਜ਼ ਐਨਰਜੀ, ਇਫ ਦ ਲਾਈਫ ਲੂਜ਼ਸ ਇਜ਼ ਐਨਰਜੀ ਦੈਨ ਲਾਈਫ ਇਜ਼ ਨੋਟ ਅ ਲਾਈਫ ਐਨੀ ਮੋਰ, ਯੂ ਹੈਵ ਸਮਥਿੰਗ ਬਟ ਯੂ ਡੋਂਟ ਹੈਵ ਇਟ ਹੋਲ ਹਾਰਟਡਲੀ। ਸੋ ਮਹਾਰਾਜ ਜੀ ਹੋਲ ਹਾਰਟਡਲੀ ਖੇਡਦੇ ਨੇ ਜੀ, ਫਿਰ ਭਾਗੇ ਭਾਗ ਹੈ ਬਾਲ ਸੁਭਾਗ, ਕਹਿਣਗੇ ਮਹਾਰਾਜ ਜੀ ਭੱਜਦੇ ਨੇ, ਹਾਂਜੀ ਭਾਗਾਂ ਵਾਲੇ ਬੱਚੇ ਨੇ ਜਿਹੜੇ ਗੁਰੂ ਨਾਨਕ ਨਾਮ ਨਾਲ ਖੇਡਦੇ ਨੇ, ਹਾਂਜੀ ਉਹਨਾਂ ਦੇ ਭਾਗ ਕਿੱਡੇ ਵੱਡੇ ਹੈ ਜੀ, ਗੁਰੂ ਨਾਨਕ ਯੂਸ ਟੂ ਪਲੇ ਵਿਦ ਦੈਮ, ਹਾਂਜੀ ਜੋ ਵੱਡੇ ਗੁਰੂ ਨਾਨਕ ਨੇ ਦੁਨੀਆਂ ਨੂੰ ਉਤਾਰਿਆ ਹੋ ਗਿਆ, ਲੈ ਮੇਰਾ ਤਾਂ ਫਰੈਂਡ ਸੀ, ਮੇਰੇ ਨਾਲ ਤਾਂ ਖੇਡਦਾ ਰਹੇ, ਅਸੀਂ ਤਾਂ ਇਕੱਠੇ ਭੱਜਦੇ ਰਹੇ ਹਾਂ, ਸੋ ਹਾਊ ਨਾਈਸ, ਹਾਂਜੀ ਸੋ ਨੈਕਸਟ ਲਾਈਫ ਆ ਯੂ ਆਸਕ ਫੋਰ ਐਨੀ ਲਾਈਫ ਯੂਰ ਲਾਈਫ, ਹਾਂ ਇਹ ਮੰਗ ਲਿਓ ਕਿ ਮਹਾਰਾਜ ਮੈਨੂੰ ਉਸ ਸਮੇਂ 'ਚ ਜਨਮ ਦੇ ਦਿਓ, ਹੈਲੋ ਜਦੋਂ ਮੈਂ ਗੁਰੂ ਨਾਨਕ ਦਾ ਫਰੈਂਡ ਹੋਵਾਂ, ਹਾਂਜੀ ਸੋ ਆਈ ਕੈਨ ਪਲੇ ਵਿਦ ਹਿਮ, ਹਾਂਜੀ ਸੋ ਦੇਖੋ ਕਿੰਨਾ ਸੁੰਦਰ ਹੈ ਉਹ ਐਕਸਪੀਰੀਅੰਸ ਇਹਨੂੰ। ਫਿਰ ਥਿਰ ਹੋਵਤ ਥਿਤ ਹੋਵੇ ਸਾਰੇ, ਹਾਂ ਕਹਿਣਗੇ ਥਿਰ ਜਦੋਂ ਗੁਰੂ ਨਾਨਕ ਸਾਹਿਬ ਜੀ ਖੜ ਜਾਂਦੇ ਨਾ ਸਾਰੇ ਖੜ ਜਾਂਦੇ ਨੇ, ਹਾਂਜੀ ਦੇ ਫੋਲੋ ਗੁਰੂ ਨਾਨਕ, ਗੁਰੂ ਨਾਨਕ ਰਨ ਐਵਰੀਬਡੀ ਰਨ, ਗੁਰੂ ਨਾਨਕ ਸਟੋਪ ਐਵਰੀਬਡੀ ਸਟੋਪਸ, ਫਿਰ ਬੈਸੇ ਬੈਸ ਜਾਏ ਇੱਕ ਵਾਰ, ਜਦੋਂ ਗੁਰੂ ਨਾਨਕ ਬੈਠ ਜਾਵੇ ਉਹ ਸਾਰੇ ਨੇ ਬਹਿ ਜਾਣਾ, ਹੈ ਨਾ ਸੋ ਇਟਸ ਲਾਈਕ ਯੂ ਨੋ ਵਟ ਐਵਰ ਗੁਰੂ ਨਾਨਕ ਡਸ ਐਵਰੀਬਡੀ ਵਾਂਟਸ ਟੂ ਡੂ। ਫਿਰ ਨਾਨਕ ਆਨਨ ਭਨੈ ਕਹਾਣੀ, ਫਿਰ ਦੇਖੋ ਗੁਰੂ ਨਾਨਕ ਸਾਹਿਬ ਜੀ ਬੱਚਿਆਂ ਨੂੰ ਬਿਠਾ ਕੇ ਕਹਾਣੀਆਂ ਦੱਸਦੇ ਨੇ ਉਹਨਾਂ ਨੂੰ, ਉਹਨਾਂ ਨੂੰ ਸਟੋਰੀਜ਼ ਦੱਸਦੇ ਨੇ, ਕਹਿੰਦਾ ਕੀ ਸਟੋਰੀਜ਼ ਦੱਸਦੇ ਨੇ ਜੀ, ਭਗਤ ਬੈਰਾਗ ਵਿਖੇ ਜੋ ਜਾ, ਜੋ ਭਗਤੀ ਵਿੱਚ ਜੋ ਵਿਰਾਗ ਵਿੱਚ ਮਿਲੀ ਹੋਈ ਬਾਣੀ ਆ ਨਾ ਮਹਾਰਾਜ ਉਹ ਬੱਚਿਆਂ ਨੂੰ ਦੱਸਦੇ ਨੇ, ਅਤੇ ਬੱਚੇ ਬਹਿ ਕੇ ਚੁੱਪ ਕਰਕੇ ਸੁਣਦੇ ਨੇ। ਦੇਖੋ ਬੱਚੇ ਅੱਜ ਕੱਲ੍ਹ ਆਪਣੇ ਮਾਂ ਬਾਪ ਦੀ ਗੱਲ ਨਹੀਂ ਸੁਣਦੇ, ਗੁਰੂ ਨਾਨਕ ਸਾਹਿਬ ਜੀ ਸਾਰੇ ਬੱਚਿਆਂ ਨੂੰ ਬਿਠਾ ਲੈਂਦੇ ਸੀ, ਸਾਰਿਆਂ ਨੇ ਬੈਠ ਕੇ ਗੁਰੂ ਨਾਨਕ ਸਾਹਿਬ ਦੀਆਂ ਬਚਨ ਸੁਣਨੇ, ਹਾਂਜੀ ਭਗਤੀ ਅਤੇ ਵਿਰਾਗ ਵਾਲੇ, ਹਾਂਜੀ ਅੱਜ ਕੱਲ੍ਹ ਕੋਈ ਸਿਆਣੀ ਨੂੰ ਵੀ ਕਹੀਏ ਨਾ ਤੈਨੂੰ ਬੈਠਾ ਕੇ ਤੂੰ ਬੈਠ ਹੈ ਅਤੇ ਤੈਨੂੰ ਭਗਤੀ ਅਤੇ ਵਿਰਾਗ ਦੀਆਂ ਗੱਲਾਂ ਸੁਣਦੇ ਨੇ, ਨੋਟ ਈਵਨ 5 ਮਿੰਟ ਹੀ ਵਿਲ ਬੀ ਸਨੋਰਿੰਗ ਗਰੰਟੀ, ਸੁਣਾ ਕੇ ਦੇਖ ਲਓ ਕਿਸੇ ਨੂੰ ਵਿਰਾਗ ਅੱਗੇ ਭਗਤੀ ਦੀਆਂ ਗੱਲਾਂ ਸੁਣਾਓ, ਹਾਂਜੀ 2 ਮਿੰਟ ਨਹੀਂ ਲੱਗਣੇ ਉਹਦਾ ਨਾ ਘੜਾੜੀ ਨਿਕਲ ਜਾਣੇ ਆ ਉਹਦੇ, ਹਾਂਜੀ ਸੋ ਸਰਵਨ ਮਨਨ ਕਰਹਿ ਨਿਧਿਆਸਾ, ਹਾਂ ਕਹਿਣ ਲੱਗੇ ਮਹਾਰਾਜ ਕੀ ਦੱਸਦੇ ਨੇ, ਕਹਿੰਦੇ ਸਰਵਣ ਸਰਵਣ ਭਗਤੀ, ਮੰਨਣ ਭਗਤੀ, ਅਤੇ ਫਿਰ ਉਹਨੂੰ ਕਮਾਉਣਾ ਕਿਵੇਂ ਆ ਨਿਧਿਆਸਨ, ਹਾਊ ਟੂ ਪ੍ਰੈਕਟਿਸ, ਅਸੀਂ ਲਿਸਨ ਬਿਲੀਵ
ਐਂਡ ਪ੍ਰੈਕਟਿਸ ਆ ਤਿੰਨ ਚੀਜ਼ਾਂ ਮਹਾਰਾਜ ਜੀ ਦੱਸਦੇ ਨੇ ਪੁੰਨ ਸੁਣਨੇ ਕੀ ਪਤਾ ਹੈ ਪੇ ਆਸਾ ਕਹਿੰਦੇ ਜਿਵੇਂ ਬੱਚਿਆਂ ਨੂੰ ਦੱਸਦੇ ਨਾ ਬੱਚਿਆਂ ਦਾ ਹੋਰ ਇੰਟਰਸਟ ਵੱਧਦਾ ਵੀ ਹੋਰ ਸੁਣੀਏ ਆਮ ਟੂ ਲਿਸਨ ਮੋਰ ਐਂਡ ਮੋਰ ਹਾਂਜੀ ਸੋ ਉਹਨਾਂ ਦੇ ਮਨ ਦੇ ਵਿੱਚ ਇਹ ਇੱਛਾ ਜਾਗਦੀ ਹੈ ਕਈ ਲੋਕ ਕਹਿੰਦੇ ਨਾ ਵਨ ਵੀ ਟਾਕ ਪੀਪਲ ਡੋਂਟ ਵਾਂਟ ਟੂ ਲਿਸਨ ਵਾਈ ਬਿਕੋਜ਼ ਵੀ ਡੋਂਟ ਸਪੀਕ ਫਰੋਮ ਅਵਰ ਹਾਰਟ ਜਦੋਂ ਤੁਸੀਂ ਆਪਣੇ ਦਿਲ ਤੋਂ ਆਪਣੀ ਗਹਿਰਾਈ ਤੋਂ ਬੋਲੋਗੇ ਨਾ ਉਨੀ ਗਹਿਰਾਈ ਤੱਕ ਉਹ ਬਚਨ ਪਹੁੰਚਣੇ ਯੂ ਹੈਵ ਟੂ ਟਾਕ ਫਰੋਮ ਯੋਰ ਇਨਰ ਸੈਲਫ ਤੁਸੀਂ ਆਪਣੇ ਅੰਦਰੋਂ ਬੋਲਣੇ ਫਿਰ ਗਿਰਾ ਸੁਗੰਧ ਬਦਨ ਅਰਬਿੰਦਾ ਕਹਿਣ ਲੱਗੇ ਗਿਰਾ ਕਹਿਣ ਲੱਗੇ ਮਹਾਰਾਜ ਦੀ ਬਾਣੀ ਜਿਹੜੀ ਸੁਗੰਧੀ ਵਾਲੀ ਹੈ ਕਹਿਣ ਲੱਗੇ ਬਦਨ ਅਰਬਿੰਦਾ ਮਹਾਰਾਜ ਦਾ ਬਦਨ ਜਿਹੜਾ ਹੈ ਸਰੀਰ ਆ ਨਾ ਕਹਿੰਦੇ ਕਮਲ ਫੁੱਲ ਵਰਗਾ ਜਿਹੜਾ ਹੈ ਬੜਾ ਕੋਮਲ ਹੈ ਉਹਨਾਂ ਦੇ ਬਚਨ ਜਿਹੜੇ ਸੁਗੰਧੀ ਵਾਲੇ ਨੇ ਹਾਂਜੀ ਫਿਰ ਜੁਗਤ ਯੁਗਤ ਸੁੰਦਰ ਮਕਰੰਦਾ ਹਾਂ ਕਹਿੰਦੇ ਯੁਗਤੀਆਂ ਯੁਗਤੀਆਂ ਮੀਨਸ ਦ ਮੈਥਡਸ ਯੁਗਤੀਆਂ ਯੁਗਤੀਆਂ ਉਹ ਸਹਿਤ ਕਹਿ ਲਗੇ ਉਹਨਾਂ ਦਾ ਜਿਹੜਾ ਹੈ ਕਹਿਣ ਦਾ ਤਰੀਕਾ ਕੀ ਹੈ ਉਹ ਸਿਮਰਨ ਬਾਰੇ ਦੱਸਦੇ ਆ ਤੇ ਇਹ ਵੀ ਦੱਸਦੇ ਨੇ ਹਾਊ ਟੂ ਡੂ ਇਟ ਯੁਗਤੀਆਂ ਸੁੰਦਰ ਮਕਰੰਦਾ ਕਹਿਣਗੇ ਸੋਹਣੇ ਉਹ ਬਚਨ ਨੇ ਮਕਰੰਦ ਮਕਰੰਦ ਮੀਨਸ ਮੁਕਤੀ ਦਾ ਮੁਕਤੀ ਨੂੰ ਦੇਣ ਵਾਲੇ ਉਹ ਬਚਨ ਨੇ ਬਾਲ ਬ੍ਰਿੰਦ ਸੰਭੈ ਮਿਲਿੰਦਾ ਕਹਿ ਲਗੇ ਸਾਰੇ ਬੱਚੇ ਕਿਸ ਤਰ੍ਹਾਂ ਨੇ ਜਿਵੇਂ ਬੀ ਆਉਂਦਾ ਨਾ ਫੁੱਲ ਤੇ ਬਹਿ ਜਾਂਦਾ ਦੈਨ ਹੀ ਫੋਰਗੇਟਸ ਅਬਾਊਟ ਦ ਵਰਲਡ ਕਹਿੰਦੇ ਬੱਚੇ ਬਸ ਇੱਕ ਵਾਰੀ ਆ ਜਾਂਦੇ ਨੇ ਉਹ ਜਦੋਂ ਜਿਵੇਂ ਬੀ ਉਹ ਹਾਨੀ ਨੂੰ ਲੈਂਦਾ ਨਾ ਆਈ ਚੂਜ਼ ਚੂਜ਼ ਕੇ ਉਹ ਮਗਨ ਹੋ ਜਾਂਦਾ ਹੀ ਫੋਰਗੇਟਸ ਐਵਰੀਥਿੰਗ ਬੱਚਿਆਂ ਨੂੰ ਸੁੱਧ ਬੁੱਧ ਦੁਨੀਆਂ ਦੀ ਭੁੱਲ ਜਾਂਦੀ ਹੈ ਫਿਰ ਸਰਵਨ ਪੈ ਕਰ ਹੈ ਅਗਾਤ ਅਨੰਦਾ ਕਹਿੰਦੇ ਕੰਨਾਂ ਨਾਲ ਉਹ ਇਉਂ ਕਰਦੇ ਹਨ ਜਿਵੇਂ ਕਿਤੇ ਉਹਨਾਂ ਨੂੰ ਆਨੰਦ ਉਹਨਾਂ ਨੂੰ ਮਿਲ ਰਿਹਾ ਪਰ ਉਹ ਕੰਨਾਂ ਨਾਲ ਪੀ ਰਹੇ ਨੇ ਦੇ ਐਕਸਪੀਰੀਅੰਸਿੰਗ ਦ ਬਲਿਸ ਥਰੂ ਦੇਅਰ ਈਅਰਸ ਫਿਰ ਦੋਹਰਾ ਆਵਤ ਜਾਵਤ ਮਨੁਜ ਕੋ ਸੁਨਤ ਠਾਰ ਹੋਏ ਜਾਏ ਕਹਿੰਦੇ ਜੋ ਆਉਂਦੇ ਜਾਂਦੇ ਮਨੁੱਖ ਨੇ ਉਹ ਖੜ ਖੜ ਕੇ ਸੁਣ ਕੇ ਜਾਂਦੇ ਉਹ ਵੀ ਖੜ ਜਾਂਦੇ ਨੇ ਜੀ ਸਿਆਣੇ ਬੰਦੇ ਵੀ ਖੜ ਕੇ ਸੁਣਦੇ ਨੇ ਉਹਨਾਂ ਦੇ ਬੱਚਨਾਂ ਨੂੰ ਵੀ ਕੀ ਕਹਿ ਰਹੇ ਨੇ ਪੰਡਿਤ ਸੇ ਮੁਦਰੇ ਲਗਾ ਹੈ ਕੀਰਤ ਬਦਨ ਅਲਾਏ ਕਹਿ ਲਗੇ ਉਹਨਾਂ ਨੂੰ ਮਹਾਰਾਜ ਦੇ ਬਚਨ ਇੰਨੇ ਮਿੱਠੇ ਲੱਗਦੇ ਨੇ ਤੇ ਮਹਾਰਾਜ ਦਾ ਗਿਆਨ ਜਿਵੇਂ ਇੱਕ ਪੰਡਿਤ ਬੋਲ ਰਿਹਾ ਹੁੰਦਾ ਵੱਡਾ ਜਿਵੇਂ ਵੱਡਾ ਪੰਡਿਤ ਗਿਆਨ ਦੇ ਰਿਹਾ ਨਾ ਕਹਿੰਦੇ ਉਹ ਪੰਡਿਤ ਵਾਲਾ ਗਿਆਨ ਤੇ ਮਿਠਾਸ ਮਹਾਰਾਜ ਦੇ ਬਚਨਾਂ ਦੀ ਉਹ ਸੁਣਦੇ ਨੇ ਚੌਪਈ ਇਹ ਬਾਲਕ ਕੈਸੇ ਬਚ ਬੋਲਿਆ ਕਹਿ ਲਗੇ ਲੋਕ ਹੈਰਾਨ ਨੇ ਇੱਕ ਬੱਚਾ ਐਸੇ ਬਚਨ ਕਿਵੇਂ ਕਰ ਰਿਹਾ ਇਹਨੂੰ ਹਾਊ ਹੀ ਹੈਜ਼ ਸੋ ਮਚ ਆਫ ਨੋਲੇਜ ਇਹਨੂੰ ਚੰਨਾ ਨੋਲੇਜ ਕਿਵੇਂ ਹੈ ਵੀ ਕਿਵੇਂ ਇਹ ਬਚਨ ਬੋਲ ਰਿਹਾ ਹੈ ਬਾਲ ਬੈਸ ਹੈ ਬੋਲ ਅਮੋਲਾ ਕਿ ਬਾਲ ਬੈਸ ਛੋਟੀ ਉਮਰ ਹੈ ਪਰ ਬੋਲ ਜਿਹੜੇ ਬਹੁਤ ਅਮੋਲਕ ਨੇ ਵਿਦਆਊਟ ਪ੍ਰਾਈਸ ਪ੍ਰਾਈਸਲੈਸ ਬੋਲ ਬੋਲਦੇ ਨੇ ਚੰਦ ਬਦਨ ਤੇ ਸੁਦਾ ਸਮਾਨੀ ਕਹਿੰਦੇ ਚੰਦਰਮਾ ਦੇ ਮੁੱਖ ਵਰਗਾ ਜਿਵੇਂ ਚੰਦਰਮਾ ਤੋਂ ਅੰਮ੍ਰਿਤ ਮਿਲਦਾ ਨਾ ਕਹਿੰਦੇ ਇਹਨਾਂ ਦਾ ਮੁੱਖ ਚੰਦਰਮਾ ਵਰਗਾ ਹੈ ਬਚਨ ਅੰਮ੍ਰਿਤ ਨੇ ਇਹਨਾਂ ਦੇ ਸੁਰਤ ਧਰ ਪਾਨੰਦ ਬੋਲਤ ਬਾਣੀ ਕਹਿੰਦੇ ਕੰਨਾਂ ਨਾਲ ਇਹ ਜਿਹੜਾ ਹਨ ਸੁਣਦੇ ਨੇ ਬੱਚੇ ਦੈਨ ਦੇ ਫੀਲ ਦੈਟ ਦ ਐਨਰਜੀ ਇਜ਼ ਗੋਇੰਗ ਇਨਟੂ ਦੈਮ ਉਹ ਸਾਰਾ ਉਹ ਫੀਲ ਕਰਦੇ ਨੇ ਵੀ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਬਲਿਸ ਆ ਰਿਹਾ ਹੈ ਇਹੀ ਬਾਣੀ ਹੈ ਦੇਖੋ ਇਹੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੱਜ ਵੀ ਹਾਂਜੀ ਫਿਰ ਲਗੇ ਸੁਣ ਕੇ ਪ੍ਰੀਤ ਕਨੇਰੀ ਕਹਿ ਲਗੇ ਬਹੁਤ ਪ੍ਰੀਤ ਬਹੁਤ ਪਿਆਰ ਲੱਗਿਆ ਜੀ ਸਾਰੇ ਬੱਚਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਬਚਨਾਂ ਨਾਲ ਸੰਗਨਤ ਜੈ ਰਹ ਹੈ ਮੁਖ ਹੈ ਕਹਿ ਲਗੇ ਦੇਖਦੇ ਰਹਿੰਦੇ ਨੇ ਮਹਾਰਾਜ ਦੇ ਚਿਹਰੇ ਵੱਲ ਉਹ ਛੱਡ ਕੇ ਨਹੀਂ ਜਾਂਦੇ ਕੋਈ ਉੱਠ ਕੇ ਨਹੀਂ ਜਾਂਦਾ ਉਹ ਚੁੱਪ ਕਰਕੇ ਬੈਠ ਕੇ ਸੁਣੀ ਜਾਂਦੇ ਨੇ ਸਦਨ ਆਏ ਜਬ ਦੀਨਾ ਨਾਥੋ ਕਹਿ ਲਗੇ ਜਦੋਂ ਮਹਾਰਾਜ ਜੀ ਘਰੇ ਆਏ ਜੀ ਦੀਨਾ ਨਾਥੋ ਦੀਨਾ ਦੇ ਨਾਥ ਗਰੀਬਾਂ ਦੇ ਮਾਲਕ ਗੁਰੂ ਨਾਨਕ ਸਾਹਿਬ ਜੀ ਤੋਂ ਘਰੇ ਆਏ ਸਿਸ ਨਹਿ ਤਜ ਹੈ ਰਹ ਹੈ ਹਿਤ ਸਾਥੋ ਕਹਿ ਲਗੇ ਬੱਚੇ ਫਿਰ ਵੀ ਨਹੀਂ ਉਹਨਾਂ ਦਾ ਸਾਥ ਛੱਡਦੇ ਜਦੋਂ ਤੱਕ ਮਹਾਰਾਜ ਘਰ ਚ ਵੜ ਨਹੀਂ ਜਾਂਦੇ ਬਾਰ ਬੰਦ ਨਹੀਂ ਹੋ ਜਾਂਦਾ ਉਦੋਂ ਤੱਕ ਬੈਠੇ ਰਹਿੰਦੇ ਨੇ ਹਾਂਜੀ ਉਹ ਫਿਰ ਵੀ ਉਡੀਕਦੇ ਨੇ ਵੀ ਕਦੋਂ ਬਾਰ ਖੁੱਲੇਗਾ ਬਾਹਰ ਚਲਦੇ ਹੋ ਸੰਗ ਸਿਤਾ ਰਹੇ ਬਸ ਬਾਹਰ ਦਾ ਪੈਰ ਰੱਖੇ ਗੁਰੂ ਨਾਨਕ ਸਾਹਿਬ ਨੇ ਚਰਨ ਰੱਖਿਆ ਸਾਰੇ ਆ ਜਾਂਦੇ ਨੇ ਇਕੱਠੇ ਹੋ ਕੇ ਇਸ ਵਿੱਚ ਨਿਤ ਪ੍ਰਤ ਸੁਖਦ ਬਿਹਾਰ ਕਹਿ ਲਗੇ ਇਸ ਤਰ੍ਹਾਂ ਕਰਕੇ ਸੁੱਖ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਵਿਚਰਦੇ ਨੇ ਬੱਚਿਆਂ ਦੇ ਨਾਲ ਸਵੱਛਾ ਬਛ ਛਮਿਓ ਚਿਤ ਭਾਲਾ ਕਹਿਣ ਲੱਗੇ ਇਉਂ ਕਹਿ ਕੇ ਕਹਿਣ ਲੱਗੇ ਦੇਖੋ ਪਵਿੱਤਰ ਕਹਿਣ ਲੱਗੇ ਉਹ ਪਵਿੱਤਰ ਹੈ ਬਚ ਮਨ ਵਾਲੇ ਕਹਿਣ ਲੱਗੇ ਜਿਹੜਾ ਹਨ ਪਵਿੱਤਰ ਮਨ ਵਾਲੇ ਕੌਣ ਛਿਮੋ ਚਿਤ ਬਾਲਾ ਕਹਿਣ ਲੱਗੇ ਭਾਈ ਬਾਲਾ ਜੋ ਮੁਕਤੀ ਦੇ ਲਾਇਕ ਨੇ ਉਹ ਇੰਨੇ ਪਿਆਰੇ ਪਿਆਰੇ ਬਚਨ ਕਰਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਸਾਖੀ ਉਚਾਰ ਕੇ ਦੱਸਦੇ ਹਨ ਕਰੇ ਕਿਤੇ ਜੋ ਦੀਨ ਦਿਆਲਾ ਕਹਿਣ ਲੱਗੇ ਉਹ ਦੀਨ ਦਿਆਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਨਾ ਗਰੀਬਾਂ ਨੂੰ ਰੱਖਣ ਵਾਲੇ ਦਿਨ ਗਰੀਬਾਂ ਨੂੰ ਜਿਹੜਾ ਹੈ ਇੱਛਾ ਗਰੀਬਾਂ ਦੀਆਂ ਪੂਰੀਆਂ ਕਰਨ ਵਾਲੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਜਿਵੇਂ ਬਾਲਕ ਅਵਸਥਾ ਵਿੱਚ ਜਿਵੇਂ ਉਹ ਮੁਕਤੀ ਦਾਤੇ ਨੇ ਜਿਵੇਂ ਬਾਲਕ ਅਵਸਥਾ ਵਿੱਚ ਮੁਕਤੀ ਦੇ ਰਹੇ ਨੇ ਉਹ ਬਚਨ ਦੱਸ ਕੇ ਗੁਰਸਿੱਖਾਂ ਨੂੰ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦੱਸ ਕੇ ਭਾਈ ਬਾਲਾ ਜੀ ਸਾਰਿਆਂ ਨੂੰ ਪਿਆਰ ਵਿੱਚ ਮਹਾਰਾਜ ਦੇ ਇੰਨੇ ਜਿਹੜਾ ਹਨ ਭਗਤੀ ਦੇ ਵਿੱਚ ਲੀਨ ਕਰ ਰਹੇ ਹਨ ਦੋਹਰਾ ਲੀਲਾ ਬਾਲਕ ਖੇਲ ਕੇ ਸਲੰਕਾਰ ਸਭ ਲਿਆਸ ਇਉਂ ਕਰਕੇ ਕਹਿਣ ਲੱਗੇ ਲੀਲਾ ਬਾਲਕ ਖੇਲ ਕੇ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਬਾਲਕ ਲੀਲਾ ਹੈ ਕਹਿੰਦੇ ਅਲੰਕਾਰ ਸਹਿਤ ਭਾਈ ਸੰਤੋਖ ਸਿੰਘ ਜੀ ਕਹਿੰਦੇ ਇਹ ਉਚਾਰੀ ਹੈ ਕਹਿੰਦੇ ਕਿ ਸਲੰਕਾਰ ਸਭ ਬਿਲਾਸ
ਬੁਲਾਸ ਖੁਸ਼ੀ ਦੇਣ ਵਾਲੀ ਆਨੰਦ ਦੇਣ ਵਾਲੀ ਇਹ ਕਥਾ ਹੈ ਜੀ। ਜੋ ਸਿੱਖ ਤਰਹੇ ਧਿਆਨ ਕੋ ਦੇ ਸਤਿਗੁਰ ਸੁਖਰਾ। ਕਹਿਣਗੇ ਜਿਹੜੇ ਵੀ ਸਿੱਖ ਨੇ ਧਿਆਨ ਵਿੱਚ ਇਹ ਕਥਾ ਨੂੰ ਸੁਣ ਲਿਆ, ਇੱਕ ਵਾਰੀ ਇਹ ਕਥਾ ਨੂੰ ਆਪਣੇ ਮਨ ਵਿੱਚ ਧਾਰਨ ਕਰ ਲਿਆ, ਕਹਿਣਗੇ ਦੇ ਸਤਿਗੁਰੂ ਸੁਖਰਾਸ, ਉਹਨਾਂ ਨੂੰ ਸਤਿਗੁਰੂ ਸੁੱਖ ਦੇਣ ਵਾਲੇ ਨੇ। ਸੋ ਇੱਥੋਂ ਤੱਕ ਕਥਾ ਸਮਾਪਤ ਹੈ। ਦੇਖੋ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਜਿਹੜੀ ਇਹ ਕਥਾ ਦਾ ਫਲ ਕੀ ਹੈ ਦੱਸ ਰਹੇ ਨੇ। ਕਹਿੰਦੇ ਲੀਲਾ ਬਾਲਕ ਖੇਲ ਕੀ ਸ ਅਲੰਕਾਰ ਸ ਬਿਲਾਸ, ਕਹਿੰਦੇ ਜੋ ਸਿੱਖ ਧਰ ਹੀ ਧਿਆਨ ਕੋ ਦੇ ਸਤਿਗੁਰੂ ਸੁੱਖ ਰਾਸ, ਉਹਨਾਂ ਨੂੰ ਸੁੱਖ ਦੀ ਰਾਸ, ਉਹਨਾਂ ਨੂੰ ਸੁੱਖ ਦੇਣ ਵਾਲੇ ਨੇ ਸਤਿਗੁਰੂ ਜੀ, ਸਾਰੇ ਸੁੱਖ ਉਹਨਾਂ ਦੀ ਝੋਲੀ ਵਿੱਚ ਪਾਉਣ ਵਾਲੇ ਨੇ। ਹਾਂਜੀ, ਲੀਲਾ ਬਾਲਕ ਖੇਲ ਕੇ ਸ ਅਲੰਕਾਰ ਸ ਬਿਲਾਸ, ਜੋ ਸਿੱਖ ਧਰ ਹੀ ਧਿਆਨ ਕੋ ਦੇ ਸਤਿਗੁਰ ਸੁੱਖ ਰਾਸ। ਇਤ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥੇ ਪੁਰਬਾਦੇ ਬਾਲਕ ਲੀਲਾ ਵਰਣਨ ਨਾਮ ਪੰਚਮੋ ਅਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।